Press the bell icon and never miss a video from Daily Awaaz. वीर नानकी दा दुख भंजनी बैर किसे नहीं गौना, जिन्नी राही तू लंघिया मुड़ नहीं अलबेले आउना, जिन्नी राही तू लंघिया मुड़ नहीं अलबेले आउना। सत श्री अकाल डेली आवाज़ वेख रहे सारे दोस्तों का बहुत बहुत स्वागत है। दोस्तों मैं हाँ ताड़ा अपना बिट्टू चक वाला। दोस्तों तुसी जानते हो कि असी डेली आवाज़ से समय समय से प्रोग्राम गल ताड़ी दे तहत पंजाब दियां नामवर हस्तियां चोटी दियां शख्सियतां ते पंजाब दे लोक गायक ढाडी कबीसर साहित्यकार लैके ताड़ी खिदमत दे विच हाजिर हुंदे आ रहे हैं। दोस्तों अज का दिन साडे लई टीम लई बहुत सुभागा दिन है, क्योंकि मालवे की धरती का एक हीरा जिस हीरे ने ढाडी कला दे विच अपना जिहड़ा नाम है वह अंबर तक चमकाया। मरहूम गुरबख्श सिंह अलवेला जी जो साढ़े विचकार नहीं रहे बेशक, पर उन्हां दी आवाज़ रहिंदी दुनिया तक पंजाबियों के सिख कौम के दिलों से राज करती रहेगी। अज असी जिला बठिंडा के पिंड बुरज राजगढ़ की धरती से पुजे हुए हैं। तुसीं वेख रहे हो मेरे नाल अज दे इस प्रोग्राम दे विच सरदार गुरबख्श सिंह अलवेला जी का परिवार समुचा बैठा है। उन्हां दे नाल पूरा लंबा समा अपना जीवन हंडाउण वाले बहुत सत्कारयोग शख्सियत जसवंत सिंह दवाना जी बैठे ने, उन्हां दे नाल सुरजीत सिंह जी अलवेला बैठे ने, और गुरजंट सिंह जी धालीवाल साहब मेरे नाल उन्हां दे वड्डे ब्रदर बैठे ने, इत्थे महेंद्र सिंह जी दिलवर ने जिन्हां ने अपना बड़ा लंबा समा उधरले कैमरे दे विच तुसीं वेखोगे उन्हां दे नाल बिताया। गुरबख्श सिंह अलवेला जी की जिंदगी का जिहड़ा एक वड्डा पक्ष है अक्सर लोगों के सामने नहीं आया। अलवेला साहब ने जो लोक तत्थ लोक कथावां सिख इतिहास किन्ना कुछ उन्होंने रचिया ते गाया, उन्हां दी आवाज़ नूं दुनिया जदों किते किसे प्रोग्राम दे विच भावें उह मेला होवे विसाखी दा जां कोई भी धार्मिक समागम होवे, जदों किते गुरबख्श सिंह अलवेला साहब गाउंदे सी अपने जथे दे नाल तां दुनिया दूरों ही पहचान लैंदी सी कि इत्थे गुरबख्श सिंह अलवेला जी आए हुए ने। उन्हां दी जिंदगी कि उहो जी गुजरी, किवें उन्होंने आखिरी समा बिताया ते किवें परिवार दे विच रहिंदे सी, अज आपां उन्हां दे भरावां दे नाल ते जसवंत सिंह जी दवाना सरपंच साहब होरां दे नाल करांगे गल्लबात। सब तो पहलां जी वाहिगुरू जी का खालसा वाहिगुरू जी की फतह। सरपंच साहब सब तो पहला सवाल मेरा तुहानूं है, क्योंकि जदों कदे असी सुणदे हुंदे सी तां अलवेला साहब कहिंदे हुंदे सी कि अलवेले दा ढाडी जथा लोकां दे विच गल चलदी सी, गुरबख्श सिंह अलवेला जसवंत सिंह दवाना बलदेव सिंह बिल्लू ये नां जिहड़े बच्चे बच्चे दी जवान ते चढ़े हुए सी। दोस्तों जसवंत सिंह दवाना अज साडे नाल ने इस प्रोग्राम दे विच, सब तो पहलां ही आपां उहनां नाल गलबात करांगे। भाई जी किहो जिहा सुभाअ सी अलवेला साहब दा? सब तो पहलां जीओ आया कहिंदा होइआ नाल ही भाई बिट्टू चकवाला अते डेली आवाज़ चैनल ते जिन्नी सारी टीम पहुंची है सारिआं नूं अलवेला परिवार वालों अलवेला फैमिली वालों जीओ आया कहिंदा होया ते डेली आवाज़ चैनल नूं देख रहे सारे दर्शकों नूं सब तो पहला वाहिगुरू जी का खालसा वाहिगुरू जी की फतेह। बहुत ही महान शख्सियत, दुनिया का महान शहर जी, पंथ की माया नाज हस्ती, बहुत बड़ा गीतकार, बहुत बड़ा संगीतकार, बहुत बड़ा साहित्यकार, उच्चा नाम ध्रुव तारे वांग चमकण वाला नाम, दुनिया का कोहे नूर हीरा जी ज्ञानी गुरबख्श सिंह जी अलवेला, वो एक एडी महान शख्सियत सी जी जिन्हों सत्कार नाल सिर चुकदा है। बिल्कुल जी, उन्हां दी आवाज़, उन्हां दा अंदाज़, उन्हां दी शैली, उन्हां दी बोली लोका लोक पिया सी। बिल्कुल बिल्कुल कोई शक, वो बड़ी महान शख्सियत सी। जदों तो उन्होंने अपनी ये पंथ शुरू किया ढाडी कला का जी, लेकिन जे कलाकार पैदा किए तो नाल ढाडी जगत में दोनों तरह नूं धूं तारे वांग चमका दिता। बिल्कुल, ढाडी कला नूं लोक जिहड़े ढाडी तो अलर्जी करदे दूर जांदे सी, ढाडियां नूं ढाडी जगत नूं प्यार करन लग पए लोक। बिल्कुल बिल्कुल, अलवेला जी ने सही गल है जी, ते ढाडियां दा मुल पा दिता भी हाँ ढाडी पैसे लै सकदे। उन्हां समें च 20-25 हज़ार रुपया अलवेला जी ने शुरू किया, जिहड़े वड्डे वड्डे कलाकार सी उह 15,000-18,000 रुपया लैंदे सी। अच्छा बई जी ये गल सच्ची है, जिस तरह कहिंदे मालवे दे विच करनैल सिंह पारस जी मूँह मंग में रुपए लैंदे सी, उस तो बाद अलवेला साहब का नाम आउंदा उन्हां दे जथे दा? बहुत वड्डी गल दसण लग्गिया जी, जी सिर चुकदा मेरा करनैल सिंह पारस रामूवालिया जी, उहदी कलम नूं, उहदी आवाज़ नूं, उहदी अंदाज़ नूं। लेकिन ज्ञानी गुरबख्श सिंह जी अलवेला ऐसे होए ने
ਕਈ ਵਾਰੀ ਸਾਨੂੰ ਲੋਕਾਂ ਦੇ ਫੋਨ ਆਉਣੇ ਚਿੱਠੀਆਂ ਆਉਣੀਆਂ ਉਹਨਾਂ ਸਮੇਂ ਜੀ ਜੀ ਚਿੱਠੀਆਂ ਆਉਣੀਆਂ ਜਾਂ ਫੋਨ ਵੀ ਲੈਂਡਲਾਈਨ ਦੇ ਫੋਨ ਆਉਣੇ ਮੋਬਾਈਲ ਬਹੁਤ ਘੱਟ ਸੀ ਚਿੱਠੀਆਂ ਤੇ ਫਿਰ ਸਨੇਹੇ ਆਉਣੇ ਸਾਡੇ ਕੋਲ ਜੀ ਲੋਕਾਂ ਨੇ ਕਿਹੜਾ ਸਾਡੇ ਪਿੰਡ ਇੱਕ ਵਾਰੀ ਵੈਸੇ ਹੀ ਆ ਜਾਓ ਭਾਵਾਂ ਖੜ ਕੇ ਮੁੜ ਜਾਓ ਸਾਨੂੰ ਪਤਾ ਲੱਗ ਜੂ ਅਲਬੇਲਾ ਜੀ ਆਏ ਕੀ ਬਾਤ ਹੈ ਅਸੀਂ ਇੱਕ ਇੱਕ ਕਵਿਤਾ ਲਾ ਕੇ ਵੀ ਪਿੰਡਾਂ ਵਿੱਚੋਂ ਮੁੜੇ ਆ ਜਿਨ੍ਹਾਂ ਨੇ ਸਾਨੂੰ ਲੋਕਾਂ ਨੇ 20-25 ਹਜ਼ਾਰ ਰੁਪਇਆ ਦੇ ਕੇ ਤੇ ਗਲਾਂ 'ਚ ਹਾਰ ਪਾ ਕੇ ਸਤਿਕਾਰ ਨਾਲ ਸਾਨੂੰ ਆਪਣੀ ਜੂਹ ਤੱਕ ਸੀਓਫ ਕਰਦੇ ਰਹੇ ਵਾਹ ਜੀ ਵਾਹ ਅਲਬੇਲਾ ਜੀ ਬਹੁਤ ਵੱਡਾ ਮਹਾਨ ਨਾਂ ਸੀ ਬਿਲਕੁਲ ਤੇ ਪੈਸੇ ਮੂੰਹ ਮੰਗਣ ਵਾਲੀ ਤਾਂ ਗੱਲ ਪਿੱਛੇ ਰਹਿ ਗਈ ਜੀ ਲੋਕ ਪੈਸੇ ਚੱਕੀ ਫਿਰਦੇ ਸੀ ਕੀ ਬਾਤ ਹੈ ਪੈਸੇ ਲੈ ਲਓ ਸਾਡੇ ਪਿੰਡ ਆ ਜਾਓ ਇੱਕ ਵਾਰੀ ਅਲਬੇਲਾ ਜੀ ਦੀ ਜਿਹੜੀ ਸ਼ਾਇਰੀ ਸੀ ਨਾ ਲਿਖਣੀ ਸੀ ਉਹ ਲੋਕਾਂ ਨੂੰ ਟੁੰਬ ਲੈਂਦੀ ਸੀ ਉਹਨਾਂ ਦੀ ਆਵਾਜ਼ ਇੰਨੀ ਦਿਲ ਖਿੱਚਵੀਂ ਸੀ ਲੱਖਾਂ ਕਰੋੜਾਂ ਦਿਲਾਂ ਤੇ ਰਾਜ ਕੀਤਾ ਉਹ ਇਨਸਾਨ ਬਿਲਕੁਲ ਤੇ ਮੈਂ ਕਹੂੰਗਾ ਇੱਕ ਭਗਤੀ ਦੀ ਮੂਰਤ ਸੀ ਸੰਤ ਸੀ ਬਿਲਕੁਲ ਬਹੁਤ ਉੱਚੀ ਸੁੱਚੀ ਆਵਾਜ਼ ਸੀ ਦਵਾਨਾ ਸਾਹਿਬ ਜਿਸ ਤਰ੍ਹਾਂ ਮੇਰੇ ਖਿਆਲ ਦੇ ਵਿੱਚ ਪਹਿਲਾਂ ਬਲਦੇਵ ਸਿੰਘ ਬਿੱਲੂ ਉਹਨਾਂ ਨੂੰ ਮਿਲੇ ਆ ਜੋ ਤੁਸੀਂ ਆ ਕੇ ਉਹਨਾਂ ਨਾਲ ਸੰਪਰਕ ਕੀਤਾ ਉਹ ਕਿਹੜਾ ਸਮਾਂ ਸੀ ਕਿਵੇਂ ਤੁਹਾਡਾ ਉਹਨਾਂ ਨਾਲ ਮੇਲ ਹੋਇਆ ਸੀ ਸਭ ਤੋਂ ਪਹਿਲਾਂ ਜੀ ਵੈਸੇ ਤਾਂ ਮਾਸਟਰ ਜੀ ਅਲਬੇਲਾ ਜੀ ਨੂੰ ਮੈਂ ਮਿਲਦਾ ਹੀ ਰਹਿੰਦਾ ਸੀ ਜੀ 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 ਇੱਕ ਵਾਰੀ ਦਦਾਰ ਸੰਧੂ ਦੇ ਮੇਲੇ ਤੇ ਅਸੀਂ ਕਾਲਜ ਵਿੱਚੋਂ ਆਉਂਦੇ ਉੱਥੇ ਚਲੇ ਗਏ ਜੀ ਤੇ ਮੈਨੂੰ ਟਾਈਮ ਦਿੱਤਾ ਗੀਤ ਗਾਇਆ ਇੱਕ ਤੇ ਗੀਤ ਗਾਉਣ ਤੋਂ ਬਾਅਦ ਅਲਬੇਲਾ ਜੀ ਨੂੰ ਚੰਗਾ ਲੱਗਿਆ ਵੀ ਇਸ ਕੁਆਲਿਟੀ ਸਾਡੇ ਵਾਲੀ ਢਾਡੀਆਂ ਵਾਲੀ ਆ ਤੇ ਇੱਕ 76-76 ਦੀ ਬਹੁਤ ਚੜ੍ਹਾਈ ਹੁੰਦੀ ਸੀ ਤੇ ਉਹਦੀ ਤਰਸ ਤੇ ਮੈਂ ਗੀਤ ਗਾਇਆ ਸੀ ਜੀ ਜਦੋਂ ਗਾ ਕੇ ਉਤਰਿਆ ਤੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਤੇ ਅਲਬੇਲਾ ਜੀ ਮੂਹਰੇ ਆ ਗਏ ਮੈਂ ਸਤਿਕਾਰ ਨਾਲ ਉਹਨਾਂ ਦੇ ਪੈਰੀਂ ਹੱਥ ਲਾਏ ਅੱਛਾ ਨਾਲ ਮੇਰੇ ਸਤਿਕਾਰਯੋਗ ਉਸਤਾਦ ਜੀ ਬਲਦੇਵ ਸਿੰਘ ਬਿੱਲੂ ਸਨ ਮੈਨੂੰ ਕਹਿੰਦੇ ਵੀ ਮੈਨੂੰ ਜਾਣਦਾ ਮੈਂ ਕਿਹਾ ਹਾਂਜੀ ਜੀ ਵੀ ਤੁਹਾਨੂੰ ਕੌਣ ਨਹੀਂ ਜਾਣਦਾ ਦੁਨੀਆ ਜਾਣਦੀ ਬਿਲਕੁਲ ਬਿਲਕੁਲ ਕਹਿੰਦੇ ਜੀ ਤੈਨੂੰ ਢਾਡੀ ਬਣਾ ਲਈਏ ਅੱਛਾ ਮੈਂ ਕਿਹਾ ਜੀ ਢਾਡੀ ਬਣ ਜਾਂਦੇ ਇਹਦੇ 'ਚ ਕੀ ਆ ਅਸੀਂ ਉਹ ਤੋਂ ਬਾਅਦ ਇਕੱਠੇ ਹੋ ਗਏ ਫਿਰ ਬਿੱਲੇ ਪਿੰਡ ਜੀ ਬਾਬਾ ਬੁੱਢਾ ਜੀ ਦਾ ਇੱਕ ਸਮਾਗਮ ਹੁੰਦਾ ਉਹਦੇ 'ਤੇ ਨਗਰ ਕੀਰਤਨ 'ਤੇ ਸੀ ਇਹਨਾਂ ਦੇ ਇੱਕ ਸਾਥੀ ਅਜੀਤ ਸਿੰਘ ਸਿੱਧੂ ਆਏ ਨਾ ਜੀ ਮੈਨੂੰ ਕਹਿੰਦੇ ਵੀ ਸਾਡੇ ਨਾਲ ਇੱਕ ਵਾਰੀ ਇੱਕ ਗੀਤ ਗਾ ਪੜਾ ਤੇ ਲਵਾ ਮੈਂ ਕਿਹਾ ਠੀਕ ਹੈ ਜੀ ਉਹ ਪੜਾ ਤੇ ਮੈਂ ਗੀਤ ਲਾਇਆ ਮੇਰੇ ਅੱਜ ਵੀ ਯਾਦ ਹੈ ਕੱਲ੍ਹ ਨੂੰ ਨਾ ਲਾਲ ਤੇਰੇ ਪਾਸ ਰਹਿਣਗੇ ਕੀ ਬਾਤ ਉਹ ਗੀਤ ਮੈਂ ਨਾਲ ਲਾਇਆ ਉਹਨਾਂ ਦੇ ਬਿਲਕੁਲ ਬਲਦੇਵ ਸਿੰਘ ਬਿੱਲੂ ਸਰੰਗੀ ਮਾਸਟਰ ਦਰਸ਼ਨ ਸਿੰਘ ਜੀ ਪੂਲਾ ਅੱਛਾ ਤੇ ਮਾਸਟਰ ਗੁਰਬਖਸ਼ ਸਿੰਘ ਜੀ ਅਲਬੇਲਾ ਜੀ ਅਸੀਂ ਚਾਰਾਂ ਨੇ ਉਹ ਗੀਤ ਗਾਇਆ ਤੇ ਇੰਨਾ ਵੱਜਿਆ ਗੀਤ ਉਹਨਾਂ ਸਮੇਂ 'ਚ ਉੱਥੇ ਬਿੱਲੇ ਪਿੰਡ 'ਚ ਬਹੁਤ ਵੱਡਾ ਸਮਾਗਮ ਹੁੰਦਾ ਹੈ ਬਹੁਤ ਰਾਗੀ ਢਾਡੀ ਕਵੀਸ਼ਰ ਬਹੁਤ ਆਉਂਦੇ ਆ ਗਾਉਣ ਭਾਰੀ ਇਕੱਠ ਹੁੰਦਾ ਉਹਦੇ ਵਿੱਚ ਪਰ ਸਾਡਾ ਇੰਨਾ ਵਧੀਆ ਨਿਭਿਆ ਰੋਲ ਬਹੁਤ ਟੌਪ ਦਾ ਉਸ ਤੋਂ ਬਾਅਦ ਫਿਰ 6 ਮਹੀਨਿਆਂ ਬਾਅਦ ਅਸੀਂ ਜੀ ਪ੍ਰੋਪਰ 90-91 'ਚ ਇਕੱਠੇ ਹੋ ਗਏ ਇਕੱਠੇ ਹੋ ਗਏ ਬਸ ਫਿਰ ਅਸੀਂ ਇਕੱਠੇ ਪ੍ਰੋਮ ਚੱਲਦੇ ਰਹੇ ਚੱਲ ਬਹੁਤ ਬਹੁਤ ਪਿਆਰ ਬਣਿਆ ਜੀ ਦੋਸਤੋ ਇਸ ਗੱਲਬਾਤ ਦੇ ਵਿੱਚ ਆਪਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕਿ ਉਹਨਾਂ ਦੇ ਭਰਾ ਸੁਰਜੀਤ ਸਿੰਘ ਹੋਰੀ ਵੀਰ ਭੋਲੇ ਹੋਣੀ ਵੀ ਸਾਡੇ ਨਾਲ ਇਸ ਵਕਤ ਹਾਜ਼ਰ ਹੋ ਰਹੇ ਨੇ ਅਤੇ ਸੁਰਜੀਤ ਸਿੰਘ ਜੀ ਮੇਰੀ ਤੁਹਾਨੂੰ ਜਿਹੜੀ ਅਗਲੀ ਬੇਨਤੀ ਇਹ ਹੈ ਕਿ ਜਿਸ ਤਰ੍ਹਾਂ ਪਰਿਵਾਰ ਦੇ ਵਿੱਚ ਤੁਸੀਂ ਭਰਾ ਵਿਚਰਦੇ ਸੀਗੇ ਅਲਬੇਲਾ ਸਾਹਿਬ ਨੂੰ ਤੁਸੀਂ ਪਹਿਲਾਂ ਤੋਂ ਦੇਖਿਆ ਮੁੱਢ ਤੋਂ ਵੇਖਿਆ ਲੋਕਾਂ ਦੇ ਵਿੱਚ ਬਾਅਦ 'ਚ ਗੁਰਬਖਸ਼ ਸਿੰਘ ਅਲਬੇਲਾ ਬਣਦੇ ਨੇ ਉਹ ਘਰ ਦੇ ਵਿੱਚ ਕਿਵੇਂ ਸੀ ਉਹਨਾਂ ਦਾ ਸ਼ੁਰੂਆਤ ਕਿਵੇਂ ਸੀਗੀ ਕਿਵੇਂ ਉਹ ਇੱਧਰ ਨੂੰ ਜੁੜੇ ਉਹਨਾਂ ਦਾ ਜੀ ਸ਼ੁਰੂਆਤ ਤੋਂ ਹੀ ਪਹਿਲਾਂ ਹੀ ਬਚਪਨ ਤੋਂ ਗਾਉਣ ਗੇਕੀ ਦਾ ਉਹ ਸੀ ਅੱਛਾ ਬਚਪਨ ਤੋਂ ਗਾਉਣ ਦਾ ਉਹਨਾਂ ਨੂੰ ਸੀ ਫਿਰ ਉਹਨਾਂ ਨੇ ਇੱਕ ਗਾਉਂਦੇ ਡਰਾਮਾ ਅਲਬੇਲਾ ਡਰਾਮਾਟਿਕ ਐਂਡ ਪਾਰਟੀ ਬਣਾਈ ਨਾਟਕ ਟੀਮ ਜਿਹੜੀ ਹਾਂਜੀ ਨਾਟਕ ਦੇ ਤੌਰ 'ਤੇ ਫਿਰ ਹੌਲੀ ਹੌਲੀ ਜੀ ਉਹ ਜਦੋਂ ਸਟੇਜ ਦੇ ਉੱਤੇ ਸਟੇਜ ਸੈਕਟਰੀ ਕਰਦੇ ਸੀ ਉਹਦੇ 'ਚ ਵੀ ਅੱਛਾ ਸਟੇਜ ਸੈਕਟਰੀ ਕਰਦੇ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵੀਰ ਸਿੰਘ ਜੀ ਖਹਿਰਾ DSP ਰਿਟਾਇਰਮੈਂਟ ਹੁਣ ਤਾਂ ਹੋਏ ਵੀ ਹੈ ਜੀ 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 ਉਹਨਾਂ ਨੇ ਸੁਣਿਆ ਉਹ ਕਹਿੰਦਾ ਪੁੱਤ ਯਾਰ ਇੱਕ ਤੈਨੂੰ ਮੈਂ ਸਕੀਮ ਦੇਣੀ ਚਾਹੁੰਦਾ ਹੈ ਤੂੰ ਇੰਨਾ ਵਧੀਆ ਲੈਕਚਰ ਕਰਦਾ ਜਦੋਂ ਢਾਡੀ ਗਾਇਆ ਕਰੇ ਨਾ ਤੇਰੀ ਇਦੋਂ ਵੀ ਵਧੀਆ ਚੜ੍ਹਾਈ ਅੱਛਾ ਫਿਰ ਮੁੜੇ ਉੱਧਰ ਨੂੰ ਹਾਂਜੀ ਫਿਰ ਉਹ ਢਾਡੀ ਗਾਉਣ ਲੱਗ ਗਏ ਫਿਰ ਵਿੱਚ ਦੀ ਉਹਨਾਂ ਨੇ ਕੈਸਟਾਂ ਕਰਾਈਆਂ ਸਭ ਤੋਂ ਪਹਿਲਾਂ ਕਰਾਈ ਪਰਉਪਕਾਰੀ ਖਾਲਸਾ ਫਿਰ ਚਮਕੌਰ ਸਾਹਿਬ ਦੀ ਕੱਚੀ ਗੜੀ ਫਿਰ ਹਿੰਦ ਦੀ ਚਾਦਰ 88 ਦੇ ਵਿੱਚ ਕਰਾਈ ਜਿਹਨੇ ਦੁਨੀਆਂ ਦੇ ਵਿੱਚ ਰਿਕਾਰਡ ਤੋੜਤਾ ਇੰਨੀ ਕੈਸਟ ਵਿਕੀ ਉਦੋਂ ਬਾਅਦ 76-76 ਦੀ ਨਾਲ ਹੀ ਹੋਈ ਸੀ ਰੁੱਤ ਪਿਆਰ ਦੀ ਫਿਰ ਉਹ ਪ੍ਰੋਗਰਾਮ ਵੀ ਲਾਉਣੇ ਤਾਂ ਢਾਡੀ ਫਿਰ ਇਹ ਢਾਡੀ ਕਲਾ ਨਾਲ ਹੀ ਪੱਕਾ ਹੋ ਗਿਆ ਜੀ ਉਦੋਂ ਪਹਿਲਾਂ ਮਾਸਟਰ ਰਹੇ ਪਹਿਲਾਂ ਅਧਿਆਪਕ ਰਹੇ ਨੇ ਪੜ੍ਹਾਉਂਦੇ ਰਹੇ ਹਾਂਜੀ ਮਾਸਟਰ ਰਹੇ ਫਿਰ ਇਹਨਾਂ ਨੇ ਪੜ੍ਹਾਈ ਦੇ ਵਿੱਚ ਉਹ ਕੀਤਾ ਫਿਰ ਜਦੋਂ ਢਾਡੀ ਲੈਣ ਦੇ ਵਿੱਚ ਪੈ ਗਏ ਜੀ ਫਿਰ ਸਾਰਾ ਕੁਝ ਛੱਡ ਕੇ ਢਾਡੀ ਲੈਣ ਲਈ ਜੁੜ ਗਏ ਆਪਾਂ ਢਾਡੀ ਲੈਣ ਤੋਂ ਥੋੜ੍ਹਾ ਪਹਿਲਾਂ ਚੱਲਦੇ ਹਾਂ ਜਿਸ ਤਰ੍ਹਾਂ ਪਹਿਲਾਂ ਤੁਸੀਂ ਦੱਸਿਆ ਕਿ ਉਹ ਗੀਤ ਵੀ ਲਿਖਦੇ ਸੀ ਨਾਟਕਾਂ ਦੇ ਨਾਲ ਵੀ ਜੁੜੇ ਹੋਏ ਸੀ 76-76 ਵਰਗੇ ਗਾਇਕਾਂ ਨੂੰ ਵੀ ਅੱਗੇ ਲੈ ਕੇ ਆਏ ਹੋਰ ਵੀ ਬਹੁਤ ਸਾਰੇ ਗਾਇਕ ਬਲਕਾਰ ਸਿੱਧੂ ਵਰਗਿਆਂ ਨੂੰ ਵੀ ਉਹਨਾਂ ਦੇ ਗਾਣੇ ਜਿਹੜੇ ਦਿੰਦੇ ਰਹੇ ਨੇ ਹਾਂਜੀ ਹਾਂਜੀ ਤੇ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦਾ ਨਹੀਂ ਸੀ ਟੱਚ ਇੱਧਰ ਨਹੀਂ ਜੀ ਉਦੋਂ ਜਦੋਂ ਬਲਕਾਰ ਸਿੱਧੂ ਆਇਆ ਉਦੋਂ ਤਾਂ ਢਾਡੀ ਗਾਉਂਦੇ ਪੂਰੇ ਉਹ 'ਚ ਚੜ੍ਹਾਈ 'ਚ ਜਦੋਂ ਗੁਰਮੀਤ ਗੀਤਾ ਦਿਆਲਪੁਰੀ ਜੀ ਜੀ ਅਤੇ 76-77 ਸੀ ਉਦੋਂ ਇਹ ਡਰਾਮੇ ਸੀ ਉਦੋਂ ਬਾਅਦ ਇਹ ਉਸ ਤੋਂ ਬਾਅਦ ਫਿਰ ਇਹਨਾਂ ਦਾ ਕੋਈ ਗਾਣਾ ਨਹੀਂ ਆਇਆ ਜਦੋਂ ਢਾਡੀ ਕਲਾ ਵੱਲ ਆਏ ਨਹੀਂ ਜੀ ਬਹੁਤ ਜ਼ਿਆਦਾ ਗਏ
ਬਹੁਤ ਮੁੰਡੇ ਸਿਖਾਏ ਉਦੋਂ ਬਾਅਦ ਹੀ ਧਰਮਪ੍ਰੀਤ ਜੋ ਭੁਪਿੰਦਰ ਧਰਮਾ ਦੇ ਨਾਂ 'ਤੇ ਸਾਡੇ ਕੋਲ ਪਹੁੰਚਿਆ ਜੀ ਉਹ ਆਏ ਹਰਵੰਸ਼ ਛੱਤਾ ਨਛੱਤਰ ਛੱਤੇ ਦੇ ਛੋਟੇ ਭਾਈ ਉਹ ਪਹੁੰਚੇ ਨਿਰਮਲ ਗਿੱਲ ਹੋਰ ਵੀ ਕਈ ਕਲਾਕਾਰ ਜਿਹੜੇ ਵੀ ਗਿਣਤੀ ਬਹੁਤ ਜੀ ਹਾਂਜੀ ਜਿਹੜੇ ਜਿਸ ਤਰ੍ਹਾਂ ਗਾਇਕਾਂ ਦੀ ਤੁਸੀਂ ਗੱਲ ਕੀਤੀ ਹੈ ਧਰਮਪ੍ਰੀਤ ਹੋਰੀ ਇਹ ਸਾਰੇ ਇੱਥੇ ਲਵੇਲਾ ਸਾਹਿਬ ਦੇ ਕੋਲ ਹੀ ਰਹਿੰਦੇ ਹੁੰਦੇ ਸੀ ਹਾਂਜੀ ਇੱਥੇ ਕਿਵੇਂ ਰਿਆਜ਼ ਕਰਾਉਂਦੇ ਸੀ ਉਹਨਾਂ ਨੂੰ ਉਹਨਾਂ ਦਿਨਾਂ ਦੀ ਕੋਈ ਯਾਦ ਸੁਣਾਓ ਜਦੋਂ ਇਹ ਇਕੱਠੇ ਵਿਚਰਦੇ ਹੁੰਦੇ ਸੀ ਸਾਰੇ ਇੱਥੇ ਆਉਂਦੇ ਸੀ ਰਿਆਜ਼ ਤਾਂ ਜੀ ਉਹ ਕਰਾਉਂਦੇ ਸੀ ਤੁਹਾਨੂੰ ਮੈਂ ਦੱਸ ਕਿਹਾ ਮੇਰੇ ਨਾਲ ਹੀ ਇੱਧਰ ਬੈਠੇ ਹਾਰਫ ਦਲਵਰ ਜੀ ਇਹ ਮਾਸਟਰ ਹੈ ਇਹ 77 ਤੋਂ ਆਪਣੇ ਦੇ ਨਾਲ ਹੀ ਹੈ ਅੱਛਾ ਇਹਨਾਂ ਦੀ ਡਿਊਟੀ ਹੁੰਦੀ ਸੀ ਅਤੇ ਤਿਆਰੀ ਉਹਨਾਂ ਦੀ ਕਰਾਉਣੀ ਜਿਹੜੀ ਇਹਨੇ ਤਿਆਰੀ ਕਰਤੀ ਜੀ ਉਹਨਾਂ ਨੇ ਰਾਤ ਨੂੰ ਆ ਕੇ ਪੁੱਛਣਾ ਹੁੰਦਾ ਸੀ ਵੀ ਕੀ ਤਿਆਰੀ ਕੀਤੀ ਕਿੰਨੀ ਕੀਤੀ ਸੁਣਾ ਉਹ ਪੂਰੀ ਗੌਰ ਰੱਖਦੇ ਸੀ ਜਿਸ ਤਰ੍ਹਾਂ ਉਹਨਾਂ ਦਾ ਲਿਖਣ ਦਾ ਕੀ ਸੀ ਹਿਸਾਬ ਕਿਤਾਬ ਲਿਖਦੇ ਕਦੋਂ ਸੀ ਅਲਵੇਲਾ ਸਾਹਿਬ ਜਿਵੇਂ ਏਡੇ ਏਡੇ ਪ੍ਰਸੰਗ ਲਿਖੇ ਨੇ ਏਡੀਆਂ ਏਡੀਆਂ ਲੋਕ ਕਥਾਵਾਂ ਧਾਰ ਸਿੱਖ ਧਰਮ 'ਤੇ ਕਿੱਡਾ ਵੱਡਾ ਉਹਨਾਂ ਨੇ ਜਿਹੜਾ ਆਪਣਾ ਕਲਮ ਚਲਾਈ ਹੈਗੀ ਆਵਾਜ਼ ਤਾਂ ਦਿੱਤੀ ਹੈ ਨਾਲ ਕਲਮ ਵੀ ਚਲਾਈ ਹੈ ਜਿਹੜੀ ਉਹ ਲਿਖਣ ਦਾ ਘਰੇ ਕੀ ਹਿਸਾਬ ਕਿਤਾਬ ਸੀ ਕਦੋਂ ਲਿਖਦੇ ਹੁੰਦੇ ਸੀ ਲਿਖਣੀ ਤਾਂ ਜੀ ਜੇ ਆਪਾਂ ਸੱਚ ਦੱਸੀਏ ਲੋਕ ਝੂਠ ਮੰਨਣਗੇ ਲਿਖਣੀ ਤਾਂ ਉਹਨਾਂ ਦੀ ਇੱਕ ਇਹੋ ਜਿਹੀ ਚੀਜ਼ ਸੀ ਇੱਥੇ ਮੇਰੇ ਛੋਟੀ ਗੱਲ ਯਾਦ ਆ ਗਈ ਮੈਨੂੰ ਕਹਿੰਦਾ ਆਪਾਂ ਗੱਡੀ ਧੋ ਕੇ ਲਿਆਉਣੀ ਹੈ ਅੱਛਾ ਗੱਡੀ ਧੋਣ ਲੱਗ ਗਏ ਲਾਈਟਰ ਪੈਡ ਫੜਾ ਗਈ ਕਹਿੰਦਾ ਮੈਂ ਹੀ ਫੜਾ ਤੀ ਉੱਥੇ ਬੈਠੇ ਨਹੀਂ ਗੀਤ ਲਿਖਤਾ ਸੀਗਾ ਬਹਿ ਕੇ ਚੰਨ ਮੱਖਣਾ ਮੱਤੇ ਰੋਣਾ ਤੇਰੇ ਸਾਹਮਣੇ ਗੱਡੀ ਧੋਂਦੇ ਧੋਂਦੇ ਕਈ ਵਾਰੀ ਤਾਂ ਉਸਤਾਦ ਬਲਦੇਵ ਸਿੰਘ ਬਿੱਲੂ ਜਾਂਗਪੁਰ ਨੇ ਦੱਸੀ ਗੱਲ ਕਹਿੰਦਾ ਜੀ ਅਸੀਂ ਰਿਕਾਰਡਿੰਗ ਟੀ ਸੀਰੀਜ਼ ਦੀ ਰਿਕਾਰਡਿੰਗ ਸੀ ਕਹਿੰਦਾ ਸਾਡੇ ਪ੍ਰਸੰਗ ਵਧੀਆ ਨਾ ਲੱਗਿਆ ਸਾਨੂੰ ਕਹਿੰਦਾ ਬਿੱਲੂ ਵੀ ਉਹਨੂੰ ਪ੍ਰਧਾਨ ਜੀ ਕਹਿੰਦੇ ਹੁੰਦੇ ਸੀ ਜੀ ਜੀ ਨਾ ਤਾਂ ਅੱਜ ਤਾਈਂ ਉਹਨਾਂ ਨੇ ਅਲਵੇਲਾ ਜੀ ਕਿਹਾ ਉਹ ਮਾਸਟਰ ਜੀ ਇਹਨਾਂ ਨੇ ਬਲਦੇਵ ਬਿੱਲੂ ਜਾਂ ਬਲਦੇਵ ਸਿੰਘ ਇਕੱਲਾ ਕਹਿਣਾ ਇਹ ਪ੍ਰਧਾਨ ਜੀ ਕਹਿੰਦੇ ਹੁੰਦੇ ਕਹਿੰਦਾ ਪ੍ਰਧਾਨ ਜੀ ਪ੍ਰਸੰਗ ਮੇਰੇ ਪਸੰਦ ਨਹੀਂ ਕਹਿੰਦਾ ਜੀ ਹੁਣ ਮੁੜਾਂਗੇ ਕਿੱਥੋਂ ਇਹ ਸਰਪੰਚ ਸਾਹਿਬ ਵੀ ਨਾਲ ਜਸਵੰਤ ਦਵਾਨਾ ਜੀ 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 ਅਤੇ ਉਹਨਾਂ ਨੇ ਦੱਸਿਆ ਉਸਤਾਦ ਜੀ ਨੂੰ ਕਹਿੰਦੇ ਉਹ ਉੱਤੇ ਲਿਖੀ ਗਏ ਅਸੀਂ ਥੱਲੇ ਗਾਈ ਗਏ ਆਥਣ ਨੂੰ ਰਿਕਾਰਡਿੰਗ ਕਰਾ ਕੇ ਲੈਕਚਰ ਛੱਡਿਆ ਇਕੱਲਾ ਮਾਰਨ ਨੂੰ ਸਾਰਾ ਤਿਆਰੀ ਕਰ ਇੰਦਰ ਲੋਕ ਸਟੂਡੀਓ ਆ ਹੁਣ ਤਾਂ ਉੱਪਰ ਬਣ ਗਿਆ ਕਿ ਬੇਸਮੈਂਟ ਵਿੱਚ ਸੀ ਇੰਦਰ ਲੋਕ ਸਟੂਡੀਓ ਜੀ ਕਿਹੜੀ ਜਗ੍ਹਾ ਜੀ ਲੁਧਿਆਣਾ ਲੁਧਿਆਣੇ ਉੱਥੇ ਜਦੋਂ ਅਸੀਂ ਗਏ ਸਾਡੇ ਕੋਲ ਜਿਹੜਾ ਪ੍ਰਸੰਗ ਸੀ ਬੜਾ ਵਧੀਆ ਨਹੀਂ ਸੀਗਾ ਅੱਛਾ ਰਿਕਾਰਡਿੰਗ ਕਰਨ ਲਈ ਨਾਲ ਲੋਕਾਂ ਦੇ ਹਾਣ ਦਾ ਨਹੀਂ ਜੀ ਵੀ ਲੋਕਾਂ 'ਚ ਕਿਵੇਂ ਵਿਚਰੂਗਾ ਬਸ ਉਹ ਕਹਿੰਦੇ ਵੀ ਚਲੋ ਰਿਕਾਰਡਿੰਗ ਹੈਗੀ ਆ ਕਰਨੀ ਆ ਵਾਪਸ ਨਹੀਂ ਮੁੜਨਾ ਤੁਸੀਂ ਥੱਲੇ ਜਾ ਕੇ ਮੈਕ ਸੈੱਟ ਕਰੋ ਅਸੀਂ ਜਾ ਕੇ ਮੈਕ ਮੁਕ ਸੈੱਟ ਕਰੇ ਰਿਕਾਰਡਿੰਗ ਸ਼ੁਰੂ ਕੀ ਸਾਡੇ ਕੋਲ ਕੁਛ ਨਾ ਵੀ ਗਾਈਏ ਕੀ ਮਤਲਬ ਕਲਾ ਦੀ ਬਹੁਤ ਵੱਡੀ ਗੱਲ ਸੀ ਉਹਨਾਂ ਨੇ ਸਾਨੂੰ ਅਜੇ ਮੈਕ ਸੈੱਟ ਕਰਦੇ ਸੀ ਜਦ ਨੂੰ ਮੁੰਡਾ ਭੇਜਤਾ ਥੱਲੇ ਆਹ ਲੈਟਰ ਪੈਡ ਸੀ ਉਹਨਾਂ ਦੀ ਲੈਟਰ ਪੈਡ 'ਤੇ ਗੀਤ ਲਿਖ ਕੇ ਭੇਜਤਾ ਵੀ ਸ਼ੁਰੂ ਕਰੋ ਉਹ ਤਹਾਂ ਤੋਂ ਬੈਠੇ ਗੀਤ ਲਿਖ ਕੇ ਭੇਜਦਾ ਕਰਨ ਅਸੀਂ ਥੱਲੇ ਰਿਕਾਰਡ ਕਰਦੇ ਉਹ ਲਿਖੀ ਜਾਣ ਸਾਡਾ ਤਿੰਨਾਂ ਦਾ ਸੁਮੇਲ ਇੰਨਾ ਬਣ ਗਿਆ ਸੀ ਮਤਲਬ ਸਾਨੂੰ ਇਹ ਨਹੀਂ ਸੀ ਵੀ ਰਿਹਰਸਲ ਕਰਨੀ ਆ ਜ਼ਿਆਦਾ ਤਰਜ਼ ਬਣਾਉਣੀ ਆ ਇੱਕ ਵਾਰੀ ਦਿਮਾਗ ਚੜ੍ਹ ਗਿਆ ਅਸੀਂ ਤਿੰਨ ਜਾਣੇ ਹੁੰਦੇ ਸਰੰਗੀ ਮਾਸਟਰ ਦੋਨੋਂ ਅਸੀਂ ਉਸਤਾਦ ਜੀ ਬਲਦੇਵ ਸਿੰਘ ਬਿੱਲੂ ਅਤੇ ਅਸੀਂ ਜਦੋਂ ਦੇਖਣਾ ਵੀ ਇਹਦੀ ਆਹ ਰੰਗ ਬਣ ਗਿਆ ਅਤੇ ਐਂ ਲਿਆਓ ਉਹ ਸਾਡਾ ਇੱਕ ਨਾ ਹੁੰਦਾ ਇੱਕ ਰਾਗ ਹੁੰਦੇ ਜੀ ਇੱਕ ਰਾਗਾਂ ਦੀ ਥਿਊਰੀ ਹੁੰਦੀ ਆ ਰਾਗਣੀਆਂ ਹੁੰਦੀਆਂ ਉਹਦੇ ਸਪਤਕ ਹੁੰਦੇ ਨੇ ਉਹਨਾਂ ਵਿੱਚੋਂ ਮਿਲਾ ਕੇ ਇੱਕ ਅਨੁਭਵ ਹੁੰਦਾ ਜਿਸ ਬੰਦੇ 'ਚ ਅਨੁਭਵ ਆ ਨਾ ਉਹ ਜ਼ਿੰਦਗੀ 'ਚ ਫੇਲ ਨਹੀਂ ਹੁੰਦਾ ਕੋਈ ਵੀ ਕਿਸੇ ਮਰਜ਼ੀ ਕਲਾਕਾਰ ਕਲਾਕਾਰੀ 'ਚ ਕਿਸੇ ਵੀ ਲਾਈਨ ਦਾ ਹਾਂ ਕਿਸੇ ਲਾਈਨ ਦਾ ਉਹਦੇ 'ਚ ਜਦੋਂ ਅਨੁਭਵ ਬੰਦੇ 'ਚ ਅਨੁਭਵ ਬੰਦਾ ਬਹੁਤ ਵਧੀਆ ਕੰਮ ਕਰਦਾ ਅਸੀਂ ਅਨੁਭਵ ਦੇ ਨਾਲ ਜਿਹੜੇ ਗੀਤ ਗਾਏ ਹਾਲਾਂਕਿ ਉਹ ਸੁਪਰ ਡੁਪਰ ਹਿੱਟ ਕੈਸਟਾਂ ਗਈਆਂ ਜੀ ਜੀ ਅਤੇ ਜਿੱਥੇ ਲਿਖਣੀ ਦੀ ਗੱਲ ਸੀ ਅਲਵੇਲਾ ਜੀ ਦੀ ਅਲਵੇਲਾ ਜੀ ਦੇ ਗੀਤ ਜਦੋਂ ਲਿਖਦੇ ਸੀ ਨਾ ਨਹੀਂ ਆਮ ਰਾਈਟਰ ਬੈਠੇ ਦੋ ਦੋ ਤਿੰਨ ਤਿੰਨ ਦਿਨ ਨਿਗਾਉਂਦੇ ਆ ਗੀਤ ਨੂੰ ਲੇਕਿਨ ਉਹ ਗੀਤ ਜਦੋਂ ਲਿਖਦੇ ਸੀ ਇੰਝ ਲੱਗਦਾ ਸੀ ਜਿਵੇਂ ਉਹਨਾਂ ਦੇ ਯਾਦ ਹੀ ਹੁੰਦਾ ਲਿਖੀ ਜਾਣਾ ਤਾਂ ਪਤਾ ਕਦੇ ਖੜਨਾ ਨਹੀਂ ਅਤੇ ਕਦੇ ਜ਼ਿੰਦਗੀ 'ਚ ਤੁਸੀਂ ਕੈਸ ਤੁਸੀਂ ਬਹੁਤ ਸੁਣੀਆਂ ਹੋਣਗੀਆਂ ਸਾਡੇ ਡੇਲੀ ਆਵਾਜ਼ ਚੈਨਲ 'ਤੇ ਜਿਹੜੀ ਪਬਲਿਕ ਦੁਨੀਆ ਦੇਖ ਰਹੀ ਹੈ ਸੰਗਤ ਦੇਖ ਰਹੀ ਹੈ ਜੀ ਜੀ ਉਹ ਪਰਖੂ ਕਿ ਜਿਹੜਾ ਅਲਵੇਲਾ ਜੀ ਦਾ ਅਤੇ ਤੂਫਾਨ ਵਿਹਲੇ ਦਾ ਗੀਤ ਹੋਊਗਾ ਉਹ ਬਿਨਾਂ ਤਸ਼ਵੀਹ ਆਧਾਰਨ ਤੋਂ ਗੀਤ ਨਹੀਂ ਹੋਊ ਤੁੱਥ ਮੁੱਥ ਕਰਕੇ ਜਿਹੜੀ ਫਿਕਰਾਬੰਦੀ ਕਰਨੀ ਆ ਉਹ ਨਹੀਂ ਸੀ ਅਲਵੇਲਾ ਜੀ ਅਤੇ ਤੂਫਾਨ ਬੀਲਾ ਦੋਨੋਂ ਇੱਕ ਦੁਨੀਆ ਦੇ ਮਹਾਨ ਸ਼ਾਇਰ ਹੈ ਜਿਨ੍ਹਾਂ ਦੀ ਗੱਲ ਵਿੱਚ ਦਮ ਹੈ ਅਤੇ ਜਿਨ੍ਹਾਂ ਦੀ ਹਰ ਗੱਲ ਅਤੇ ਸ਼ਬਦ ਦੇ ਵਿੱਚ ਤੋਲ ਹੋਊਗੀ ਅਤੇ ਉਹਦੀ ਆਧਾਰਨ ਦਿੱਤੀ ਹੋਊ ਬਿਲਕੁਲ ਅਲਵੇਲਾ ਜੀ ਨੇ ਗੀਤ ਲਿਖਿਆ ਇੱਕ ਪੁੱਤਾਂ ਬਿਨਾਂ ਕਾਸ ਦਾ ਜਿਉਣ ਵੱਧਿਆ ਬਿਲਕੁਲ ਵੀ ਪੁੱਤਾਂ ਬਿਨਾਂ ਜਿਉਣ ਨਹੀਂ ਕਹਿੰਦਾ ਲੇਕਿਨ ਉਹਦੇ ਨਾਲ ਨਾਲ ਆਧਾਰਨਾ ਦਿੱਤੀਆਂ ਬੱਕਰੀ ਵਿਛੋੜ ਦੀ ਨਾ ਢਿੱਡੋਂ ਕੱਢਿਆ ਨਾਲੇ ਉਹਨੂੰ ਪਤਾ ਇਹਨੇ ਜਾਣਾ ਵੱਢਿਆ ਇੱਕ ਪਲ ਦੇਵੇ ਨਾ ਮਿਉਣ ਬਾਬਿਆ ਪੁੱਤਾਂ ਬਿਨਾਂ ਕਾਸ ਦਾ ਜਿਉਣ ਵੱਧਿਆ ਅਲਵੇਲਾ ਜੀ ਹਰ ਚੀਜ਼ ਨੂੰ ਤਸ਼ਵੀਹ ਦਿੰਦੇ ਸੀ ਬਿਲਕੁਲ ਜੇ ਉਹਨਾਂ ਨੇ ਸੱਭਿਆਚਾਰ ਗੀਤ ਲਿਖੇ ਸੱਭਿਆਚਾਰ ਗੀਤ ਦੇ ਵਿੱਚ ਇੱਕ ਐਸਾ ਦ੍ਰਿਸ਼ ਦਿਖਾਇਆ ਲੋਕਾਂ ਨੂੰ ਵੀ ਸੱਭਿਆਚਾਰ ਆਹ ਹੁੰਦਾ ਬਿਲਕੁਲ ਅਤੇ ਨਾਲ ਉਦਾਹਰਨ ਦਿੱਤੇ ਬਿਲਕੁਲ ਬਹੁਤ ਵੱਡੇ ਉਹ ਸ਼ਹਿਰ ਸਨ
अच्छा दीवाना साहब, जिस तरह तुसीं तूफान बीला जूरां दी गल कीती, बीला साहब अलवेला साहब दे संपर्क च कदों आए आ, किन्ना समां उन्हां ने इकट्ठिया ने जिहड़ा विचार? असल च जी अलवेला जी ते तूफान बीला जी पहला इकट्ठे विचरदे रहे, फ्रेंड सर्कल जी जी। अलवेला जी एक बहुत बड़े कबड्डी खिडारी सन। अच्छा, बहुत वधिया कबड्डी खिडारी। बीले पिंड च टूरनामेंट हुंदा जी, उदों उत्थों दे इक मनजीत पाल बीला साडा फ्रेंड है, मित्र है जी जी जी, जिहदा नां रुत्त प्यार दी गीत विच पाया होया अलवेला जी। ਉਹ ਮਨਜੀਤ ਪਾਲ ਬਿੱਲਾ ਵੀ ਕਬੱਡੀ ਖੇਡਦਾ ਸੀ ਜੀ, ਇਹ ਅਲਬੇਲਾ ਜੀ ਵੀ ਕਬੱਡੀ ਖੇਡਦੇ ਸੀ ਜੀ ਜੀ ਜੀ। ਬਹੁਤ ਵਧੀਆ ਖਿਡਾਰੀ ਸਨ ਅਤੇ ਬਿੱਲੇ ਖੇਡਣ ਜਾਂਦੇ ਸੀ ਉਦੋਂ ਤੋਂ, ਇਹਨਾਂ ਦਾ ਫਰੈਂਡ ਸਰਕਲ ਸੀ ਜੀ। ਲੇਕਿਨ ਜਦੋਂ ਰਿਕਾਰਡਿੰਗ ਆਈ ਫਿਰ 76 ਦਾ ਗੀਤ ਸੀਗਾ, ਦੂਜੀ ਕੈਸਟ 'ਚ ਆਇਆ ਸੀਗਾ ਲੈ ਜੀ ਇੱਕ ਸੁਨੇਹਾ ਮੇਰੇ ਬਾਬਲ ਵਰਗਿਆ ਜੀ। ਉਹ ਤੋਂ ਬਾਅਦ ਅਲਬੇਲਾ ਜੀ ਨਾਲ ਫਿਰ ਸਾਡਾ ਸੰਪਰਕ, ਅਸੀਂ ਇਕੱਠੇ ਗਏ, ਅਸੀਂ ਕੈਸਟ ਰਿਕਾਰਡ ਕਰਾਈ ਜੀ। ਤੂਫਾਨ ਬਿੱਲਾ ਜੀ ਤੋਂ ਪ੍ਰਸੰਗ ਲਿਆਂਦਾ ਬੀਬੀ ਰਜਨੀ, ਉਹਦਾ ਨਾਂ ਸੀ ਦੁੱਖ ਭੰਜਨੀ ਬੇਰੀ ਜੀ ਜੀ। ਉਹ 93 ਤੋਂ ਬਾਅਦ ਫਿਰ ਸਾਡਾ ਤੂਫਾਨ ਬਿੱਲਾ ਜੀ ਨਾਲ ਮੇਲ ਬਣ ਗਿਆ, ਮੇਲ ਬਣ। ਫਿਰ ਅਸੀਂ ਬਹੁਤ ਸਾਰੀਆਂ ਕੈਸਟਾਂ ਰਿਕਾਰਡ ਕਰੀਆਂ। ਇਹਦੇ ਵਿੱਚ ਇੱਕ ਹੋਰ ਵੀ ਹੈ ਜੀ, ਜੀ ਜੀ, ਸਭ ਤੋਂ ਪਹਿਲਾਂ ਬਲਬੀਰ ਬਿੱਲਾ ਢਾਡੀ ਗੁਰਬਖਸ਼ ਸਿੰਘ ਅਲਵੇਲੇ ਨੇ ਰਿਕਾਰਡਿੰਗ ਕੀਤੀ। ਅੱਛਾ ਜੀ। ਹਾਂਜੀ, ਚਮਕੌਰ ਸਾਹਿਬ ਦੀ ਕੱਚੀ ਗੜੀ 'ਚ ਕੀਤਾ ਰਿਕਾਰਡ। ਦੂਜਾ ਮੇਰੀ ਹਿੰਦੁਸਤਾਨ ਘੇਰੀ ਫਿਰਦਾ ਤੂਫਾਨ, ਹਾਂਜੀ ਉਹ ਚੀਜ਼ ਗਈ ਸੀ ਉਹਨਾਂ ਦੀ। ਅੱਛਾ ਸੁਰਜੀਤ ਅਲਵੇਲਾ ਜੀ, ਜਿਹੜੀ ਮੇਰੇ ਮਨ ਦੇ ਵਿੱਚ ਅਗਲੀ ਗੱਲ ਆ ਰਹੀ ਹੈ ਉਹ ਇਹ ਹੈ ਕਿ ਤੁਹਾਡਾ ਕੋਲ ਧਾਲੀਵਾਲ ਹੈ, ਹਾਂਜੀ, ਅਤੇ ਤੁਸੀਂ ਧਾਲੀਵਾਲਾਂ ਦੇ ਪਰਿਵਾਰ ਨੂੰ ਸੰਬੰਧ ਰੱਖਦੇ ਹੋ। ਅਲਵੇਲਾ ਸਾਹਿਬ ਨੇ ਸੁਰਜੀਤ ਸਿੰਘ ਜੀ ਆਪਣੇ ਨਾਂ ਦੇ ਨਾਲ ਗੁਰਬਖਸ਼ ਸਿੰਘ ਜੀ ਨੇ ਅਲਵੇਲਾ ਕਦੋਂ ਲਾਇਆ ਸੀ, ਕਿਵੇਂ ਲੱਗਿਆ ਸੀ? ਇਹ ਤਾਂ ਜੀ ਤੁਹਾਨੂੰ ਸਰਪੰਚ ਸਾਹਿਬ ਨੇ ਪਹਿਲਾਂ ਦੱਸ ਹੀ ਦਿੱਤਾ ਜੀ ਜੀ। ਉਹਨਾਂ ਦਾ ਪਿੰਡ ਆਪਾਂ ਜਿੱਥੇ ਬੈਠੇ ਹਾਂ ਬੁਰਜ ਰਾਜਗੜ੍ਹ ਜਾਂ ਪਲ ਧਰਤੀ, ਉਹ ਧਾਲੀਵਾਲ ਗੋਤ ਆ ਉਹਨਾਂ ਦਾ। ਲੇਕਿਨ ਚਲੋ ਸਿੱਖ ਸਮਾਜ ਹੈ, ਗੋਤਾਂ ਜਾਤਾਂ ਨੂੰ ਕੋਈ ਬਾਹਲੀ ਅਹਿਮੀਅਤ ਨਹੀਂ ਦਿੰਦਾ ਹੈਗਾ, ਬਿਲਕੁਲ। ਲੇਕਿਨ ਉਹ ਦੁਨੀਆ ਤੋਂ ਵੱਖਰਾ ਸੀ, ਜਿਵੇਂ ਗੁਰਬਖਸ਼ ਉਹਦੇ 'ਤੇ ਗੁਰੂ ਦੀ ਬਖਸ਼ ਸੈਨੀ ਸੀਗੀ, ਬਿਲਕੁਲ। ਅਲਵੇਲਾ ਹੁੰਦਾ ਵੱਖਰਾ, ਦੁਨੀਆ ਤੋਂ ਨਿਰਾਲਾ, ਉਹਨੇ ਦੁਨੀਆ ਤੋਂ ਨਿਰਾਲੇ ਕੰਮ ਕਰੇ। ਜੇ ਉਹ ਵਧੀਆ ਕਬੱਡੀ ਖਿਡਾਰੀ ਰਹੇ, ਜੇ ਖੇਡਣ ਲੱਗੇ ਤਾਂ ਵਧੀਆ ਕਬੱਡੀ ਖਿਡਾਰੀ ਰਹੇ, ਜੇਕਰ ਉਹਨਾਂ ਨੇ ਕੋਈ ਆਪਣਾ ਡਰਾਮਾ ਪਾਰਟੀ ਬਣਾਈ ਤਾਂ ਸੁਪਰ ਹਿੱਟ ਪੂਰਾ। ਜਦੋਂ ਮੁਹੰਮਦ ਸਦੀਕ 800 ਰੁਪਇਆ ਲੈਂਦਾ ਸੀ ਤੇ 1600 ਰੁਪਇਆ ਡਰਾਮੇ ਦਾ ਲੈਂਦੇ ਸੀ, ਇੰਨੀ ਮਤਲਬ ਚੜ੍ਹਾਈ ਸੀ ਡਰਾਮੇ 'ਚ ਵੀ, ਜਾਣੀ ਡਰਾਮਾ ਪਾਰਟੀ ਇੰਨੀ। ਉਦੋਂ ਸੱਭਿਆਚਾਰਕ ਜਿਵੇਂ ਦਾਜ ਦੀ ਲਾਹਣਤ, ਦਾਜ ਦੇ ਖਿਲਾਫ ਇਸ ਤਰ੍ਹਾਂ ਦੇ ਡਰਾਮੇ ਹੁੰਦੇ ਸੀ, ਪੂਰਨ ਭਗਤ ਵਰਗੇ ਇਹ ਸਾਰੇ, ਤੇ ਉਹਨਾਂ 'ਚ ਮਤਲਬ ਹਰ ਕਲਾ ਸੀ। ਜਾਂ ਖੁਸ਼ ਦਿਲ ਨਾਲ ਯਾਰਾਂ ਦਾ ਯਾਰ ਸੀ ਜੀ, ਮਤਲਬ ਆਪਣੇ ਮਿੱਤਰਾਂ ਨੂੰ, ਸੱਜਣਾਂ ਨੂੰ, ਪਿਆਰਿਆਂ ਨੂੰ, ਸੰਗਤ ਨੂੰ ਉਡੀਕਦਾ ਹੁੰਦਾ ਸੀ। ਕਿਆ ਬਾਤ! ਤੇ ਹਰ ਵਕਤ ਘਰੇ ਲੰਗਰ ਚੱਲਣਾ, ਗੁਰੂ ਦਾ ਲੰਗਰ ਚੱਲਦਾ ਸੀ, ਕੋਈ ਦੁਖੀ ਸੁਖੀ ਕੋਈ ਆਵੇ ਖਾਈ ਜਾਵੇ ਪਹਿਲਾਂ ਤੋਂ ਹੀ। ਲੇਕਿਨ ਉਹ ਅਲਵੇਲਾ ਕਰਕੇ ਵੱਖਰਾ ਨਾਂ ਹੀ ਸੀ ਉਹਦਾ, ਨਾਂ ਹੀ ਅਲਵੇਲਾ। ਇਹ ਨਾਂ ਦਿੱਤਾ ਕੀ ਨਹੀਂ ਉਹਨਾਂ ਨੂੰ? ਮੇਰਾ ਮਤਲਬ ਇਹ ਆ ਵੀ ਉਹਨਾਂ ਨੇ ਖੁਦ ਰੱਖਿਆ ਆਪਣਾ ਤਖਾਲਸ ਜਾਂ ਅਸਲ 'ਚ ਨਾ, ਜਦੋਂ ਇਹ ਸ਼ੁਰੂਆਤ ਹੋਈ ਆ ਜੀ, ਲੁਧਿਆਣੇ ਜਾਂਦੇ ਸੀ ਗੀਤ ਲੈ ਕੇ ਜੀ, ਸਭ ਤੋਂ ਪਹਿਲਾਂ ਜਦੋਂ ਕਲਾਕਾਰਾਂ ਨੂੰ ਮਿਲਦੇ ਗਏ, ਫਿਰ ਇਹਨਾਂ ਦੀ ਡਿਸਕਸ ਹੋਈ, ਮੇਲ ਹੋਇਆ ਬੀਬਾ ਨਰਿੰਦਰ ਬੀਬਾ ਜੀ ਨਾਲ ਜੀ ਜੀ ਜੀ। ਨਰਿੰਦਰ ਬੀਬਾ ਜੀ ਨੂੰ ਜਿਹਨੇ ਆਪਣੇ ਗੀਤ ਦਿਖਾਏ, ਉਦੋਂ ਇਹ ਹੁੰਦਾ ਸੀ ਰਾਈਟਰ ਗੀਤ ਲੈ ਕੇ ਜਾਂਦਾ ਹੁੰਦਾ ਸੀ, ਬਿਲਕੁਲ। ਮਤਲਬ ਉਹਨਾਂ ਦੱਸਣ ਦੀ ਗੱਲ ਆ, ਅਸੀਂ ਤਾਂ ਕੋਲੇ ਨਹੀਂ ਸੀ ਉਦੋਂ, ਨਹੀਂ ਠੀਕ ਹੈ। ਉਹ ਬੀਬਾ ਕਹਿੰਦੀ ਤੂੰ ਵਾਕਈ ਅਲਵੇਲਾ ਵੱਖਰਾ ਦੁਨੀਆ ਤੋਂ, ਅਤੇ ਉਸ ਤੋਂ ਬਾਅਦ ਗੁਰਬਖਸ਼ ਸਿੰਘ ਅਲਵੇਲਾ ਬਣ। ਅੱਛਾ ਦੀਵਾਨਾ ਸਾਹਿਬ, ਜਿਸ ਤਰ੍ਹਾਂ ਆਪਾਂ ਗੱਲਬਾਤ ਕਰ ਰਹੇ ਹਾਂ, ਉਹਨਾਂ ਨੇ ਆਪਣੇ ਨਾਂ ਦੇ ਨਾਲ ਅਲਵੇਲਾ ਵੀ ਲਾਇਆ, ਬੀਬੀ ਨਰਿੰਦਰ ਬੀਬਾ ਹੋਰਾਂ ਨੂੰ ਵੀ ਮਿਲੇ, ਹੋਰ ਵੀ ਬੜੀਆਂ ਯਾਦਾਂ ਜਿਹੜੀਆਂ ਤੁਹਾਡੇ ਜ਼ਿਹਨ ਦੇ ਵਿੱਚ ਹੋਣਗੀਆਂ, ਉਹ ਦੌਰ ਦੱਸੋ ਜਦੋਂ ਕੈਸਟਾਂ ਦੀ ਜਿਹੜੀ ਝੜੀ ਲੱਗਦੀ ਹੁੰਦੀ ਸੀ ਤੁਹਾਡੀ, ਜਦੋਂ ਕਿੰਨੀਆਂ ਕੁ ਵਿਕਦੀਆਂ ਹੁੰਦੀਆਂ ਸੀ? ਜਿਵੇਂ ਅੱਜ ਕੱਲ੍ਹ ਆਪਾਂ ਕਿਸੇ ਗਾਇਕ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਸਾਡੇ ਇੰਨੇ ਵਿਊ ਆ ਗਏ, ਇੰਨੇ ਲੱਖ ਹੋ ਗਏ, ਮਿਲੀਅਨ ਹੋ ਗਏ, ਉਦੋਂ ਤੁਹਾਡੀਆਂ ਕੈਸਟਾਂ ਵਿਕਦੀਆਂ ਸੀ? ਉਦੋਂ ਇਹ ਸਰਕਲ ਸੀਗਾ ਜੀ, ਜੀ ਜਦੋਂ ਕਿਸੇ ਦੀ ਕੈਸਟ ਡਰਾ ਨਿਕਲਦੇ ਹੁੰਦੇ ਜੀ, 24,000 ਜੀ, 12,000, 24,000, 36,000 ਜੀ, ਇਹ ਨਿਕਲਦੇ 48,000। ਉਹਨਾਂ ਸਮੇਂ ਜਿਹਦੀ 25,000 ਕੈਸਟ ਵਿਕ ਜਾਂਦੀ ਸੀ ਉਹਨੂੰ ਕਦੇ ਬਹੁਤ ਕੈਸਟ ਵਿਕ, ਹੌਲੀ ਕੈਸਟ ਵਿਕ, ਅਤੇ ਸਾਡਾ 1,48,000 ਦਾ ਇੱਕੋ ਡਰਾ 22 ਹੈਡ ਵਿਕਦਾ ਸੀ, ਅਤੇ ਮਹੀਨੇ 'ਚ ਦੋ ਕੈਸਟਾਂ ਵੀ ਆਈਆਂ। ਅੱਛਾ, ਹਾਂਜੀ। ਅਤੇ ਕੰਪਨੀਆਂ ਮਤਲਬ ਇਹ ਆਉਂਦੀਆਂ ਸੀ ਵੀ ਜਿੰਨੇ ਮਰਜ਼ੀ ਪੈਸੇ ਲੈਣ, ਤੀਸਰੀ 'ਚ ਕੰਪਨੀ ਦੇ ਗੁਲਸ਼ਨ ਕੁਮਾਰ ਜੀ, ਦਰਸ਼ਨ ਕੁਮਾਰ ਜੀ, ਪਤਾ ਹੀ ਨਹੀਂ ਕਿੰਨੇ ਵਾਰੀ ਇੱਥੇ ਘਰ ਆ ਕੇ ਬੈਠੇ ਰਹੇ, ਨਹੀਂ ਉਹ ਫੋਨ ਕਰਦੇ ਸੀ ਜਾਂ ਸੁਨੇਹਾ ਭੇਜਦੇ ਸੀ, ਅਤੇ ਕਲਾਕਾਰ ਰਾਗੀ ਢਾਡੀ ਆਪ ਚੱਲ ਕੇ ਦਿੱਲੀ ਉਹਨਾਂ ਦੇ ਕੋਲੇ ਜਾ ਕੇ ਬਹਿੰਦੇ ਸੀ। ਲੇਕਿਨ ਗੁਲਸ਼ਨ ਕੁਮਾਰ, ਦਰਸ਼ਨ ਕੁਮਾਰ ਜੀ ਇੱਥੇ ਘਰ ਚੱਲ ਕੇ ਆਏ, ਇੱਥੇ ਆਉਂਦੇ ਮਾਲ ਨਾਲ ਟੈਲੀਵਿਜ਼ਨ, ਉਦੋਂ ਟੈਕਸ ਲਾਇਆ ਹੋਇਆ ਜਿਹੜਾ ਇਹਨਾਂ ਦਾ ਤੀਸਰੀ ਟੈਲੀਵਿਜ਼ਨ ਗਿਫਟ 'ਚ ਲੈ ਕੇ ਆਏ ਸੀ। ਕਿਆ ਬਾਤ ਹੈ! ਕੰਪਨੀਆਂ ਮਤਲਬ ਬੜਾ ਮਾਣ ਕਰਦੀਆਂ ਸੀ ਅਲਵੇਲਾ ਜੀ, ਜਿਹੜਾ ਡਰਾ ਉਹਨਾਂ ਦਾ ਬਹੁਤ ਜ਼ਿਆਦਾ ਵਿਕਦਾ ਸੀ। ਹਫ਼ਤੇ ਬਾਅਦ ਫਿਰ ਉਹਨੂੰ, ਹਫ਼ਤੇ ਬਾਅਦ ਫਿਰ ਉਹਨੂੰ, ਮਤਲਬ ਜੇ ਅੱਜ ਕੈਸਟ ਨਿਕਲੀ ਸਾਡੀ ਵੇਖ ਗਈ, ਹਫ਼ਤੇ ਬਾਅਦ ਹੋਰ ਕੈਸਟ ਆ ਗਈ, ਡਰਾ ਉਨਾ ਹੀ ਵਿਕਣਾ।
ਉਹ ਬਹੁਤ ਸਾਰੀਆਂ ਕੈਸਟਾਂ ਤੁਹਾਡੀਆਂ ਜਿਹੜੀਆਂ ਉਦੋਂ ਵਿਕੀਆਂ ਨੇ, ਮੇਰੇ ਖਿਆਲ 70 ਦੇ ਕਰੀਬ ਜਿਹੜੀਆਂ ਉਹਨਾਂ ਦੀਆਂ ਕੈਸਟਾਂ ਜਿਹੜੀਆਂ ਆਈਆਂ। 70 ਕੈਸਟਾਂ ਨੇ ਜੀ, ਤਕਰੀਬਨ 20 ਬਾਈਕ ਸਾਡੀਆਂ ਵੀਡੀਓ ਰਿਕਾਰਡਿੰਗਾਂ ਜਿਹੜੀਆਂ। ਫਿਰ ਇੱਕ ਫਿਲਮ ਬਣੀ ਸੀਗੀ ਵਿਦਰੋਹ ਗੁੱਗੂ ਗੱਲ ਦੀ। ਜੀ ਜੀ ਜੀ। ਵਿਦਰੋਹ ਫਿਲਮ ਵਿੱਚ ਸਾਨੂੰ ਗਾਉਣ ਦਾ ਮੌਕਾ ਮਿਲਿਆ। ਅੱਛਾ। ਅਸੀਂ ਉਹ ਗੀਤ ਰਿਕਾਰਡ ਕਰਤਾ ਵਿਦਰੋਹ 'ਚ, ਸਾਡਾ ਉਹਦੇ 'ਚ ਸ਼ੋਟ ਵੀ ਸੀਗੇ, ਲੇਕਿਨ ਸਾਨੂੰ ਉਦੋਂ ਕੈਨੇਡਾ ਬੁਲਾ ਲਿਆ ਗਿਆ। ਅੱਛਾ। ਕੈਨੇਡਾ ਦੀ ਸੰਗਤ ਨੇ ਬੁਲਾਇਆ, ਅਲਬੇਲਾ ਜੀ ਦਾ ਬਹੁਤ ਵੱਡਾ ਜ਼ਿਕਰ ਸੀ। ਜਦੋਂ ਅਸੀਂ ਕੈਨੇਡਾ ਉਤਰੇ ਸਾਨੂੰ ਇਹ ਪਤਾ ਵੀ ਘੱਟੋ ਘੱਟ 10 ਗੱਡੀਆਂ ਸਾਨੂੰ ਲੈਣ ਆਈਆਂ। ਕਿਆ ਬਾਤ। ਅਤੇ ਅਲਬੇਲਾ ਜੀ ਸਤਿਕਾਰ ਨਾਲ ਇੰਨਾ ਪਿਆਰ ਦਿੱਤਾ, ਫਿਰ ਆ ਕੇ ਗੁਰੂ ਘਰ ਮਾਣ ਦਿੱਤਾ। ਲੇਕਿਨ ਕੋਈ ਇਹੋ ਜਿਹੀ ਸਟੇਟ ਨਹੀਂ ਸੀ ਜਿੱਥੇ ਲੋਕਾਂ ਨੇ ਪਿਆਰ ਨਹੀਂ ਦਿੱਤਾ। ਇੰਨਾ ਮਨੋ ਮੂਹੀ ਪਿਆਰ ਲੈ ਕੇ ਆਉਂਦੇ ਰਹੇ। ਜਿਹੜੀਆਂ ਉਹਨਾਂ ਦੀਆਂ ਕੈਸਟਾਂ ਵਿਕਦੀਆਂ ਸੀ ਤੁਹਾਡਾ, ਜੋ ਵੀ ਉਹਨਾਂ ਕੰਪਨੀਆਂ ਦੇ ਨਾਲ ਹੁੰਦਾ ਸੀ, ਉਹ ਤੁਹਾਨੂੰ ਜਿਹੜਾ ਅੱਜ ਤੱਕ ਪਰਿਵਾਰ ਨੂੰ ਮਿਲ ਰਿਹਾ ਕੁਛ? ਇਹ ਉਹ ਰਿਅਲਟੀ ਹੁੰਦੀ ਹੈ ਜੀ, ਅੱਗੇ ਉਹ ਹੁਣ ਨਹੀਂ ਮਿਲਦੀ ਸੀ। ਅੱਗੇ ਜਦੋਂ HMB ਰਿਕਾਰਡਿੰਗ ਕੰਪਨੀਆਂ ਹੁੰਦੀਆਂ ਸੀ ਜਾਂ ਰਿਦਮ ਕੰਪਨੀ ਹੁੰਦੀ ਸੀ, JDR ਕੰਪਨੀਆਂ ਹੁੰਦੀਆਂ ਸੀਗੀਆਂ, ਉਹਨਾਂ ਵਿੱਚੋਂ ਰਿਕਾਰਡਿੰਗ ਮੁਤਾਬਕ ਉਹ ਅਗਲੇ ਨੂੰ ਰਾਇਲਟੀ ਮਿਲਦੀ ਹੁੰਦੀ ਸੀ, ਪੈਸਾ ਆਉਂਦਾ ਕੁਛ ਹਿੱਸਾ ਜਿਹੜਾ। ਲੇਕਿਨ ਜਿਹੜੇ ਸਾਡੀਆਂ ਕੈਸਟਾਂ ਸੀਗੀਆਂ, ਇਹ ਸਾਡੀਆਂ ਕੈਸਟਾਂ ਉਹਨਾਂ ਨਾਲ ਉੱਕਾ ਪੁੱਕਾ ਪੈਸਾ ਕਰਿਆ ਹੁੰਦਾ ਸੀਗਾ ਵੀ ਉਦੋਂ ਹੀ ਲੈ ਲਿਆ, ਬਾਅਦ 'ਚ ਨਹੀਂ ਆਉਣਾ। ਅੱਛਾ ਸਰਜੀਤ ਸਿੰਘ ਜੀ, ਪਰਿਵਾਰ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦਾ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਢਾਡੀ ਜਾਂ ਕਬੀਸਰ ਬੜੇ ਹਸਮੁੱਖ ਸੁਭਾਅ ਦੇ ਹੁੰਦੇ ਨੇ, ਹੱਸਦੇ ਖੇਡਦੇ ਰਹਿੰਦੇ ਨੇ, ਕੋਈ ਟਿੱਚਰ ਕਰਤੀ, ਕੋਈ ਹਾਸੇ ਵਾਲੀ ਗੱਲ ਕਰਤੀ, ਜਾਂ ਆਪਣੇ ਜਿਹੜੇ ਸ਼ਾਗਿਰਦਾਂ ਦੇ ਨਾਲ ਬੜੇ ਪਿਆਰ ਦੇ ਨਾਲ ਵਿਚਰਦੇ ਨੇ, ਕੋਈ ਉਹਨਾਂ ਦੀ ਯਾਦ ਦੱਸੋ ਜਦੋਂ ਕਿਤੇ ਹਾਸਾ ਮਾਹੌਲ ਜਾਂ ਕਿਵੇਂ ਰਹਿੰਦੇ ਹੁੰਦੇ ਸੀ ਉਹ ਤੁਹਾਡੇ ਨਾਲ ਜਾਂ ਆਪਣੇ ਸਾਥੀਆਂ ਦੇ? ਹਾਸਾ ਤਾਂ ਜੀ ਮੈਂ ਤੁਹਾਨੂੰ ਕਿੰਨਾ ਗੱਲ ਦੱਸਦਾ, ਹਾਸਾ ਤਾਂ ਕਿੱਡੀ ਚੀਜ਼ ਸੀ ਉਹਨਾਂ ਦਾ ਹੱਸਣ ਦਾ ਮਜ਼ਾਕ। ਸਾਡੇ ਮਾਤਾ ਜੀ ਗੁਜਰੇ ਉਦੋਂ ਵੀ ਮਜ਼ਾਕ ਨਾ, ਇਹ ਨਹੀਂ ਉਹ ਇੱਕ ਸੋਚਦਾ ਹੁੰਦਾ ਜੀ, ਕਹਿੰਦਾ ਜਿਹੜਾ ਘੜਾ ਬਣਿਆ ਉਹਨੇ ਟੁੱਟਣਾ, ਇੱਕ ਦਿਨ ਟੁੱਟ ਕੇ ਰਹਿਣਾ, ਕਿੰਨਾ ਸਾਂਭ ਲਓ। ਉਹਨੇ 24 ਘੰਟੇ ਹੱਸਦੇ ਰਹਿਣਾ। ਅਤੇ ਇੱਥੇ ਤਾਂ ਮੇਲਾ ਜਿਵੇਂ ਅੱਜ ਆਪਾਂ ਨੇ ਮੇਲਾ ਲੱਗਿਆ, ਮੇਲਾ ਲੱਗਦਾ ਸੀ ਵੀ ਇੱਕ ਤਰ੍ਹਾਂ ਦਾ ਲੋਕਾਂ ਦਾ ਸੁਣਨ ਵਾਲਿਆਂ ਦਾ ਵੈਸੇ ਸਟੇਜ ਤੋਂ ਬਿਨਾਂ ਵੀ ਉਹਨਾਂ ਨੂੰ ਸੁਣਾਂ। ਅਤੇ ਜੇ ਪ੍ਰੋਗਰਾਮ 'ਤੇ ਮੈਂ ਨਾਲ ਜਾਂਦਾ ਰਿਹਾ ਬਹੁਤ ਵਾਰੀ, ਜੇ ਅਸੀਂ ਕਿਸੇ ਕਮਰੇ 'ਚ ਬਹਿਣਾ, ਉਹਨਾਂ ਪੰਡਾਲ ਦੇ ਵਿੱਚ ਮੇਲਾ ਹੁੰਦਾ ਸੀ ਤਾਂ ਉਹਨਾਂ ਸਾਡੇ ਕੋਲ ਬੈਠੇ ਹੁੰਦੇ ਸੀ, ਅਲਵੇਲਾ ਸਾਹਿਬ ਆਇਆ ਗੱਲਾਂ ਸੁਣਾਂਗੇ। ਫਿਰ ਦੂਜਾ ਸਰਪੰਚ ਸਾਹਿਬ, ਇਹ ਵੀ ਤੁਹਾਨੂੰ ਪਤਾ ਟੀਚਰੀ ਸੀ ਜੀ ਜੀ, ਸਾਡੇ 'ਚੋਂ ਇਕੱਲਾ ਚੁੱਪ ਕਰਨ ਵਾਲਾ ਸੀ ਉਸਤਾਦ ਬਲਦੇਵ ਸਿੰਘ ਜੀ ਬਿੱਲੂ ਜਾਨ, ਉਹ ਵਾਲਾ ਨਹੀਂ ਬੋਲਦੇ ਹੁੰਦੇ, ਉਹਨਾਂ ਨੇ ਆਪਦਾ ਮਤੇ ਜੇ 'ਚ ਰਹਿਣਾ। ਨਹੀਂ ਇਹ ਤਾਂ ਦੋਨਾਂ ਦਾ ਇਹੀ ਕੰਮ ਸੀ ਵੀ ਗੱਲ ਥੱਲੇ ਲੱਗਣ ਨਹੀਂ ਦੇਣੀ, ਚੱਕਣੀ ਹੈ ਵੀ ਇਹ ਕੀ ਕਹਿਣਗੇ ਅਤੇ ਮੈਂ ਇਹ ਤੋਂ ਬਾਅਦ ਚੱਕਣੀ ਆ ਬਸ ਇਹ ਉਹਨਾਂ 'ਚ ਜੀ। ਅਤੇ ਨਾਲ ਸਾਡੇ ਦਰਸ਼ਨ ਸਿੰਘ ਪੂਲਾ, ਉਹ ਵੀ ਬਹੁਤ ਟੀਚਰੀ ਸੀ, ਉਹਨੇ ਵੀ ਗੱਲ ਬਸ ਤੁਹਾਨੂੰ ਦੱਸਿਆ ਇਕੱਲੇ ਚੁੱਪ ਰਹਿਣ ਵਾਲੇ ਉਸਤਾਦੀ ਸੀ। ਦਵਾਨਾ ਸਾਹਿਬ ਤੁਹਾਡੇ ਮਨ 'ਚ ਕੋਈ ਗੱਲ ਆ ਰਹੀ ਹੈ? ਅਸੀਂ ਕਦੇ ਜੱਥੇ 'ਚ ਨਾ ਲੜੇ ਨਾ ਬੋਲੇ ਜੀ, ਨਾ ਕਦੇ ਪਰਿਵਾਰ 'ਚ। ਅੱਛਾ। ਹਰ ਵਕਤ ਇੱਕ ਦੂਜੇ ਨੂੰ ਮਜ਼ਾਕ ਕਰਨਾ, ਹੱਸਣਾ ਅਤੇ ਖੁਸ਼ ਹੀ ਰਹਿਣਾ, ਉਹ ਬਾਕੀ ਅਲਬੇਲਾ ਸੀ। ਜਦੋਂ ਖੁਸ਼ ਰਹਿਣਾ ਹਰ ਵਕਤ, ਹਰੇਕ ਨੂੰ ਮਜ਼ਾਕ ਕਰਨਾ, ਟੀਚਰ ਕਰਨੀ, ਫਿਰ ਅਗਲੇ ਦੀ ਟੀਚਰ ਸਹਿਣੀ, ਸਹਿਣ ਸ਼ਕਤੀ ਬਹੁਤ ਵੱਡੀ ਸੀ। ਮਤਲਬ ਕਦੇ ਉਹਦੇ ਮਨ 'ਚ ਕਦੇ ਇਹੋ ਜਿਹੀ ਚੀਜ਼ ਨਹੀਂ ਆਈ ਵੀ ਨਾਰਾਜ਼ਗੀ, ਨਿਰਾਸ਼ਤਾ ਆਪਣੇ ਚੇਲਿਆਂ ਨੂੰ, ਜਿਹੜੇ ਵੀ ਜਿੰਨੇ ਵੀ ਚੇਲੇ ਹੋਏ ਨੇ, ਭੁਪਿੰਦਰ ਜੀ ਬੈਠੇ ਨੇ ਸਹੌਰ ਵਾਲੇ ਜੀ ਜੀ, ਅਤੇ ਬਾਕੀ ਹੋਰ ਬਲਜਿੰਦਰ ਸਿੰਘ ਬਗੀਚਾ, ਹੋਰ ਢਾਡੀ ਬਹੁਤ ਜਿਹੜੇ ਉਹਨਾਂ ਦੇ ਸ਼ਗਿਰਦ ਆ, ਉਹਨਾਂ ਨੂੰ ਬੜੇ ਪਿਆਰ ਨਾਲ ਮਿਲਣਾ ਅਤੇ ਜਿਹੜੀ ਟਿੱਚਰ ਕਰਨੀ, ਮਖੌਲ ਕਰਨਾ, ਮਤਲਬ ਜ਼ਿੰਦਗੀ 'ਚ ਜ਼ਿਆਦਾ ਹੀ ਰਹੇਗਾ। ਬਿਲਕੁਲ। ਹਰ ਵਕਤ ਖੁਸ਼ ਰੱਖਣਾ, ਪੈਸਾ ਪੈਸੇ ਵਾਲੀ ਝਾਕਣਾ ਨਹੀਂ, ਕੋਈ ਗੱਲ ਨਹੀਂ, ਪੈਸੇ ਬਥੇਰੇ ਆ, ਆਈ ਜਾਣਗੇ ਜੀ ਜੀ। ਬਹੁਤ ਪਿਆਰ ਨਾਲ ਰਹਿਣ ਵਾਲਾ ਮਤਲਬ ਉਹ ਇਨਸਾਨ ਜੀ ਜੀ ਜੀ। ਸੁਰਜੀਤ ਸਿੰਘ ਜੀ, ਜਦੋਂ ਉਹਨਾਂ ਦਾ ਪੂਰਾ ਤਕੜਾ ਦੌਰ ਸੀ ਜਿਹੜਾ, ਉਸ 90 ਦੇ ਦੌਰ ਦੀ ਗੱਲ ਕਰੀਏ, ਜਦੋਂ ਲੋਕਾਂ ਦੇ ਵਿੱਚ ਇੱਕ ਗੱਲ ਬਣੀ ਸੀ ਕਿ ਗੁਰਬਖਸ਼ ਸਿੰਘ ਅਲਵੇਲਾ, ਹਰ ਜਗ੍ਹਾ 'ਤੇ ਗੁਰਬਖਸ਼ ਸਿੰਘ ਅਲਵੇਲੇ ਦਾ ਧਾਰਮਿਕ ਸਥਾਨਾਂ 'ਤੇ ਨਾਮ ਗੂੰਜਦਾ ਸੀ, ਪਰਿਵਾਰ ਨੂੰ ਆਰਥਿਕ ਤੌਰ 'ਤੇ ਕਿੰਨਾ ਕੁ ਜਿਹੜਾ ਉਸ ਵਕਤ ਤੁਹਾਨੂੰ ਸਹਾਰਾ ਮਿਲਿਆ ਸੀ ਸਮੁੱਚੇ ਪਰਿਵਾਰ ਨੂੰ ਵੀ ਯਾਰ ਹਾਂ ਹੁਣ ਘਰ 4 ਪੈਸੇ ਆਉਣ ਲੱਗੇ ਨੇ, ਕਿੰਨਾ ਕੁ ਸੁੱਖ ਸਹੂਲਤ? ਸਾਰਾ ਤਾਂ ਜੀ ਚਲੋ ਠੀਕ ਹੈ, ਸਾਨੂੰ ਮਾਣ ਹੀ ਬਹੁਤ ਵੱਡਾ ਸੀ, ਕਿਉਂਕਿ ਅੱਜ ਵੀ ਜਦੋਂ ਅਸੀਂ ਲੰਘਦੇ ਹਾਂ ਅਗਲਾ ਸਲਾਮ ਕਰਦਾ ਵੀ ਢਾਡੀ ਗੁਰਬਖਸ਼ ਸਿੰਘ ਅਲਵੇਲੇ ਦੇ ਛੋਟੇ ਭਾਈ ਚੱਲੇ। ਮਾਣ ਹੀ ਬਹੁਤ ਵੱਡੀ ਚੀਜ਼ ਹੈ, ਐਡਾ ਮਾਣ ਦੁਨੀਆ ਦੇ ਵਿੱਚ। ਮੈਂ ਪਿੱਛੇ ਜੀ ਥੋੜ੍ਹਾ ਚਿਰ ਹੋ ਗਿਆ ਹਜ਼ੂਰ ਸਾਹਿਬ ਗਿਆ ਜੀ, ਜਦੋਂ ਉੱਥੇ ਲੋਕਾਂ ਨਾਲ ਮਿਲਿਆ, ਉੱਥੇ ਵੀ ਇੰਨਾ ਲੋਕਾਂ ਨੇ ਸਤਿਕਾਰ ਦਿੱਤਾ ਜੀ ਵੀ ਢਾਡੀ ਗੁਰਬਖਸ਼ ਸਿੰਘ ਅਲਵੇਲੇ ਦਾ ਭਾਈ ਹੈ, ਇੰਨਾ ਬਾਜੀ ਅਤੇ ਐਡੀ ਦੂਰ ਤਾਂ ਬਾਹਰ ਦੇ ਹੋਰ ਜਿੱਥੇ ਵੀ ਖੜ੍ਹਦੇ ਆ ਹਰੇਕ ਬੰਦਾ ਪਹਿਰੀ ਹੱਥ ਲਾਉਂਦੇ, ਅਗਲਾ ਕਹਿੰਦਾ ਵੀ ਜਦੋਂ ਮਹਾਨ ਹਸਤੀ ਜਿਹਨੂੰ ਦੁਨੀਆ ਪੂਜਦੀ ਹੈ ਉਹਨਾਂ ਦੇ ਭਾਈ ਹੈ ਜੀ। ਜਸਵੰਤ ਬਾਈ, ਤੁਸੀਂ ਉਹਨਾਂ ਨਾਲ ਬੜਾ ਲੰਬਾ ਸਮਾਂ ਵਿਚ ਰਹੇ ਹੋ, ਕਿਹੜੇ ਕਿਹੜੇ ਦੇਸ਼ਾਂ ਦੀ ਜਿਹੜੀ ਤੁਹਾਨੂੰ ਸੈਰ ਕਰਨ ਦਾ ਉਦੋਂ ਮੌਕਾ ਮਿਲਿਆ? ਤੁਸੀਂ ਜਿੱਥੇ ਜਾ ਕੇ ਗੁਰੂ ਜਸ ਗਾਇਆ, ਤਕਰੀਬਨ ਕਾਫੀ ਸਾਰੇ ਮੁਲਕਾਂ 'ਚ ਗਏ ਆ, ਕੈਨੇਡਾ, ਅਮੈਰੀਕਾ, ਇੰਗਲੈਂਡ ਜੀ,
छोट होंगकोंग दुबई इस तरह कई मुल्क जाके जिते लोगों ने बड़ा प्यार दिया। कोई किसी देश की कोई याद अजि जिथे तुम कुछ वक्रा लग्या हो जाके भी हाँ गुरबख सिंह वेले ने ढाडी जथे का कोई खास माण तान जिथे होया हो। हाँ जी जिथे जिथे भी गए लोगों ने माण बहुत कर जिथे लोग पिंड के लोग माण कर लग जा जिथे पिंड बिल्कुल फिर दुनिया माण आपे कर दी। बिल्कुल असी कनेडा गए जी सानू पता भी नहीं सी की गल सानू चारा नू लै गए ते उत्थे इक उन्होंने किटी पार्टी रखी हुई भदौड़ सर्कल दे संगत ने जिहड़े लोग उत्थे रहिंदे भदौड़ दे लोकां ने ते इधरों दयालपुरा एरिया सलाबतपुरा एरिया जिहड़े आ पिंडां च बैठे आपां ये लोगों ने कट्ठे होकर गलां सोने के मैडल पाए सानू उत्थे जाके पता लगे ते उन्होंने पार्टी रखी। अजकल उत्थे लोग याद अज भी करते भी जे सन्मान होया तो अलबेला जी का होया। फिर एक कनेडा च दशमेश दरबार गुरु घर है जी जी उत्थे लंबा समय एक महीना किसी नूं गाउण दा मौका मिलदा किसी नूं 15 दिन किसी नूं असीं 3 महीने 17 दिन रहे। अच्छा 3 महीने 17 दिन च गुरु गोबिंद सिंह महाराज जी का पिंड आ जिहड़ा आनंदपुर तों लै के तलवंडी साबो वाल नूं जांदे जिथे जिथे रस्ते च गुरु साहब रुके जिथे कोई चोज रचा किथे कोई जंग लड़ी जिथे जिवें भी है ਉਹ ਅਸੀਂ ਲੈ ਕੇ ਆਏ। ਲੇਕਿਨ ਦਸ਼ਮੇਸ਼ ਦਰਬਾਰ ਗੁਰੂ ਘਰ ਨੇ ਫਿਰ ਇੰਨਾ ਮਾਣ ਕਰਿਆ ਵੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਗੋਬਿੰਦ ਮਾਰਗ ਹੈ ਉਹਦਾ ਪਤਾ ਲੱਗ ਗਿਆ ਵੀ ਅਲਬੇਲਾ ਜੀ ਨੂੰ ਕਿਵੇਂ ਪਤਾ ਲੱਗਦਾ। ਕਿਆ ਬਾਤ ਅਲਬੇਲਾ ਜੀ ਉਹਨਾਂ ਦੇ ਪੂਰੇ ਇੰਚ ਇੰਚ ਨਾਪੇ ਹੋਏ ਪੈਂਡੇ ਤੋਂ ਗੁਰੂ ਮਹਾਰਾਜ ਨੂੰ ਜਾਣੂ ਕਰਾਉਂਦੇ ਰਹੇ ਵੀ ਹਾਂ ਗੁਰੂ ਸਾਹਿਬ ਜਾ ਰਹੇ ਆ ਅਤੇ ਲੋਕਾਂ ਦਾ ਸਿਰ ਝੁਕਦਾ ਸੀ ਲੋਕ ਮਾਣ ਨਾਲ ਕਹਿੰਦੇ ਸੀ ਅਲਬੇਲਾ ਜੀ ਕਿੰਨੇ ਵਜੇ ਸ਼ੁਰੂ ਕੰਮ ਸ਼ੁਰੂ ਕਰਨਗੇ ਪ੍ਰੋਗਰਾਮ। ਦਸ਼ਮੇਸ਼ ਦਰਬਾਰ 'ਚ ਜਾਂ ਤਾਂ ਕਿਸੇ ਸੰਤ ਮਹਾਂਪੁਰਖਾਂ ਦਾ ਫੋਨ ਆਉਂਦਾ ਸੀ ਉਹਨਾਂ ਨੂੰ ਵੀ ਉਹਨਾਂ ਨੇ ਕਦੋਂ ਦੀਵਾਨ ਸਜਾਉਣਾ ਜਾਂ ਫਿਰ ਉਹਨਾਂ ਨੂੰ ਫੋਨ ਜਾਂਦਾ ਸੀ ਅਲਬੇਲਾ ਜੀ ਨੇ ਕਦੋਂ ਟਾਈਮ ਸ਼ੁਰੂ ਕਰਨਾ। ਵਾਹ ਜੀ ਬਹੁਤ ਇਹ ਉਹਨਾਂ 'ਚ ਗੁਣ ਸੀ। ਉਹਨਾਂ ਦੀ ਲਿਖਣੀ ਦੇ ਵਿੱਚ ਮੈਂ ਇੱਕ ਇਹ ਵੀ ਚੀਜ਼ ਵੇਖੀ ਆ ਕਿ ਜਦੋਂ ਲਿਖਦੇ ਸੀਗੇ ਜਾਂ ਜਿਹੜੀ ਲਿਖੀ ਵੀ ਚੀਜ਼ ਨੂੰ ਉਹ ਵਿਆਖਿਆਨ ਕਰਦੇ ਸੀ ਗਾਉਂਦੇ ਸੀ ਉਹ ਦ੍ਰਿਸ਼ ਜਿਹੜਾ ਪੂਰਾ ਮੂਹਰੇ ਪੇਸ਼ ਹੋ ਜਾਂਦਾ ਇਤਿਹਾਸ ਜਿਹੜਾ ਰੂਪਮਾਨ ਕਰ ਦਿੰਦੇ। ਮੈਂ ਉਹਨਾਂ ਨੂੰ ਪੁੱਛਿਆ ਸੀ ਇਹ ਗੱਲ ਜੀ ਵੀ ਤੁਹਾਨੂੰ ਕਿਵੇਂ ਪਤਾ ਲੱਗਦਾ ਮਤਲਬ ਜਦੋਂ ਗੀਤ ਲਿਖਦੇ ਹੋ ਵੀ ਇਹਦੀ ਤਸਵੀਰ ਦੇਣੀ ਉਦਾਹਰਨ ਦੇਣੀ ਉਹ ਕਹਿੰਦਾ ਜਦੋਂ ਗੀਤ ਮੈਂ ਸ਼ੁਰੂ ਕਰਦਾ ਜੀ ਮੇਰੇ ਅੰਦਰ ਇੱਕ ਨਕਸ਼ਾ ਸ਼ੁਰੂ ਹੁੰਦਾ ਉਹ ਨਕਸ਼ਾ ਬਣ ਜਾਂਦਾ ਵੀ ਜਿਵੇਂ ਕੋਈ ਦਰਖਤ 'ਤੇ ਗੀਤ ਲਿਖਣਾ ਕਿਸੇ ਚੀਜ਼ 'ਤੇ ਬੰਦੇ 'ਤੇ ਲਿਖਣਾ ਉਹ ਬੰਦਾ ਕੀ ਕਰਦਾ ਬੰਦੇ ਦੇ ਕੀ ਅੰਗ ਪੈਰ ਨੇ ਕਿਸ ਤਰ੍ਹਾਂ ਉਹ ਢਾਂਚਾ ਅੰਦਰ ਤਿਆਰ ਹੁੰਦਾ ਲੇਕਿਨ ਰੰਗ ਫਿਰ ਬਾਅਦ 'ਚ ਭਰ ਦਿੰਦੇ ਬਾਅਦ 'ਚ ਭਰ ਰੰਗ ਭਰ ਕੇ ਤਸਵੀਰ ਤਿਆਰ ਕਰਕੇ ਲੋਕਾਂ ਨੂੰ ਦੇ ਦਿੰਦਾ ਲੋਕ ਦੇਖਦੇ ਆ ਉਹ ਦ੍ਰਿਸ਼ ਨੂੰ ਜੀ ਉਹਦੀ ਮਹਿਕ ਲੈਂਦੇ ਆ। ਇਤਿਹਾਸ ਇੱਕ ਐਸੀ ਚੀਜ਼ ਆ ਜੀ ਉਹਨੂੰ ਕਿਤੇ ਬਹੁਤ ਵਡਮੁੱਲੇ ਢੰਗ ਨਾਲ ਪੜ੍ਹਿਆ ਜਾਵੇ ਬਾਚਿਆ ਜਾਵੇ ਸੁਣਾਇਆ ਜਾਵੇ ਲੋਕਾਂ ਦੇ ਮੇਚ ਦਾ ਹੋ ਕੇ ਉਹ ਲੋਕਾਂ ਦੀਆਂ ਗੱਲਾਂ ਕਰੇ ਲੋਕਾਂ ਨੂੰ ਸੁਣਾਵੇ ਉਹ ਲੋਕਾਂ ਹੀ ਪ੍ਰਵਾਨਿਤ ਕਰਦੇ ਆ। ਲੇਕਿਨ ਇਹ ਅਲਬੇਲਾ ਜੀ 'ਚ ਬਹੁਤ ਵੱਡੇ ਗੁਣ ਸੀ ਜੀ। ਦੋਸਤੋ ਆਪਣੀ ਜਿਹੜੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਉਹ ਸਰਦਾਰ ਗੁਰਬਖਸ਼ ਸਿੰਘ ਜੀ ਅਲਬੇਲਾ ਸਾਹਿਬ ਦੇ ਪਰਿਵਾਰ ਦੇ ਨਾਲ ਉਹਨਾਂ ਦੀਆਂ ਯਾਦਾਂ ਅਤੇ ਅੱਜ ਜਿਹੜਾ ਆਪਾਂ ਗੱਲਬਾਤ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਉਹਨਾਂ ਦੀ ਜ਼ਿੰਦਗੀ ਦੇ ਬਾਬਤ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਹਨਾਂ ਦੇ ਜੀਵਨ ਦੇ ਬਾਰੇ ਇੱਕ ਨਵੀਂ ਜਿਹੜੀ ਝਾਤ ਪੁਆਈ ਜਾਵੇ। ਸੁਰਜੀਤ ਸਿੰਘ ਜੀ ਇਹ ਵੀ ਸਾਨੂੰ ਪਤਾ ਲੱਗਿਆ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਕਿ ਇੱਕ ਤਾਂ ਉਹ ਖੱਬੇ ਹੱਥ ਨਾਲ ਲਿਖਦੇ ਸੀਗੇ ਇੱਕ ਜਦੋਂ ਲਿਖਦੇ ਸੀ ਪੇਜ 'ਤੇ ਉਹ ਸ਼ੁਰੂ ਤੋਂ ਲੈ ਕੇ ਆਖਰ ਤੱਕ ਲਿਖ ਕੇ ਹੀ ਪ੍ਰਸੰਗ ਜਿਹੜਾ ਉਹ ਆਪਣਾ ਪੂਰਾ ਕਰਦੇ ਤੁਸੀਂ ਦੇਖਦੇ ਰਹਿੰਦੇ ਸੀ ਉਹਨਾਂ ਕਿਵੇਂ ਹੁੰਦਾ ਸੀ ਘਰ ਦਾ ਮਾਹੌਲ ਜਦੋਂ ਲਿਖਣ ਲੱਗ ਗਿਆ ਜਿੱਥੇ ਆ ਕੇ ਉਹਨਾਂ ਨੇ ਜਾਂ ਆਪਦਾ ਨਾਂ ਪਾਉਣਾ ਇੱਧਰੋਂ ਸਰਪੰਚ ਜਸਵੰਤ ਦਵਾਨਾ ਜਾਂ ਉਸਤਾਦ ਜੀ ਦਾ ਨਾਂ ਪਾਉਣਾ ਉੱਥੇ ਆ ਕੇ ਕਲਮ ਚੱਕਣੀਆਂ ਨਾ ਉਹਨਾਂ ਨੇ ਕਿਤੇ ਕੱਟ ਦੇਖਿਆ ਮੈਂ ਹਲਤੇ ਵੀ ਜੇ ਕਈ ਬੰਦੇ ਕਹਿੰਦੇ ਆ ਜਦ ਲਾਈਨ ਗਲਤ ਹੋ ਗਈ ਦੁਬਾਰਾ ਲਿਖ ਲਈ ਕੱਟਤੀ ਜਾਂ ਹੋਰ ਨਾ ਬਸ ਐਨਕ ਲਾ ਕੇ ਜਦੋਂ ਬਹਿ ਗਏ ਚੌਂਕੜੀ ਮਾਰ ਕੇ ਫਿਰ ਉਹਦੀ ਪਾਸੇ ਝਾਕਣਾ ਜਦੋਂ ਸਾਰਾ ਪੂਰਾ ਕਰਤਾ ਮੇਰੇ ਜ਼ਿਆਦਾ ਜੀ ਇੱਕ ਨਿੱਕੀ ਜਿਹੀ ਗੱਲ ਹੈ ਰਾਤ ਨੂੰ ਫੋਨ ਆਇਆ ਜੀ ਇਹ ਬਲਜਿੰਦਰ ਸਿੰਘ ਜੀ ਬਗੀਚੇ ਦਾ ਕਹਿੰਦਾ ਪਾਪਾ ਜੀ ਤੜਕੇ ਸੀ ਪ੍ਰਸੰਗ ਆਉਣਾ ਜੀ ਉਹ ਕਹਿੰਦਾ ਪੁੱਤ ਵੀ ਹੁਣ ਤਾਂ ਮੌਕਾ ਉਹ ਕਹਿੰਦਾ ਜੀ ਫਿਰ ਕਿਵੇਂ ਵੀ ਦੱਸੋ ਜੀ ਕਹਿੰਦਾ ਪੁੱਤ ਮੈਂ ਤੜਕੇ ਪ੍ਰੋਗਰਾਮ 'ਤੇ ਜਾਣਾ ਰਾਤ ਨੂੰ ਲਿਖ ਕੇ 3 ਵਜਦੇ ਨੂੰ ਜੀ ਸਾਰਾ ਪ੍ਰਸੰਗ 3 ਵਜੇ ਸਹੀ ਉਹ ਆ ਗਏ ਸੀ ਘਰ ਅਤੇ ਉਦੋਂ ਲਿਖ ਕੇ ਪੈ ਗਏ ਸੀ ਸਾਨੂੰ ਹਾਕ ਮਾਰ ਕੇ ਜਗਾ ਕੇ ਮੈਨੂੰ ਕਹਿੰਦਾ ਵੀ ਜਦੋਂ ਬਗੀਚਾ ਜੀ ਆਉਣਗੇ ਆ ਉਹਨਾਂ ਨੂੰ ਪ੍ਰਸੰਗ ਪੜਾ ਸਾਰੇ ਦਾ ਸਾਰਾ ਕੈਸਟ ਦਾ ਪ੍ਰਸੰਗ ਜੀ ਜੀ ਦੇਖ ਲਓ ਵੀ 2 ਘੰਟੇ ਜਾਂ 3 ਘੰਟੇ ਸਟੇਜ ਲਾਈ ਹੋ ਉਹਨਾਂ ਪ੍ਰਸੰਗ ਲਿਖ ਕੇ ਉਹ ਕੀਤਾ ਉਹਨਾਂ ਨੇ ਜਦੋਂ ਆਪਾਂ ਉਹਨਾਂ ਦੀਆਂ ਕੈਸਟਾਂ ਦੇ ਵੱਲ ਜਾਂ ਉਹਨਾਂ ਦੇ ਗਾਣਿਆਂ ਦੇ ਵੱਲ ਨਜ਼ਰ ਮਾਰਦੇ ਹਾਂ ਤਾਂ ਸਰਬਣ ਪੁੱਤ ਮਾਂ ਦਾ ਦਿਲ ਅਨੇਕਾਂ ਜਿਹੜੇ ਨਾਂ ਨੇ ਮੇਰੇ ਉਹ ਮਨ ਦੇ ਵਿੱਚ ਜੇਨ 'ਚ ਇੱਕਦਮ ਵਿਚਰ ਜਾਂਦੇ ਆ ਜਦੋਂ ਆਪਾਂ ਵੇਖਦੇ ਹਾਂ ਕਿ ਬਹੁਤ ਸਾਰੀਆਂ ਕੈਸਟਾਂ ਜਿਹੜੀਆਂ ਉਹਨਾਂ ਦੇ ਲੋਕਾਂ ਦੇ ਦਿਲਾਂ 'ਤੇ ਆ ਗਈਆਂ ਸੀ ਜੀ ਤੁਸੀਂ ਕਿਹੜੀਆਂ ਕਿਹੜੀਆਂ ਕੈਸਟਾਂ ਨੂੰ ਉਹਨਾਂ ਦੀਆਂ ਯਾਦਗਾਰੀ ਮੰਨਦੇ ਹੋ
ਜਿਹੜਾ ਹੁੰਦਾ ਜੀ ਮਾਲੀ ਜੀ ਉਹਨੂੰ ਫੁੱਲ ਸਾਰੇ ਪਿਆਰੇ ਲੱਗਦੇ ਪਿਆਰੇ ਲੱਗਦੇ ਸਾਰੇ ਪਿਆਰੇ ਲੱਗਦੇ ਜੀ ਜੀ ਹੁਣ ਮਤਲਬ ਇਹ ਹੈ ਵੀ ਕੈਸਟ ਜਿਹੜੀ ਤੁਸੀਂ ਮਰਜ਼ੀ ਲਾ ਲਓ ਅੱਜ ਵੀ ਮੈਂ ਰਸਤੇ 'ਚ ਤੁਰਿਆ ਆਉਂਦਾ ਸੀਗਾ ਮੈਂ ਜਦੋਂ ਗੱਡੀ 'ਤੇ ਆਇਆ ਤਾਂ ਇੱਕ ਟਰੈਕਟਰ ਨੂੰ ਕ੍ਰੋਸ ਕਰਨ ਲੱਗਿਆ ਜੀ ਟਰੈਕਟਰ ਟਰਾਲੀ ਉਹ ਜਾਂਦਾ ਸੀ ਕੋਈ ਰੇਤੇ ਦੀ ਭਰੀ ਜਾਂਦਾ ਸੀ ਜੀ ਉਹਦੇ ਕੈਸਟ ਚੱਲਦਾ ਗੀਤ ਚੱਲਦਾ ਸੀ ਪੂਰਨ ਮੇਰਾ ਨਾਂ ਦੱਸ ਕੇ ਪੂਰਨ ਮੇਰਾ ਨਾਂ ਪੂਰਨ ਭਗਤ ਵਿੱਚ ਜੀ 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 ਮਤਲਬ ਮੈਨੂੰ ਇੰਝ ਲੱਗਿਆ ਵੀ ਲੋਕ ਸਾਨੂੰ ਅਜੇ ਵੀ ਪਿਆਰ ਕਰਦੇ ਬਿਲਕੁਲ ਟਰੈਕਟਰਾਂ ਦੇ ਬੜੇ ਟਰੈਕਟਰਾਂ ਦੇ ਸੁਣਦੇ ਰਹੇ ਲੋਕਾਂ ਦੇ ਘਰ ਘਰ ਦੇ ਵਿੱਚ ਬਨੇਰਿਆਂ 'ਚ ਅੱਜ ਵੀ ਮੈਂ ਦੇਖਦਾ ਕਈ ਵਾਰੀ ਕੋਈ ਲੋਕ ਤੁਰੇ ਜਾਂਦੇ ਉਹਨਾਂ ਦੇ ਮੋਬਾਈਲਾਂ 'ਤੇ ਰਿੰਗਟੋਨਾਂ ਵੀ ਬਿਲਕੁਲ ਸਾਡੇ ਗੀਤਾਂ ਦੀਆਂ ਲਵਾਈਆਂ ਹੋਈਆਂ ਬਿਲਕੁਲ ਬਾਈ ਜੀ ਜਦੋਂ ਤੁਸੀਂ ਤਿਆਰੀ ਕਰਦੇ ਸੀ ਗੁਰਬਖਸ਼ ਸਿੰਘ ਜੀ ਲਵੇਲਾ ਅਤੇ ਜਸਵੰਤ ਸਿੰਘ ਦਵਾਨਾ ਬਲਦੇਵ ਸਿੰਘ ਬਿੱਲੂ ਤੁਸੀਂ ਆਪਣੀ ਤਿਆਰੀ ਕਿਵੇਂ ਕਰਦੇ ਸੀ ਜਦੋਂ ਕੋਈ ਕੈਸਟ ਲੈ ਕੇ ਆਉਣੀ ਸੀ ਜਾਂ ਕੋਈ ਨਵਾਂ ਰੰਗ ਜਿਹੜਾ ਸੰਗਤ ਦੀ ਝੋਲੀ ਦੇ ਵਿੱਚ ਪਾਉਣਾ ਹੁੰਦਾ ਸੀ ਕਿੱਥੇ ਹੁੰਦਾ ਸੀ ਤੁਹਾਡਾ ਉਹ ਤਿਆਰੀ ਦਾ ਸਮਾਂ ਉਹ ਤਿਆਰੀ ਦਾ ਸਮਾਂ ਇਹ ਸੀਗੇ ਸਾਨੂੰ ਇੱਕ ਚੋਣ ਹੁੰਦੀ ਸੀ ਇੱਕ ਤਾਂ ਸਭ ਤੋਂ ਪਹਿਲਾਂ ਲਵੇਲਾ ਜੀ ਬਹੁਤ ਵੱਡੀ ਇਹ ਖੂਬੀ ਸੀਗੀ ਜੀ ਜਿਸ ਕਲਾਕਾਰ ਕੋਲ ਗੀਤਕਾਰ ਕੋਲ ਗੀਤ ਵਧੀਆ ਨਾ ਜੀ ਪ੍ਰਸੰਗ ਵਧੀਆ ਬਿਲਕੁਲ ਉਹਨੂੰ ਐਪਰੀਸ਼ੀਏਟ ਕਰਨਾ ਅਤੇ ਉਹਦਾ ਗੀਤ ਫੜ ਕੇ ਰਿਕਾਰਡ ਕਰਨਾ ਜੀ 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 ਅਸੀਂ ਬਹੁਤ ਸਾਰੇ ਨਵੇਂ ਰਾਈਟਰ ਵੀ ਰਿਕਾਰਡ ਕਰੇ ਹਾਲਾਂਕਿ ਇੱਕ ਕੈਸਟ ਐਸੀ ਆ ਮੈਂ ਉਹ ਰਾਈਟਰ ਨੂੰ ਅੱਜ ਤੱਕ ਮਿਲਿਆ ਹੀ ਨਹੀਂ ਅਤੇ ਗੀਤ ਇੰਨੇ ਵਧੀਆ ਸੀ ਉਹਦੇ ਰਿਕਾਰਡ ਕੀਤੇ ਸੀ ਅਤੇ ਉਹ ਜੋ ਸਾਰੇ ਸਾਨੂੰ ਪ੍ਰਸੰਗ ਮਿਲ ਜਾਂਦਾ ਸੀ ਗੀਤ ਮਿਲ ਜਾਂਦਾ ਸੀ ਉਹਨਾਂ ਨੇ ਮੈਨੂੰ ਫੋਨ ਕਰ ਦੇਣਾ ਵੀ ਆ ਕੇ ਆ ਗੀਤ ਲੈ ਕੇ ਜਾ ਮੈਂ ਇੱਥੇ ਗੱਲ ਰੋਕ ਕੇ ਦੁਬਾਰੇ ਦੱਸਦਾ ਵੀ ਸਾਡਾ ਆਪਸ ਵਿੱਚ ਇੰਨਾ ਪਿਆਰ ਸੀ ਹਾਲਾਂਕਿ ਮੇਰਾ ਤੇ ਅਲਬੇਲਾ ਜੀ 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 ਜੇ ਉਹਨੇ ਕੋਈ ਚੀਜ਼ ਵਧੀਆ ਖਾਣ ਲਈ ਬਣਾ ਲਈ ਜਾਂ ਅਚਾਰ ਵੀ ਪਾ ਲਿਆ ਜੀ ਜਾਂ ਕੋਈ ਸਬਜ਼ੀ ਵਧੀਆ ਬਣ ਗਈ ਮੈਨੂੰ ਜਦੀ ਫੋਨ ਕਰਨਾ ਵੀ ਐਂ ਕਰਨ ਜਾਂ ਤਾਂ ਮੈਂ ਆਉਣਾ ਨਹੀਂ ਤੂੰ ਆ ਜਾ ਫਿਰ ਸਾਡਾ ਆਪਸ ਵਿੱਚ ਇੰਨਾ ਬਣ ਗਿਆ ਸੀ ਜਾਂ ਉਹਨਾਂ ਨੇ ਮੇਰੇ ਕੋਲ ਆਉਣ ਜਾਣਾ ਜਾਂ ਮੈਂ ਉਹਨਾਂ ਕੋਲ ਜੀ ਜੀ ਅਕਸਰ ਅਸੀਂ ਤਕਰੀਬਨ ਦਿਹਾੜੀ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਫੋਨ ਵੀ ਕਰਨਾ ਜੀ ਜੀ ਨਹੀਂ ਤਾਂ ਇਕੱਠੇ ਰਹਿਣਾ ਹੁੰਦਾ ਸੀਗਾ ਬਿਲਕੁਲ ਉਹਨਾਂ ਨੇ ਸਾਨੂੰ ਜੋ ਗੀਤ ਪ੍ਰਸੰਗ ਦੇ ਦੇਣਾ ਕੋਈ ਵੀ ਆ ਲੈ ਪ੍ਰਧਾਨ ਜੀ ਕੋਲ ਲੈ ਜਾ ਜੀ ਜਿਹੜੇ ਸਤਿਕਾਰ ਜੋ ਬਲਦੇਵ ਸਿੰਘ ਬਿੱਲੂ ਜੀ ਹੈ ਨਾ ਜਾਗਪੁਰ ਵਾਲੇ ਉਸਤਾਦ ਜੀ ਮੇਰੇ ਜੀ ਉਹਨਾਂ ਕੋਲ ਲੈ ਜਾ ਅਸੀਂ ਕਦੇ ਬਿੱਲੂ ਸਾਹਿਬ ਨੂੰ ਤਕਲੀਫ ਨਹੀਂ ਆਉਣ ਦਿੱਤੀ ਵੀ ਉਹ ਸਾਡੇ ਕੋਲ ਆਉਣ ਪਹੁੰਚਦੇ ਸੀ ਅਸੀਂ ਇਹਨਾਂ ਨੇ ਕਹਿਣਾ ਤੂੰ ਜਾ ਜਾਂ ਆਪਾਂ ਦੋਨੇ ਚੱਲਦੇ ਅਸੀਂ ਦੋਨਾਂ ਨੇ ਉੱਥੇ ਨੂੰ ਜਾਣਾ ਬਸ ਅਸੀਂ ਉਹਦੀ ਜਿਹੜੀ ਟਿਊਨ ਹੁੰਦੀ ਸੀਗੀ ਤਰਜ਼ ਬਣਾ ਲੈਣੀ ਬਸ ਇੱਕ ਵਾਰੀ ਇਹ ਪੜਿਆ ਤੇ ਗੁਣ ਗਾਇਨ ਜਿਹਾ ਕੀਤਾ ਹੋ ਗਈ ਕੀ ਬਾਤ ਹੈ ਉਹਦੀ ਸਾਡੀ ਰਹੱਸਲ ਇਹ ਸੀ ਵੈਸੇ ਕੋਈ ਨਵੇਂ ਰੰਗ ਪਾ ਲਈ ਲੇਕਿਨ ਉਸਤਾਦ ਜੀ ਤਾਂ ਬਹੁਤ ਵੱਡੇ ਮਹਾਨ ਸ਼ਖਸੀਅਤ ਹੈ ਬਲਦੇਵ ਸਿੰਘ ਬਿੱਲੂ ਜੀ ਅੱਜ ਸਾਡੇ ਢਾਡੀ ਜਗ ਦੇ ਉਹ ਪਤਾਮਾ ਨੇ ਬਲਦੇਵ ਸਿੰਘ ਬਿੱਲੂ ਜੀ ਬਾਰੇ ਥੋੜ੍ਹਾ ਜਿਹਾ ਦੱਸੋ ਕਿਉਂਕਿ ਉਹ ਤੁਹਾਡੇ ਨਾਲ ਧੁਰਾ ਰਹੇ ਨੇ ਅੱਜ ਕੱਲ੍ਹ ਕਿੱਥੇ ਰਹਿ ਰਹੇ ਨੇ ਕਿਹੋ ਜਿਹਾ ਜੀਵਨ ਬਿਤਾ ਰਹੇ ਬਲਦੇਵ ਸਿੰਘ ਬਿੱਲੂ ਜੀ ਉਹ ਅੱਜ ਕੱਲ੍ਹ ਅਮੈਰੀਕਾ ਰਹਿ ਰਹੇ ਨੇ ਜੀ ਅਮੈਰੀਕਾ ਉਹ ਬਹੁਤ ਵਧੀਆ ਇੱਕ ਫੀਨਿਕਸ ਸ਼ਹਿਰ ਹੈ ਐਰੀਜ਼ੋਨਾ ਸਟੇਟ ਦੇ ਵਿੱਚ ਪੈਂਦਾ ਉੱਥੇ ਰਹਿ ਰਹੇ ਨੇ ਉੱਤੇ ਬਹੁਤ ਵਧੀਆ ਜੀਵਨ ਵਿਚਰ ਕਰ ਰਹੇ ਨੇ ਲੇਕਿਨ ਮਿਸ ਮਿਸ ਅਲਵੇਲਾ ਜੀ ਬਿਲਕੁਲ ਅਤੇ ਸਮੁੱਚੇ ਜਥੇ ਨੂੰ ਹੁਣ ਵੀ ਜਦੋਂ ਗੱਲ ਕਰਦੇ ਆ ਅਤੇ ਮਤਲਬ ਉਹਨਾਂ ਦੇ ਗਲ ਵਿੱਚ ਜਿਹੜਾ ਕਲੇਡੂ ਫੁੱਲਿਆ ਹੁੰਦਾ ਗੱਲ ਕਰਦੇ ਸਨ ਜਦੋਂ ਵੀ ਕੋਈ ਗੀਤ ਦੀ ਗੱਲ ਚੱਲੀ ਉਹਨਾਂ ਦਿਨਾਂ ਨੂੰ ਚੇਤੇ ਕਰਦੇ ਹਾਂਜੀ ਅਲਵੇਲਾ ਉਹਨਾਂ ਨੇ ਯਾਦ ਆਉਂਦਾ ਜੀ ਇੱਕ ਗੀਤ ਸੀਗਾ ਅਲਵੇਲਾ ਜੀ ਨੇ ਲਿਖਿਆ ਜੀ ਗਲੀਆਂ ਨੇ ਰੋਣਾ ਨਾਲੇ ਕੱਖ ਰੋਣਗੇ ਬਿੱਲੂ ਅਲਬੇਲਾ ਜਦੋਂ ਵੱਖ ਹੋਣਗੇ ਕੀ ਬਾਤ ਲੱਭਦਾ ਦੀਵਾਨੇ ਰੱਬ ਦਿਲਦਾਰ ਚੋਂ ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ ਇਹ ਸੱਚ ਲਿਖਤਾ ਜੀ ਦੇਖ ਲਓ ਅੱਜ ਰੋਂਦੀ ਵੀ ਹੈ ਦੁਨੀਆ ਵੱਖ ਹੋ ਗਏ ਨਹੀਂ ਉਹਨੇ ਜਿਹੜਾ ਫੋਨ ਕਰਨਾ ਫਲਾ ਸੁਣਾਉਣਾ ਜੀ ਨਾ ਲਫ਼ਜ਼ ਫੋਨ ਪਹਿਲਾਂ ਜ਼ਰੂਰ ਸੁਣਾਉਣਾ ਨਾ ਕੀ ਬਾਤ ਅੱਜ ਦੇਖੋ ਵਾਕਈ ਰੋਂਦੇ ਗੀਤ ਸੀਗੇ ਜਦੋਂ ਵੀ ਉਹ ਲਿਖਦੇ ਸੀ ਨਾ ਮਤਲਬ ਉਹਨਾਂ ਦੇ ਗੀਤ ਵਿੱਚ ਉਹਨਾਂ ਦੇ ਸ਼ਬਦਾਂ ਵਿੱਚ ਰਹੱਸ ਹੁੰਦਾ ਸੀ ਜੀ ਵੱਖਰਾ ਡਿਫਰੈਂਟ ਹੁੰਦਾ ਸੀਗਾ ਉਹਨਾਂ ਨੇ ਜਦੋਂ ਵੀ ਕੋਈ ਚੀਜ਼ ਲਿਖਣੀ ਜੇ ਹੋਣੀ ਦਾ ਗੀਤ ਲਿਖਿਆ ਤਾਂ ਹੋਣੀ 'ਤੇ ਲਿਖਿਆ ਵੀ ਹੋਣੀ ਕੀ ਕਰ ਸਕਦੀ ਕੀ ਕਰ ਸਕਦੀ ਹੈ ਉਹਨੂੰ ਦ੍ਰਿਸ਼ ਨੂੰ ਬਣਾਉਣਾ ਦ੍ਰਿਸ਼ ਨੂੰ ਲਿਆਉਣਾ ਜੇ ਕਿਸੇ 'ਤੇ ਹੋਣੀ ਭਾਵੀ ਬੀਤ ਗਈ ਤਾਂ ਬੀਤੀ ਹੋਈ ਭਾਵੀ ਦਾ ਦ੍ਰਿਸ਼ ਲਿਆਉਣਾ ਵੱਖਰਾ ਉਹਦਾ ਦਰਦ ਪੇਸ਼ ਕਰਨਾ ਉਹਦਾ ਦਰਦ ਪੇਸ਼ ਕਰਨਾ ਜਦੋਂ ਵੀ ਉਹਨਾਂ ਨੇ ਜੇ ਇੱਕ 'ਤੇ ਹਾਸ ਰਸ ਲਿਖਣਾ ਹਾਸ ਰਸ ਲਿਖਣਾ ਉਹ ਵੀ ਐਸਾ ਲਿਖਣਾ ਕਮਾਲ ਦਾ ਮਤਲਬ ਹੱਸ ਹੱਸ ਕੇ ਲੋਕਾਂ ਨੂੰ ਹਸਾਉਣਾ ਆਪ ਹੱਸਣਾ ਬਹੁਤ ਮਤਲਬ ਉਹਨਾਂ 'ਚ ਸਾਰੇ ਜਿਹੜੇ ਗੁਣ ਹੁੰਦੇ ਆ ਇਹ ਸਾਡੇ 'ਚ ਕਲਾਕਾਰੀ ਦੇ ਉਹਨਾਂ ਵਿੱਚ ਸੀਗੇ ਰਸ ਕਹਿੰਦੇ ਨੌ ਰਸ ਜਿਹੜੇ ਨੌ ਰਸ ਆ ਨੌ ਰਸਾਂ ਵਿੱਚੋਂ ਭਰਪੂਰ ਅਲਬੇਲਾ ਜੀ ਸੀ ਜਿਹਨਾਂ ਨੂੰ ਰੋਂਦਿਆਂ ਨੂੰ ਹਸਾਉਣਾ ਆਉਂਦਾ ਸੀ ਹਸਾਉਂਦਿਆਂ ਨੂੰ ਰੋਣਾ ਆਉਂਦਾ ਦਰਦ ਭਰ ਦਿੰਦੇ ਸੀ ਉਹਨਾਂ 'ਚ ਕਲਾਕਾਰੀ ਸੀ ਬਿਲਕੁਲ ਅੱਛਾ ਬਾਈ ਜੀ ਜਿਹੜੀ ਸਭ ਤੋਂ ਵੱਡੀ ਪਹਿਚਾਣ ਸੀ ਉਹਨਾਂ ਦੀ ਉਹ ਇੱਕ ਆਵਾਜ਼ ਵੀ ਸੀ ਅਲਵੇਲਾ ਸਾਹਿਬ ਦੀ ਆਵਾਜ਼ ਨੂੰ ਕੋਈ ਦੂਰੋਂ ਲੱਗਿਆ ਸੁਣ ਲੈਂਦਾ ਸੀ ਤਾਂ ਪਤਾ ਲੱਗ ਜਾਂਦਾ ਸੀ ਗੁਰਬਖਸ਼ ਸਿੰਘ ਅਲਵੇਲੇ ਦਾ ਜਥਾਕਾਰ ਆ ਆਵਾਜ਼ ਲਈ ਕੀ ਕਰਦੇ ਸੀ ਉਹ ਕੋਈ ਖਾਸ ਉਹਨਾਂ ਦਾ ਸੀਗਾ ਪਰਹੇਜ ਜਾਂ ਕੁਛ ਤਿਆਰੀ ਹੋਈ ਇੱਦਾਂ ਇਹ ਉਹ ਖੱਟਾ ਤਲਿਆ ਵਾ ਖੱਟੀ ਚੀਜ਼ ਜਾਂ ਤਲੀ ਵੀ ਚੀਜ਼ ਅਸੀਂ ਸਾਡਾ ਜੱਥਾ ਵੀ ਕੋਈ ਅੱਜ ਵੀ ਨਹੀਂ ਖਾਂਦੇ ਰਹਿੰਦੇ ਅੱਛਾ ਖੱਟੀ ਹੋਈ ਚੀਜ਼ ਤਲੀ ਹੋਈ ਚੀਜ਼
ਨਾ ਬਹੁਤ ਹੀ ਗਰਮ ਨਾ ਬਹੁਤ ਹੀ ਠੰਡੀ। ਜਿੰਨੇ ਸਾਡਾ ਸਾਡੇ ਬੱਚੇ ਆ ਗਏ ਭੁਪਿੰਦਰ ਸੌਰ ਹੋਣੀ, ਜਰਨੈਲ ਸਿੰਘ ਰਾਈਆ ਹੋਣੀ ਬੈਠੇ ਨੇ ਸਾਰੇ, ਸਹਿਜਪਾਲ ਸਿੰਘ ਹੋਣੀ, ਜਿੰਨੇ ਸਾਰੇ ਬੈਠੇ ਨੇ ਮਿੱਤਰ ਸਾਡੇ, ਅੱਜ ਵੀ ਸਾਡੇ ਖਾਣ ਤੋਂ ਪਹਿਰੇਜ਼ ਆ। ਅੱਛਾ, ਬਹੁਤ ਪਰਹੇਜ਼ ਰੱਖਦੇ ਮਤਲਬ ਉਸ ਹਿਸਾਬ ਨੇ ਖਾਣਾ। ਅਲਵੇਲਾ ਜੀ ਦਾ ਨਾਂ ਹੀ ਤਾਂ ਹੀ ਨਾ, ਸਾਦਾ ਜੀਵਨ, ਸਾਦਾ ਹੀ ਰਹਿਣਾ, ਸਾਦਾ ਹੀ ਪਹਿਰਨਾ, ਸਾਦਾ ਹੀ ਖਾਣਾ, ਸਾਦਾ ਲੋਕਾਂ 'ਚ ਵਿਚਰਨਾ। ਅਤੇ ਇਹ ਨਹੀਂ ਸੀ ਵੀ ਮੈਂ ਅਲਵੇਲਾ ਅਤੇ ਇਹ ਨਹੀਂ ਪਤਾ ਸਾਈਕਲ 'ਤੇ ਤੁਰੇ ਜਾਣ, ਅੱਛਾ ਇਹ ਨਹੀਂ ਪਤਾ ਤੁਰ ਕੇ ਤੁਰੇ ਜਾਣ, ਕੋਈ ਮਤਲਬ ਇਹਨਾਂ ਗੱਲਾਂ ਨਾਲ ਜੀ ਲੋਕਾਂ 'ਚ ਰਹੇ। ਅੱਛਾ, ਜਿਸ ਤਰ੍ਹਾਂ ਉਹ ਇੰਨਾ ਲਿਖਦੇ ਸੀ, ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ ਕਿ ਉਹ ਜਦੋਂ ਲਿਖਣ ਲੱਗ ਜਾਂਦੇ ਸੀ ਤਾਂ ਆਖਰ ਤੱਕ ਲਿਖ ਕੇ ਹੀ ਹਟਦੇ ਸੀਗੇ, ਪੜ੍ਹਨ ਦਾ ਕਿਵੇਂ ਸੀ ਉਹਨਾਂ ਦਾ, ਕਿੰਨਾ ਕੁ ਪੜ੍ਹਦੇ ਸੀਗੇ? ਮੈਂ ਜੀ ਉਹਨਾਂ ਨੂੰ ਜਦੋਂ ਵੀ ਦੇਖਿਆ ਮਤਲਬ ਕੁਝ ਟਾਈਮ ਸਾਡੇ ਨਾਲ ਗੁਜ਼ਾਰਦੇ ਸੀ ਜਦੋਂ ਹੱਸਣਾ ਖੇਡਣਾ ਹੁੰਦਾ ਸੀ ਜੀ, ਨਹੀਂ ਜ਼ਿਆਦਾ ਉਹਨਾਂ ਕਿਤਾਬ 'ਚ ਰੁਝਾਨ ਸੀ। ਜਿਵੇਂ ਅਸੀਂ ਕਿਸੇ ਜਾਣਾ ਪ੍ਰੋਗਰਾਮ 'ਤੇ ਜਾਣਾ ਕੋਈ ਲੰਬਾ ਪੈਂਦਾ ਤਾਂ ਕਿਤਾਬਾਂ ਉਹਨਾਂ ਕੋਲ ਪੰਜ ਚਾਰ ਕਿਤਾਬਾਂ ਹੱਥ 'ਚ ਹੀ ਹੁੰਦੀਆਂ। ਅੱਛਾ, ਪੜ੍ਹਦੇ ਹੀ ਜਾਣਾ, ਅਖਬਾਰ ਦੇ ਬਹੁਤ ਸ਼ੌਕੀਨ ਸੀ, ਚਾਰੇ ਪੰਜੇ ਅਖਬਾਰ ਲੈ ਕੇ ਉਹਨਾਂ ਨੇ ਪੜ੍ਹਨੇ ਪਹਿਲਾਂ ਫਿਰ ਕਿਤਾਬਾਂ ਨਾਲ। ਫਿਰ ਇਹ ਨਹੀਂ ਹੈ ਵੀ ਇੱਕ ਕਿਤਾਬ ਪੜ੍ਹ ਲਈ ਫਿਰ ਕਿਤਾਬਾਂ ਦਾ ਡਿਸਕਸ ਕਰਨਾ, ਕਿਸੇ ਨਾਲ ਤਰੀਕ ਨਹੀਂ ਮਿਲਦੀ, ਕਿਸੇ ਨਾਲ ਦਿਨ ਨਹੀਂ ਮਿਲਦਾ। ਕਦੇ ਤੁਸੀਂ ਕੈਸਟਾਂ ਵਿੱਚ ਸੁਣੋਗੇ ਉਹਨਾਂ ਦੀ ਜਿਹੜੀ ਤਰੀਕ ਕਹੀ ਹੋਊਗੀ, ਲੇਕਿਨ ਇਤਿਹਾਸ ਵਿੱਚ ਸੱਚਾਈ ਉਹੀ ਦਿਓ ਜੀ, ਇਤਿਹਾਸ ਦੀ ਸੱਚਾਈ ਉਹਨੇ ਦੇਣੀ। ਇੰਨੀਆਂ ਕਿਤਾਬਾਂ ਪੜ੍ਹੀਆਂ ਮਤਲਬ ਲਾਇਬ੍ਰੇਰੀ ਸੀ ਉਹਨਾਂ ਦੀ ਬਹੁਤ ਵੱਡੀ ਜੀ, ਆਪਣੀ ਕਿਤਾਬਾਂ ਦੇ ਨਾਲ ਉਹਨੇ ਕੰਪੀਟੀਸ਼ਨ ਕਰਨਾ ਵੀ ਕਿਹੜੀ ਕਿਤਾਬ ਕੀ ਕਹਿੰਦੀ ਹੈ, ਕਿਹੜੀ ਕਿਤਾਬ ਕੀ ਕਹਿੰਦੀ ਹੈ। ਇਤਿਹਾਸ ਦੇ ਵਿੱਚ ਮਤਲਬ ਤਰੋੜ ਮਰੋੜ ਨਹੀਂ ਆਉਂਦੇ, ਮਤਲਬ ਪੂਰੇ ਸਹੀ ਅਤੇ ਤੱਥ ਜਿਹੜੇ ਉਹੀ ਪੇਸ਼ ਕਰਨੇ, ਜਿਹੜੇ ਤੱਥ ਲੋਕਾਂ ਦੇ ਗੁਰਮਤਿ ਅਤੇ ਗੁਰਬਾਣੀ ਦੀ ਕਸਵੱਟੀ 'ਤੇ ਉੱਤਰਨ ਵਾਲੇ ਉਹਨਾਂ ਨੇ ਜਿਹੜੇ ਤੱਥ ਆ ਉਹ ਪੇਸ਼ ਕੀਤੇ। ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਉਹ ਪੜ੍ਹਦੇ ਵੀ ਬਹੁਤ ਸੀ, ਲਿਖਣ ਦਾ ਸਮਾਂ ਵੀ ਸੀ ਉਹਨਾਂ ਦੇ, ਗਾਉਣ ਦਾ ਵੀ ਸੀ, ਮਿੱਤਰਾਂ ਨੂੰ ਮਿਲਣ ਦਾ ਵੀ ਸੀ, ਮੈਨੂੰ ਇਹ ਵੀ ਪਤਾ ਲੱਗਿਆ ਵੀ ਪਰਿਵਾਰ ਦੇ ਵਿੱਚ ਉਹ ਜਾਨਵਰਾਂ ਨਾਲ ਵੀ ਬੜਾ ਪਿਆਰ ਸੀ, ਹੋਰ ਨਿੱਕੇ ਨਿੱਕੇ ਸ਼ੌਂਕ ਜਿਹੜੇ ਉਹਨਾਂ ਨੇ ਪਾਲੇ ਹੋਏ ਬਹੁਤ ਸੀਗੇ ਜੀ। ਮਤਲਬ ਉਹਨਾਂ ਇੱਕ ਤਾਂ ਹੀ ਤਾਂ ਅਲਵੇਲਾ ਵੱਖਰਾ ਨਾ ਦੁਨੀਆ ਤੋਂ ਨੌ ਸੀ ਅਲਵੇਲਾ, ਉਹਨੇ ਘਰ ਵਿੱਚ ਕੁੱਲ ਜਾਨਵਰ ਲਿਆ ਕੇ ਰੱਖੇ। ਅੱਛਾ, ਜਦੋਂ ਅਸੀਂ ਕਿਤੇ ਬਾਹਰ ਪ੍ਰੋਗਰਾਮ 'ਤੇ ਜਾਣਾ ਵਾਪਸ ਆਉਣਾ ਅਤੇ ਜਾਨਵਰਾਂ ਨੂੰ ਪਹਿਲਾਂ ਜਾਨਵਰਾਂ 'ਚ ਜਾਣਾ, ਜਾਨਵਰਾਂ ਨੇ ਭੱਜ ਭੱਜ ਕੇ ਉਹਦੇ ਆਪਦੇ ਕੋਲੋਂ ਆ ਕੇ ਮੁੜੀ ਜਾਣਾ। ਅੱਛਾ, ਮਤਲਬ ਜਾਨਵਰਾਂ ਨਾਲ ਇੰਨਾ ਪਿਆਰ ਸੀ, ਕੁੱਲ ਜਾਨਵਰ ਰੱਖਿਆ ਉਹਨਾਂ ਨੇ ਅਤੇ ਜਾਨਵਰਾਂ ਨੂੰ ਪਿਆਰ ਵੀ ਕਰਨਾ ਜੀ। ਇਹ ਮੇਰੇ ਚਾਚਾ ਜੀ ਹੋਣੀ ਆ ਗੁਰਜੰਟ ਸਿੰਘ, ਭੋਲਾ ਸਿੰਘ, ਸਰਜੀਤ ਸਿੰਘ, ਦਿਲਬਰ ਜੀ ਬੈਠੇ ਨੇ ਉਸਤਾਦ ਜੀ, ਇਹ ਸਾਰਿਆਂ ਨੂੰ ਕਹਿਣਾ ਵੀ ਤੁਸੀਂ ਆ ਜਾਨਵਰਾਂ ਦਾ ਮੇਰੇ ਨਾਲੋਂ ਵੱਧ ਧਿਆਨ ਰੱਖੋ। ਅਤੇ ਜਾਨਵਰ ਵੀ ਮਤਲਬ ਐਂ ਰੱਖਦਾ ਸੀ ਵੀ ਪਰਿਵਾਰਕ ਇੱਕ ਸਾਡਾ ਰਿਸ਼ਤਾ ਬਣ ਗਿਆ ਇਹਨਾਂ ਨੂੰ। ਜਦੋਂ ਬਿੱਟੂ ਜੀ ਕਨੇਡਾ ਹੁੰਦੇ ਸੀ ਉਹਨਾਂ ਨੇ ਫੋਨ ਕਰਨਾ ਸਾਨੂੰ, ਫੋਨ 'ਤੇ ਪਹਿਲਾਂ ਜਾਨਵਰਾਂ ਬਾਰੇ ਪੁੱਛਿਆ। ਅੱਛਾ, ਉਹ ਕਿਵੇਂ ਹੈ, ਉਹਨਾਂ ਦੀ ਗੌਰ ਹੈ, ਉਹ ਹੈ ਇੱਕ ਜਾਨਵਰ ਪਤਾ ਨਹੀਂ ਜੀ, ਜਿਵੇਂ ਕੋਈ ਮਾਲਕ ਨੂੰ ਹੁੰਦਾ ਹੈ ਗੱਡੀ ਕਿਸੇ ਦੀ ਆ ਜਾਣੀ, ਸਾਡੇ ਘਰੋਂ ਜਾਨਵਰ ਨਹੀਂ ਸੀ ਬਾਹਰ ਆਉਂਦਾ। ਅੱਛਾ, ਜਦੋਂ ਗੱਡੀ ਉਹਨਾਂ ਦੀ ਆ ਗਈ ਉਦੋਂ ਬਾਹਰ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਗੱਡੀ ਸਾਡੀ ਆਈ ਹੈ, ਹੋਰ ਗੱਡੀ ਨਹੀਂ ਆਈ ਕੋਈ, ਜੇ ਬਗਾਨੇ ਦੀ ਗੱਡੀ ਆਈ ਵੀ ਬਾਹਰ ਸਾਡਾ ਜਾਨਵਰ ਨਹੀਂ ਗਿਆ, ਤਾਂ ਹੀ ਨਹੀਂ ਗਿਆ ਉਹਨਾਂ ਦੇ ਨਾਲ ਹੀ, ਭਾਵੇਂ ਕੁੱਤਾ ਹੈ, ਭਾਵੇਂ ਬਿੱਲੀ ਹੈ, ਭਾਵੇਂ ਕਬੂਤਰ ਹੈ, ਭਾਵੇਂ ਕੋਈ ਦੂਜੇ ਈਤੇ ਆ ਅਤੇ ਈਮੂ ਆ ਜਾਂ ਜਿਹੜੇ ਜਾਨਵਰ ਲਿਆਉਂਦੇ, ਇਹ ਨਹੀਂ ਹੈਗਾ ਵੀ ਉਹਨਾਂ ਨੇ ਦੇਖਣਾ ਵੀ ਜੇ ਕੁੱਤਾ ਬਾਹਰ ਹੈਗਾ ਗੱਡੀ ਅਲਵੇ ਲਾਈ ਦੀ ਆ ਗਈ। ਅੱਛਾ, ਇੰਨੀ ਮਤਲਬ ਨਹੀਂ ਅੰਦਰ ਜੀ ਜੀ। ਅੱਛਾ ਸਰਜੀਤ ਸਿੰਘ ਜੀ, ਜਿਸ ਤਰ੍ਹਾਂ ਉਹਨਾਂ ਦਾ ਜਿਹੜਾ ਜਦੋਂ ਪਰਿਵਾਰ ਦੀ ਗੱਲ ਕਰਦੇ ਹਾਂ ਆਪਾਂ, ਤੁਸੀਂ ਭਰਾ ਬੈਠੇ ਹੋ ਸਾਰੇ ਪਰਿਵਾਰ ਦੇ ਵਿੱਚ, ਉਹਨਾਂ ਦੇ ਖੁਦ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਤੋਂ ਇਲਾਵਾ ਕੌਣ ਕੌਣ ਸੀ? ਉਹਨਾਂ ਦੇ ਦੋ ਬੇਟੀਆਂ ਸੀਗੀਆਂ ਜੀ, ਜੋ ਦੋਨੇ ਸਾਦੀ ਸੁਦਾ ਜੀ, ਵੱਡੀ ਗੁੱਡੀ ਬੱਚਾ ਮੁੰਡਾ, ਗੁੱਡੀ ਵਿਆਹੁਣ ਵਾਲੀ ਹੋਈ ਵੀ ਹੈ ਸਾਡੀ ਦੋਹਤੀ, ਛੋਟੀ ਗੁੱਡੀ ਕੋਲ ਗੁੱਡੀ ਸੀ, ਉਹਦੇ ਘਰਾਂ ਵਾਲਾ ਗੁਜ਼ਰ ਗਿਆ ਸੀ ਜੀ, ਅਤੇ ਵੱਡੀ ਗੁੱਡੀ ਵੀ ਆਪਦਾ ਵਧੀਆ, ਛੋਟੀ ਗੁੱਡੀ ਬੜਿੰਗ ਵਿਆਹੀ ਸੀ ਜਿੱਥੋਂ ਰਾਜਾ ਬੜਿੰਗ ਹੈ ਉੱਥੇ, ਵੱਡੀ ਗੁੱਡੀ ਝੱਖੜ ਵਾਲੇ ਸੀ, ਉਹਨਾਂ ਦੇ ਧਰਮ ਪਤਨੀ ਸਾਡੀ ਭਰਜਾਈ ਜੀ ਹਰਜੀਤ ਕੌਰ, ਉਹ ਵੀ ਦੁਨੀਆਂ ਦੇ ਵਿੱਚ ਅੱਜ ਨਹੀਂ ਰਹੇ ਜੀ। ਹਾਂਜੀ, ਜਿਸ ਤਰ੍ਹਾਂ ਬਾਈ ਜੀ ਆਪਾਂ ਗੱਲਾਂ ਬਾਤਾਂ ਉਹਨਾਂ ਦੇ ਜੀਵਨ ਬਾਰੇ ਕਰ ਰਹੇ ਹਾਂ, ਮੇਰੇ ਮਨ ਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਜਦੋਂ ਕਿਸੇ ਵੱਡੇ ਮੁਕਾਮ 'ਤੇ ਹੁੰਦੇ ਹਾਂ ਉਸ ਵਕਤ ਕਿਤੇ ਨਾ ਕਿਤੇ ਬਹੁਤ ਸਾਰੀਆਂ ਪਾਰਟੀਆਂ ਟੁੱਟ ਜਾਂਦੀਆਂ ਨੇ, ਬੜੇ ਜਿਹੜੇ ਆਪਸ ਦੇ ਵਿੱਚ ਭਰਾ ਵਾਂਗੂ ਵਿਚਰਨ ਵਾਲੇ ਜਿਹੜੇ ਉਹ ਜਥੇ ਆ ਉਹ ਕਿਤੇ ਨਾ ਕਿਤੇ ਆਪਣਾ ਜਿਹੜਾ ਆਪਣਾ ਆਪ ਗਵਾ ਬੈਠਦੇ ਨੇ। ਤੁਹਾਡੇ ਵਿੱਚ ਤਾਂ ਨਹੀਂ ਕਦੇ ਕੋਈ ਅਜਿਹਾ ਸਮਾਂ ਆਇਆ ਸੀ ਵੀ ਜਦੋਂ ਲੱਗਿਆ ਹੋਵੇ ਯਾਰ ਅਲਵੇਲਾ ਸਾਹਿਬ ਸਾਡੇ ਨਾਲ ਫਰਕ ਰੱਖ ਰਹੇ ਨੇ, ਜਾਂ ਕਿਤੇ ਨਾ ਕਿਤੇ ਲੱਗਦਾ ਵੀ ਯਾਰ ਜਸਵੰਤ ਸਿਆਂ ਅੱਜ ਮਨ ਟੁੱਟ ਗਿਆ? ਨਹੀਂ, ਅਲਵੇਲਾ ਜੀ ਦਾ ਇੱਕ ਨਾਂ ਵੀ ਅਲਵੇਲਾ ਵੱਖਰਾ, ਮੈਂ ਵਾਰ ਵਾਰ ਰਿਪੀਟ ਕਰ ਰਿਹਾ, ਲੇਕਿਨ ਇਹ ਗੱਲਾਂ ਕਰਕੇ ਆ ਕੇ ਨਾ ਕਦੇ ਇਹੀ ਜੀ ਗੱਲ ਨਹੀਂ ਆਈ ਸਾਡੇ ਜਥੇ 'ਚ, ਭਾਵੇਂ ਸਰੰਗੀ ਵਾਲਾ ਸਾਡੇ ਨਾਲ ਹੁੰਦਾ, ਪਰ ਜਿਹੜਾ ਸਾਡਾ ਤਿੰਨਾਂ ਦਾ ਸੁਮੇਲ ਸੀ ਨਾ ਜੀ ਜੀ, ਤਿੰਨਾਂ 'ਚ ਸਾਡੇ ਕੋਈ ਤਰੇੜ ਨਹੀਂ ਆਈ, ਇੱਕ ਅਸੀਂ ਤਿੰਨੇ ਇਹ ਸਮਝ ਰੱਖਦੇ ਵੀ ਸਾਨੂੰ ਚੌਥਾ ਬੰਦਾ ਕਹਿ ਕੀ ਜਾਵੇ, ਬਾਹਰ ਜਾ ਕੇ ਅਲਵੇਲਾ ਜੀ ਦੀ ਮੈਂ ਸਿਫਤ ਕਰਾਂ, ਹੈ ਨਾ, ਜੇ ਬਾਹਰ ਜਾ ਕੇ ਮੈਂ ਉਹਨਾਂ ਦੀ ਮਤਲਬ ਕੁਤਾਹੀ ਕਰਦਾ ਕੁਛ ਉਹਨਾਂ ਦੇ ਖਿਲਾਫ ਕਹਿਣਾ,
लेकिन साडा प्यार हर मिल जी बिल्कुल साडा तिन्ना दा इन्ना प्यार सी आपस विच सानू कोई कुछ कही जावे कोई मर्जी कुछ कही जावे असी किसी दी गल दा असर ही नहीं करदे तिन्ने जाने जी ਭਾਵੇਂ ਬਿੱਲੂ ਜੀ ਉਸਤਾਦ ਜੀ ਹੈ ਮਾਸਟਰ ਜੀ ਅਲਵੇਲਾ ਸਾਹਿਬ ਸੀ ਭਾਵੇਂ ਦਾਸ ਹੈ ਜੀ ਸਾਡਾ ਤਿੰਨਾਂ ਦਾ ਇਸ ਵੀ ਜੇ ਸਾਨੂੰ ਜਾਂ ਸਾਨੂੰ ਕਹੋ ਜਿਹੜਾ ਕਹਿੰਦੇ ਸਾਡੇ ਤਿੰਨਾਂ 'ਚ ਫਰਕ ਨਹੀਂ ਸੀਗਾ ਬਿਲਕੁਲ ਨਾ ਪੈਸੇ ਪੱਖੋਂ ਨਾ ਸਾਡੇ ਪਿਆਰ ਪੱਖੋਂ ਨਾ ਕੋਈ ਸਾਡੀ ਤਰੇੜ ਪਾਉਣ ਵਾਲਾ ਨਾ ਕੋਈ ਚੁਗਲੀ ਕਰਨ ਵਾਲਾ ਅਸੀਂ ਸਾਨੂੰ ਮਤਲਬ ਨਹੀਂ ਸੀ ਉਹਨਾਂ ਗੱਲਾਂ ਦਾ ਜੀ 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 ਸਾਡੇ ਤਿੰਨਾਂ ਦਾ ਸੁਮੇਲ ਸੀ ਬਸ ਜਿਹੜੀ ਦੂਸਰੀ ਲਾਈਨ ਸੀ ਜਿਸ ਤਰ੍ਹਾਂ ਬਲਕਾਰ ਸਿੱਧੂ ਧਰਮਪ੍ਰੀਤ ਦੂਸਰੇ ਗਾਇਕ ਨਛੱਤਰ ਛੱਤਾ ਜੀ ਹੋ ਗਏ ਤੁਹਾਡੇ ਨਾਲ ਤਾਂ ਦਿਲ ਦੀਆਂ ਗੱਲਾਂ ਕਰਦੇ ਰਹਿੰਦੇ ਹੋਣਗੇ ਕਦੇ ਉਹਨਾਂ ਨੇ ਦੱਸਿਆ ਵੀ ਇਸ ਲਾਈਨ ਨੂੰ ਉਹ ਠੀਕ ਸਮਝਦੇ ਸੀ ਜਾਂ ਨਹੀਂ ਸਮਝਦੇ ਸੀ ਇਸ ਪਾਸੇ ਨੂੰ ਕਿਉਂਕਿ ਪਹਿਲਾਂ ਜ਼ਿਆਦਾ ਸਮਾਂ ਉੱਧਰ ਵਿਚਰ ਗਏ ਅਲਵੇਲਾ ਜੀ ਉਹ ਇਸ ਗੱਲ ਨੂੰ ਇਹ ਮੰਨਦੇ ਸੀ ਵੀ ਜਿਹੜੀ ਕਲਾਕਾਰੀ ਆ ਉਹ ਮੰਨ ਲਓ ਕਿਸੇ 'ਚ ਵੀ ਹੋ ਸਕਦੀ ਕਲਾਕਾਰੀ ਇਕੱਲੀ ਗਾਇਕੀ ਦੀ ਨਹੀਂ ਹੈਗੀ ਜਾਂ ਢਾਡੀ ਗੋਣ ਨਹੀਂ ਕਲਾਕਾਰੀ ਦੇ ਵਿੱਚ ਮਤਲਬ ਕਲਾਕਾਰੀ ਕੋਈ ਚਿੱਤਰਕਾਰ ਵੀ ਉਹਦੀ ਵੱਖਰੀ ਕਲਾਕਾਰੀ ਹੈ ਤੁਹਾਡੀ ਸ਼ਬਦਾਵਲੀ ਆ ਤੁਹਾਡੀ ਵੋਕੈਬਲਰੀ ਵੱਡੀ ਆ ਅਤੇ ਤੁਹਾਡੇ ਕੋਲ ਕਿੱਡੀ ਵੱਡੀ ਕਲਾਕਾਰੀ ਜੀ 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 ਤੁਹਾਡੀ ਟੀਮ ਆਈ ਆ ਅੱਜ ਕੈਮਰੇ ਲੈ ਕੇ ਨਾਲ ਇਹਨਾਂ ਨੇ ਕਿੱਡੀ ਵੱਡੀ ਕਲਾਕਾਰੀ ਹੈ ਸਾਰਿਆਂ ਨੂੰ ਸਾਨੂੰ ਕੈਮਰੇ 'ਚ ਕੈਦ ਕਰ ਲੈਣਾ ਅਤੇ ਪੂਰੀ ਦੁਨੀਆ 'ਚ ਦੇ ਦੇਣਾ ਹਾਂਜੀ ਜੀ ਇਹ ਮਤਲਬ ਹਰ ਕਲਾਕਾਰੀ ਦਾ ਉਹ ਆਦਰ ਕਰਦੇ ਸੀ ਕਦਰ ਕਰਦੇ ਸੀ ਲੇਕਿਨ ਇਹ ਨਹੀਂ ਸਮਝਦੇ ਸੀ ਸਾਡਾ ਸੱਭਿਆਚਾਰ ਹੈ ਜੀ ਗਾਇਕੀ ਵੀ ਸਾਡਾ ਸੱਭਿਆਚਾਰ ਹੈ ਸਾਡਾ ਇੱਕ ਅੰਗ ਹੈ ਲੇਕਿਨ ਜਿਹੜੇ ਲੋਕਾਂ ਨੇ ਇਹਨੂੰ ਵਿਗਾੜ ਦਿੱਤਾ ਜਿਵੇਂ ਕਹਿ ਦਈਏ ਵੀ ਕਣਕ ਵਿੱਚ ਕਾਂ ਗੇਰੀ ਹੁੰਦੀ ਹੋਈ ਹੈ ਜੀ ਜੀ ਬਿਲਕੁਲ ਅਤੇ ਉਹ ਹਰ ਕਲਾਕਾਰ ਇਹੋ ਜਿਹੇ ਨਹੀਂ ਹੁੰਦੇ ਅਸੀਂ ਤਾਂ ਕਲਾਕਾਰਾਂ ਨੂੰ ਸਲਾਮ ਕਰਦੇ ਸੁਰ ਨੂੰ ਸਲਾਮ ਕਰਦੇ ਅਲਵੇਲਾ ਜੀ ਸੁਰ ਨੂੰ ਪਿਆਰ ਕਰਦੇ ਸੀ ਜੀ ਜੀ ਬੇਸੁਰ ਨੂੰ ਤਾਂ ਉਹ ਬਹੁਤ ਬੁਰਾ ਮੰਨਦੇ ਸੀ ਵੀ ਯਾਰ ਤੂੰ ਸੁਰ ਮਿਹਨਤ ਕਰ ਸੁਰ ਦੀ ਜੀ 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 ਬਿਲਕੁਲ ਉਹਨਾਂ ਨੇ ਬਹੁਤ ਵਧੀਆ ਕਲਾਕਾਰ ਸਿਖਾਏ ਜੀ ਮੈਂ ਮਾਣ ਮਹਿਸੂਸ ਕਰਦਾ ਮੈਂ ਜੀ ਅਲਵੇਲਾ ਜੀ ਨੇ ਢਾਡੀ ਵੀ ਪੈਦਾ ਕਰੇ ਜੀ ਕਲਾਕਾਰ ਵੀ ਪੈਦਾ ਕਰੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਜੀ ਰਾਗੀ ਵੀ ਆਪਣੇ ਸਿਖਾ ਕੇ ਉੱਥੇ ਲੈ ਉਹਨਾਂ ਬਾਰੇ ਥੋੜ੍ਹਾ ਚਾਨਣਾ ਪਾ ਦਿਓ ਭਾਈ ਗਗਨਦੀਪ ਸਿੰਘ ਭਾਈ ਅਮਨਦੀਪ ਸਿੰਘ ਬਰਨਾਲੇ ਵਾਲੇ ਜੀ ਉਹ ਅਲਵੇਲਾ ਜੀ ਕੋਲੇ ਛੋਟੇ ਛੋਟੇ ਹੁੰਦੇ ਰਹੇ ਅਤੇ ਉਹਨਾਂ ਨੂੰ ਗੁਣ ਸਿਖਾਏ ਗਾਉਣ ਦੇ ਜੀ ਜੀ ਰਾਗ ਦੇ ਵਿੱਦਿਆ ਦੇ ਗਾਇਕੀ ਦੇ ਅੱਜ ਕੱਲ੍ਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜੀ ਭਾਈ ਗਗਨਦੀਪ ਸਿੰਘ ਜੀ ਮੌਜੂਦਾ ਕੀਰਤਨ ਦੀ ਸੇਵਾ ਕਰ ਦਵਾਨਾ ਸਾਹਿਬ ਮੇਰੇ ਮਨ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਗੱਲ ਤੁਹਾਡੀਆਂ ਗੱਲਾਂ ਦੇ ਵਿੱਚੋਂ ਨਿਕਲ ਕੇ ਆ ਰਹੀ ਹੈ ਤੁਸੀਂ ਜਿਵੇਂ ਦੱਸਿਆ ਕਿ ਤੁਹਾਡਾ ਅੱਖ ਦਾ ਵੀ ਇੰਨਾ ਮੇਲ ਸੀ ਬੋਡੀ ਲੈਂਗੁਏਜ ਦੇ ਤੌਰ 'ਤੇ ਤੁਸੀਂ ਇੱਕ ਦੂਜੇ ਦੀ ਗੱਲ ਸਮਝਦੇ ਸੀ ਇੱਕ ਦੂਜੇ ਦੇ ਹਾਵ ਭਾਵ ਸਮਝਦੇ ਸੀ ਬਿਨਾਂ ਕਹੀ ਜਿਵੇਂ ਕਹਿੰਦੇ ਮਾਂ ਦਾ ਇਸ਼ਾਰਾ ਹੁੰਦਾ ਉਹ ਤੁਸੀਂ ਸਮਝਦੇ ਸੀਗੇ ਉਹ ਕਿਵੇਂ ਸੀਗੇ ਦਿਨ ਅਸਲ 'ਚ ਗੱਲ ਇੱਦਾਂ ਜੀ ਜਿਵੇਂ ਕਈ ਵਾਰੀ ਨਾ ਤੁਸੀਂ ਢਾਡੀ ਦੇਖਦੇ ਹੋਵੋਗੇ ਸਾਡੇ ਸਾਡਾ ਭਾਈਚਾਰ ਸਾਂਝ ਆ ਢਾਡੀ ਸਾਡਾ ਇੱਕ ਅੰਗ ਹੈ ਮੈਂ ਉਹਨੂੰ ਨਿੰਦਦਾ ਨਹੀਂ ਹੈਗਾ ਮੈਂ ਢਾਡੀਆਂ ਦਾ ਸਤਿਕਾਰ ਕਰਦਾ ਮੈਂ ਉਹਨਾਂ ਦੇ ਚਰਨਾਂ 'ਤੇ ਸਿਰ ਧਰਦਾ ਜੀ ਵੱਡੇ ਵੱਡੇ ਸਾਰੇ ਢਾਡੀਆਂ ਦੇ ਭਾਵੇਂ ਉਹ ਮੇਰੇ ਮੈਥੋਂ ਸੀਨੀਅਰ ਆ ਭਾਵੇਂ ਮੈਥੋਂ ਜੂਨੀਅਰ ਜੀ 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 ਮੈਂ ਉਹਨਾਂ ਦਾ ਇੰਨਾ ਸਤਿਕਾਰ ਕਰਦਾ ਦਿਲੋਂ ਕਰਦਾ ਕਿਉਂਕਿ ਮੈਂ ਖੁਦ ਢਾਡੀ ਰਿਹਾ ਕਰਕੇ ਮੈਂ ਲੋਕਾਂ ਤੋਂ ਇੰਨਾ ਅੱਜ ਵੀ ਪਿਆਰ ਲੈ ਰਿਹਾ ਬਿਲਕੁਲ ਅਤੇ ਮੈਂ ਉਹਨਾਂ ਨੂੰ ਪਿਆਰ ਕਰੂੰਗਾ ਕਹਿੰਦੇ ਦੇਖਦੇ ਹੋ ਕਿ ਸਟੇਜ 'ਤੇ ਢਾਡੀ ਉਹਦੇ ਕੰਨ 'ਚ ਗੱਲ ਕਹਿ ਕੇ ਗਏ ਅੱਜ ਹਾਂ ਕੌਣ ਆ ਇਹ ਕਰਨਾ ਬਿਲਕੁਲ ਦੂਜੇ ਢਾਡੀ ਨੇ ਫਿਰ ਉਹਨੂੰ ਦੂਜਾ ਜਾ ਕੇ ਦੱਸਣਾ ਤੀਜੇ ਨੇ ਜਾ ਕੇ ਫਿਰ ਕਾਪੀ ਫਿਰ ਉਲਾਉਣੀ ਕਦੇ ਸਾਡੇ ਚੇਂਜ ਨਹੀਂ ਹੋਣਾ ਅੱਛਾ ਕਾਪੀਆਂ ਜਿੰਨੀਆਂ ਜਾਂ ਲਿਖਣਾ ਸਾਡੇ ਕੋਲ ਹੈਂਟ ਹੁੰਦੇ ਸੀਗੇ ਮੈਂ ਕਦੇ ਅਲਵੇਲਾ ਜੀ ਨੂੰ ਨਾ ਬਿੱਲੂ ਸਾਹਿਬ ਨੇ ਤਾਂ ਪੁੱਛਣਾ ਹੀ ਨਹੀਂ ਜੀ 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 ਮੈਂ ਕਦੇ ਬਿੱਲੂ ਸਾਹਿਬ ਅਲਵੇਲਾ ਜੀ ਨੂੰ ਇਹ ਨਹੀਂ ਪੁੱਛਿਆ ਵੀ ਕਿਹੜਾ ਪ੍ਰਸੰਗ ਸਟੇਜ 'ਤੇ ਲਾਉਣਾ ਅੱਛਾ ਅਲਵੇਲਾ ਜੀ ਨੇ ਕਦੇ ਮੈਨੂੰ ਨਹੀਂ ਕਿਹਾ ਵੀ ਆਹ ਲਾਉਣਾ ਬਸ ਉਹਨਾਂ ਨੇ ਅਸੀਂ ਆਪਦਾ ਜਾ ਕੇ ਸ਼ੁਰੂ ਕਰ ਦੇਣਾ ਕੰਮ ਅਲੰਕਾਰ ਤੋਂ ਉਹਨਾਂ ਨੇ ਆਪਦਾ ਜਿਹੜਾ ਪ੍ਰਸੰਗ ਸ਼ੁਰੂ ਕਰਤਾ ਬਸ ਗੈਸ ਹੋ ਗਿਆ ਜੀ ਸਟੇਜ 'ਤੇ ਹਰਕਤ ਨਹੀਂ ਕਰਨੀ ਲੋਕਾਂ ਨਾਲ ਰਾਬਤਾ ਸਾਂਝਾ ਰੱਖਣਾ ਜੀ ਸਾਨੂੰ ਪਤਾ ਵੀ ਲੋਕ ਸੁਣ ਰਹੇ ਅਲਵੇਲਾ ਜੀ ਦੇ ਵਿੱਚ ਇਹ ਗੁਣ ਸੀ ਉਹਨਾਂ ਨੇ ਲੋਕਾਂ ਨੂੰ ਪਰਖ ਲੈਣਾ ਵੀ ਅੱਜ ਇਹ ਆਹ ਗੱਲ ਸੁਣਨਗੇ ਅਤੇ ਫਿਰ ਉਹੋ ਜਿਹਾ ਪ੍ਰਸੰਗ ਅਸੀਂ ਸ਼ੁਰੂ ਕਰਨਾ ਵਾਹ ਜੀ ਅਤੇ ਜਿਵੇਂ ਕਿਤੇ ਸੰਗਤ 'ਚ ਬੈਠਣਾ ਉਹ ਅਲਵੇਲਾ ਜੀ ਦੇ ਅਦਾਲੇ ਜਿੱਥੇ ਜਾਂਦੇ ਹਾਂ ਅਸੀਂ ਘੱਟੋ ਘੱਟ 10-15-20 ਲੋਕ ਗੁਣੀ ਗਿਆਨੀ ਬੰਦੇ ਦੀ ਗੱਲ ਸੁਣਨ ਲਈ ਬੈਠੇ ਹੁੰਦੇ ਅਲਵੇਲਾ ਜੀ ਨੂੰ ਸਤਿਕਾਰ ਕਰਦੇ ਸੀ ਉਹਨਾਂ ਦੇ ਆਲੇ ਦੁਆਲੇ ਬਹੁਤ ਲੋਕ ਬਹਿੰਦੇ ਸੀ ਵੀ ਅਲਵੇਲਾ ਜੀ ਆਏ ਆ ਸਾਡੇ ਕੋਲ ਦੇਖੀਏ ਕੁਝ ਲੋਕ ਕੈਮਰੇ ਲੈ ਕੇ ਆਉਂਦੇ ਸੀ ਅੱਜ ਤਾਂ ਮੋਬਾਈਲ ਆ ਗਏ ਨਾ ਫੋਟੋ ਖਿੱਚ ਲੈਣੀ ਲੋਕਾਂ ਨੇ ਸਪੈਸ਼ਲ ਕੈਮਰੇ ਲੈ ਕੇ ਆਉਣੇ ਆਟੋਗ੍ਰਾਫ ਉਹਨਾਂ ਤੋਂ ਲੈਣੇ ਅਤੇ ਉਦੋਂ ਵਿੱਚ ਬੈਠਿਆਂ ਤੋਂ ਕਈ ਵਾਰੀ ਸਾਡੀ ਗੱਲ ਹੁੰਦੀ ਸੀਗੀ ਪੁੱਛਣੀ ਇੱਕ ਦੂਜੇ ਨੂੰ ਮਤਲਬ ਮੈਨੂੰ ਚੱਲਦੀ ਗੱਲ 'ਚ ਉਹਨਾਂ ਬਸ ਕੋਈ ਸਾਡੀ ਹੁੰਦੀ ਬੋਡੀ ਲੈਂਗੁਏਜ ਜੀ ਜੀ ਹਰ ਗੱਲ ਦਾ ਸਾਡੇ ਕੋਲ ਵੱਖਰਾ ਵੱਖਰਾ ਏਮ ਹੁੰਦਾ ਸੀ ਜੀ ਜੀ ਵਿਆਹ ਕਰਨ ਅਤੇ ਉਹਦੇ ਹਾਵ ਭਾਵ ਅਸੀਂ ਇੱਕ ਦੂਜੇ 'ਤੇ ਸਮਝਦੇ ਸੀਗੇ ਸੁਰਜੀਤ ਸਿੰਘ ਜੀ ਤੁਹਾਡੇ ਲਈ ਅਤੇ ਜਸਵੰਤ ਸਿੰਘ ਦਵਾਨਾ ਜੀ ਲਈ ਮੇਰਾ ਇੱਕ ਸਾਂਝਾ ਸਵਾਲ ਹੈ ਜਿਵੇਂ ਉਹ ਦੌਰ ਦੇ ਵਿੱਚ ਅਲਵੇਲਾ ਸਾਹਿਬ ਨੇ ਢਾਡੀ ਕਲਾ ਨੂੰ ਸਿਖਰ 'ਤੇ ਲੈ ਕੇ ਗਏ ਨੇ ਜਿਵੇਂ ਇਹਨਾਂ ਨੇ ਗੱਲ ਕੀਤੀ ਦਵਾਨਾ ਜੀ ਹੋਰਾਂ ਨੇ ਕਿ ਉਹ ਧਰੂ ਤਾਰੇ ਵਾਂਗ ਚਮਕੇ ਨੇ ਕੋਈ ਸ਼ੱਕ ਨਹੀਂ ਹੈ ਪੂਰੀ ਸੰਗਤ ਜਾਣਦੀ ਹੈ ਇਸ ਗੱਲ ਨੂੰ
उस समय उन्होंने अपने लिए की कुछ बनाया? तुहानू लगता भी जिवें अज कल आपां देखदे आं कि गायक बड़ा कुछ बनाउंदे ने, ढाडी कबीसर बाहर दे गेड़े लाउंदे ने, बड़ा कुछ बनाउंदे ने, कला नाल जुड़े हुए लोग बहुत कुछ बनाउंदे ने, जिंदगी लई बहुत कुछ जोड़िया उन्होंने उस समय दे विच, कोई गड्डियां मान सम्मान जिहड़ा कुछ उन्होंने जोड़िया जी, हुण दे कलाकार तों तां हल ते जुड़िया भी नहीं होणा। अच्छा, क्योंकि हुण दे कलाकार जे अज तैयार हुंदे आ तां महीने 'च खत्म हो जाते। उन्होंने इन्ना प्यार जोड़िया, हल ते किसी नूं उन्ना प्यार ही नहीं मिले ਜਿਹੜਾ ਉਹਨਾਂ ਨੇ ਪਿਆਰ। ਮੈਂ ਇਹ ਸਵਾਲ ਤੁਹਾਨੂੰ ਤਾਂ ਪੁੱਛ ਰਿਹਾ ਦਵਾਨਾ ਸਾਹਿਬ, ਕਿਉਂਕਿ ਮੈਨੂੰ ਪਤਾ ਲੱਗਿਆ ਸੀ ਕਿ ਆਖਰੀ ਸਮੇਂ ਦੇ ਵਿੱਚ ਉਹ ਤੰਗੀਆਂ ਤੁਰਸ਼ੀਆਂ ਨਾਲ ਵੀ ਜੂਝੇ ਆ, ਕੁਛ ਹੈ ਇੱਦਾਂ ਦਾ? ਨਹੀਂ ਨਹੀਂ ਜੀ, ਨਹੀਂ ਐਸੀ ਕੋਈ ਗੱਲ ਨਹੀਂ ਹੋਈ, ਲੇਕਿਨ ਜੋੜਨ ਵਾਲੀ ਗੱਲ ਜਿਹੜੀ ਜੀ, ਜੁੜਨਾ ਬਹੁਤ ਵੱਡੀ ਗੱਲ, ਕਿਸੇ ਨੂੰ ਜੋੜ ਲੈਣਾ ਬਹੁਤ ਵੱਡੀ ਗੱਲ ਜੀ ਜੀ, ਟੁੱਟ ਜਾਣਾ ਮੌਤ ਹੈ, ਜੁੜਨਾ ਇੱਕ ਜ਼ਿੰਦਗੀ ਹੈ। ਅਲਵੇਲਾ ਜੀ ਨੇ ਸਭ ਤੋਂ ਵੱਧ ਜੋੜਿਆ ਧਨ, ਧਨ ਉਹ ਇਹ ਨਹੀਂ ਜੋੜਿਆ ਵੀ ਮਾਇਆ ਜੋੜ ਲਈ, ਧਨ ਜੋੜਿਆ ਉਹਨਾਂ ਨੇ ਆਪਣੇ ਮਿੱਤਰਾਂ ਦਾ, ਪਿਆਰਿਆਂ ਦਾ, ਸੰਗਤ ਜੀ ਜੀ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਜਿਹੜਾ ਧਨ ਰਹਿਮਤ ਤੌਰ 'ਤੇ ਅਕਾਲ ਪੁਰਖ ਦੀ ਰਹਿਮਤ ਦੇ ਸਦਕਾ ਜੀ ਉਹ ਲੋਕਾਂ 'ਚ ਧਨ ਉਹਦਾ ਵੰਡਿਆ ਜਾਊਗਾ। ਉਹ ਕਿਵੇਂ? ਜਿਵੇਂ ਉਹਨਾਂ ਨੇ ਧਨ ਜੋੜਿਆ, ਬੱਚੇ ਹਰ ਇੱਕ ਨੂੰ ਪਿਆਰੇ ਹੁੰਦੇ ਆ, ਬਿਲਕੁਲ, ਜਿਹੜੇ ਸਟੂਡੈਂਟ ਹੁੰਦੇ ਆ ਜਾਂ ਚੇਲੇ ਹੁੰਦੇ ਆ ਜੀ, ਉਹ ਵੀ ਉਸਤਾਦ ਨੂੰ ਬਹੁਤ ਪਿਆਰੇ ਹੁੰਦੇ, ਬਿਲਕੁਲ ਬਿਲਕੁਲ, ਜਿਵੇਂ ਗੁਰਪ੍ਰੀਤ ਗੋਰਾ ਮੁੰਡਾ ਰਾਜਗੜ੍ਹ ਬੈਠੇ ਆ, ਰਾਜਵੀਰ ਸੇਖਾ ਬੈਠਾ ਮੁੰਡਾ, ਹੋਰ ਕਲਾਕਾਰ ਬਹੁਤ ਬੈਠੇ ਨੇ, ਭੁਪਿੰਦਰ ਸਹੌਰ ਬੈਠੇ ਨੇ, ਹੈ ਨਾ, ਢਾਡੀ ਨੇ, ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਚੇਲੇ ਆ ਉਹ ਇੱਕ ਉਹਨਾਂ ਦਾ ਧਨ। ਜਿਹੜਾ ਅੰਤਮ ਸਮੇਂ ਦੀ ਗੱਲ ਹੈ, ਪੈਸੇ ਵੱਲੋਂ ਕੋਈ ਕਮੀ ਨਹੀਂ ਸੀ, ਨਹੀਂ ਸੀਗੀ, ਕੋਈ ਕਮੀ ਨਹੀਂ ਹੋਈ ਜੀ, ਲੇਕਿਨ ਲੋਕਾਂ ਨੇ ਪਿਆਰ ਨਾਲ ਹੀ ਵੀ ਐਡਾ ਵੱਡਾ ਸਤਿਕਾਰ ਤਾਂ ਢਾਡੀ ਹੈ, ਬੜਾ ਮਾਣ ਕਰਿਆ, ਬੜਾ ਮਾਣ ਕਰਿਆ। ਅੱਛਾ, ਆਖਰੀ ਸਮਾਂ ਜਿਹੜਾ ਸੁਰਜੀਤ ਸਿੰਘ ਜੀ ਉਹਨਾਂ ਦਾ, ਜਿਵੇਂ ਮੇਰਾ ਖਿਆਲ ਪੇਟ ਦੀ ਪ੍ਰੋਬਲਮ ਦੇ ਨਾਲ ਉਹਨਾਂ ਨੂੰ ਜਿਹੜਾ ਜੂਝਣਾ ਪਿਆ ਆਖਰ ਦੇ ਵਿੱਚ, ਉਹ ਕਿਵੇਂ ਆਈ ਸਮੱਸਿਆ, ਕੀ ਸੀਗਾ, ਕੀ ਸੀ ਆਖਰੀ ਸਮਾਂ? ਆਖਰੀ ਸਮਾਂ ਜੀ, ਪ੍ਰੋਗਰਾਮ 'ਤੇ ਗਏ ਹੈ ਜੀ, 11ਵੇਂ ਮਹੀਨੇ ਦੀ 11 ਤਰੀਕ ਨੂੰ ਜੀ, 2015 ਦੇ ਵਿੱਚ ਜੀ, ਰਾਤੀ ਆਏ, ਵਧੀਆ ਪ੍ਰੋਗਰਾਮ ਲਾ ਕੇ, ਕਹਿੰਦਾ ਮੈਨੂੰ ਥੋੜ੍ਹਾ ਚੇਤਨਾ ਢਿੱਲਾ ਜਿਹਾ ਲੱਗਦਾ। ਅੱਛਾ, ਚਲੋ ਜੀ, ਪੈ ਗਏ ਸੁਬਾਹ, ਪਿੰਡੋਂ ਆਪਣੇ ਡਾਕਟਰ ਸੀ ਜੀ, ਉਹ ਤੋਂ ਦਵਾਈ ਬਸ, ਉਦੋਂ ਬਾਅਦ ਫਿਰ ਵਧੀਆ ਕਾਇਮ ਹੋ ਕੇ ਫਿਰ ਫਰੀਦਕੋਟ ਦਾਖਲ ਰੱਖੇ। ਅੱਛਾ, ਫਿਰ ਸਾਨੂੰ ਅਸਲ ਤਾਂ ਬਠਿੰਡੇ ਜਦੋਂ ਉਹਨਾਂ ਦੀ ਬੰਬੇ ਤੋਂ ਰਿਪੋਰਟ ਆਈ ਨਾ, ਉਹਦੇ 'ਚ ਪਤਾ ਲੱਗਿਆ ਵੀ ਬਸ ਜ਼ਿੰਦਗੀ ਥੋੜ੍ਹਾ ਟਾਈਮ ਹੈ, ਅਤੇ ਜਿਨ੍ਹਾਂ ਤੋਂ ਮੈਂ ਰਿਪੋਰਟਾਂ ਫੜ ਕੇ ਲਿਆ ਜੀ, ਮੈਨੂੰ ਸੌਖਾ ਕਮ ਸੇ ਕਮ ਨਾਂ ਵਾਲੀ 50-55 ਸਾਲ ਦੀ ਉਮਰ ਹੋਣੀ ਹੈ ਡਾਕਟਰ ਸਾਹਿਬ ਦੀ, ਉਹ ਵੀ ਬਹੁਤ ਰੋਏ, ਕਹਿੰਦੇ ਯਾਰ ਮੈਂ ਬਹੁਤ ਚਿਰ ਦਾ ਸੀ ਚਿੱਤ 'ਚ ਵੀ ਢਾਡੀ ਗੁਰਬਖਸ਼ ਸਿੰਘ ਅਲਵੇਲਾ ਦੇਖਣਾ ਆਪਦੀ ਜ਼ਿੰਦਗੀ ਵਿੱਚ, ਕਿਹੜਾ ਲਾ ਜਿਹੜੇ ਉਹ ਡਾਕਟਰ ਇਲਾਜ ਕਰ ਰਹੇ, ਨਹੀਂ ਜੀ ਜਿਨ੍ਹਾਂ ਨੇ ਰਿਪੋਰਟਾਂ ਕੀਤੀਆਂ, ਜਿਨ੍ਹਾਂ ਨੇ ਰਿਪੋਰਟਾਂ ਕੀਤੀਆਂ, ਪਰ ਉਹ ਕਹਿੰਦਾ ਅੱਜ ਉਹ ਦੁੱਖ ਆਉਂਦਾ ਵੀ ਦੇਖਿਆ ਤਾਂ ਕਿਹੜੇ ਮੋੜ 'ਤੇ ਆ ਕੇ, ਬਿਲਕੁਲ ਹਾਂਜੀ। ਬਿੱਟੂ ਜੀ, ਸੰਗਤ ਦੇ ਵਿੱਚ ਜੀ ਉਹ ਵਿਚਰਨ ਵਾਲੇ ਬਹੁਤ ਚੰਗੇ ਇਨਸਾਨ ਆ ਅਲਵੇਲਾ ਜੀ ਜੀ ਜੀ, ਉਹਨਾਂ 'ਚ ਕਦੇ ਹੋਮੇ ਨੇ, ਉਹਨਾਂ ਨੇ ਬਹੁਤ ਸਾਰੀਆਂ ਗਰੀਬ ਕੁੜੀਆਂ ਦੇ ਵਿਆਹ ਕੀਤੇ। ਅੱਛਾ, ਸਮਾਜ ਸੇਵਾ ਦੇ ਵਿੱਚ, ਸਮਾਜ ਸੇਵਾ ਜੀ, ਜਿੱਥੇ ਧਨ ਜੋੜਨ ਵਾਲੀ ਗੱਲ ਕਰੀ, ਉਹਨਾਂ ਨੇ ਧਨ ਨਹੀਂ ਜੋੜਿਆ, ਦਸਵੰਧ ਕੱਢ ਕੇ ਆਪਣੀ ਕਮਾਈ 'ਚੋਂ ਜੀ ਦਸਵੰਧ ਕੱਢਿਆ, ਜਾਂ ਜਿਹੜੇ ਬੱਚੇ ਸਿੱਖਦੇ ਸੀ ਇਹਨਾਂ ਲਈ ਘਰੇ ਲੰਗਰ ਚੱਲਣਾ, ਬਿਲਕੁਲ, ਉਪਰੇ ਬੰਦੇ ਨੂੰ, ਦੋ ਬੰਦਿਆਂ ਨੂੰ ਰੋਟੀ ਖਾਣ ਲਈ ਸਾਨੂੰ ਬਹੁਤ ਬੁੜੀਆਂ ਨੂੰ ਮੁਸ਼ਕਤ ਘਾਲਣੀ ਪੈਂਦੀ, ਬਿਲਕੁਲ ਢਾਂਚ ਸਮਝਦੀ, ਲੇਕਿਨ ਘਰੇ ਲੰਗਰ ਚੱਲਦਾ ਸੀ ਹਰ ਵਾਰ ਜੀ ਜੀ, ਲੰਗਰ ਚੱਲਣ ਦੇ ਨਾਲ ਉਹਨਾਂ ਨੇ ਇਹ ਵੀ ਰੱਖ ਲਿਆ ਵੀ ਜਿਹੜਾ ਦਸਵੰਧ ਕੱਢਣਾ ਉਹ ਗਰੀਬ ਦੇ ਮੂੰਹ 'ਚ ਜਾਵੇ, ਅਤੇ ਗਰੀਬ ਕੁੜੀਆਂ ਦੇ ਵਿਆਹ ਬਹੁਤ ਸਾਰੇ ਉਹਨਾਂ ਨੇ ਵਿਆਹ ਕਰੇ ਜੀ, ਗਰੀਬਾਂ ਦੀਆਂ ਕੁੜੀਆਂ, ਕਈ ਬੱਚਿਆਂ ਨੂੰ ਤੁਰੇ ਜਾਂਦੇ, ਪਤਾ ਲੱਗਣਾ ਵੀ ਅੱਜ ਯਾਰ ਇਹਦੇ ਕੋਲ ਫੀਸ ਨਹੀਂ ਹੈ, ਉਹ ਕਿਹਾ ਉਹਨਾਂ ਦੀਆਂ ਫੀਸਾਂ, ਕਿਤਾਬਾਂ, ਕਾਪੀਆਂ ਦਾ ਇੰਤਜ਼ਾਮ ਕਰ, ਇਹ ਉਹਨਾਂ 'ਚ ਗੁਣ ਸੀ। ਹਾਂਜੀ, ਦਵਾਨਾ ਸਾਹਿਬ, ਆਖਰੀ ਦਿਨ ਕਿਹੜਾ ਸੀ ਜਦੋਂ ਚੜ੍ਹਾਈ ਕਰਦੇ ਨੇ, ਉਹ ਦਿਨ ਦੀਆਂ ਕੁਛ ਗੱਲਾਂ ਜਿਹੜੀਆਂ ਮੈਂ ਚਾਹੂੰਗਾ, ਜਿਸ ਤਰ੍ਹਾਂ ਸੁਰਜੀਤ ਸਿੰਘ ਜੀ ਤੁਸੀਂ ਦੱਸ ਰਹੇ ਸੀਗੇ, ਪਹਿਲਾਂ ਤੁਸੀਂ ਦੱਸੋ ਜ਼ਰੂਰ, ਜਦੋਂ ਉਹਨਾਂ ਨੇ ਕਿਹਾ ਸੀ ਮੇਰਾ ਹੱਥ ਨਹੀਂ ਛੱਡਣਾ, ਉਹ ਗੱਲ ਜ਼ਰੂਰ ਸੁਣਾਓ ਦਰਸ਼ਕਾਂ ਨੂੰ ਤਾਂ ਕਿ ਪਤਾ ਲੱਗੇ। ਉਹ ਤਾਂ ਤੁਹਾਨੂੰ ਦੱਸਿਆ ਜੀ, 11 ਤਰੀਕ ਤੋਂ ਉਹ ਸਮਝ ਲਓ 3 ਮਹੀਨੇ ਬੈੱਡ 'ਤੇ ਪੈ ਰਿਹਾ ਬਿਮਾਰ ਆ ਜੀ, 11ਵੇਂ ਮਹੀਨੇ ਦੀ 11 ਤਰੀਕ ਨੂੰ ਬਿਮਾਰ ਹੁੰਦੇ ਆ, ਪਹਿਲਾ ਮਹੀਨੇ ਦੀ 11 ਤਰੀਕ ਨੂੰ ਮੌਤ ਹੁੰਦੀ ਉਹਨਾਂ ਦੀ, ਅਤੇ ਇਹਦੇ 'ਚ 2016 ਦੇ ਵਿੱਚ 16 ਦੀ ਗੱਲ ਹੈ, ਉਹ ਚੰਡੀਗੜ੍ਹ ਸੀਗੇ ਜੀ ਅਸੀਂ। ਅੱਛਾ, ਚੰਡੀਗੜ੍ਹ ਅਸੀਂ ਆਏ, ਮੇਰਾ ਹੱਥ ਫੜ ਲਿਆ, ਮੈਨੂੰ ਕਹਿੰਦਾ ਮੈਂ ਆਪਾਂ ਕੋਈ ਚੀਜ਼ ਚੱਕਣ ਲੱਗੇ ਹੱਥ ਕੱਢਦੇ ਹਾਂ, ਬਿਲਕੁਲ, ਮੈਨੂੰ ਕਹਿੰਦਾ ਹੁਣ ਹੱਥ ਨਾ ਛੱਡਾ ਜੀ। ਅੱਛਾ, ਮੈਂ ਜੀ ਠੀਕ ਹੈ, ਕਹਿੰਦਾ ਇੱਕ ਤੈਨੂੰ ਕੰਮ ਕਿਹਾ ਸੀ, ਉਦੋਂ ਸਰਪੰਚ ਸਾਹਿਬ
ਆਸਟ੍ਰੇਲੀਆ ਕੌਣ ਗਏ ਹੋਏ ਸੀ, ਇਹਨਾਂ ਨੂੰ ਫੋਨ 'ਤੇ ਗੱਲ ਨਹੀਂ ਹੁੰਦੀ ਹੁੰਦੀ, ਮੈਂ ਹੀ ਗੱਲ ਕਰਨੀ, ਮੈਂ ਹੀ ਕਨੈਕਟ ਕਰਕੇ ਇਹਨਾਂ ਨੂੰ ਦੱਸਣਾ ਵੀ ਸਰਪੰਚ ਸਾਹਿਬ ਗੱਲ ਕਰਨੀ, ਅਤੇ ਮੈਂ ਹਾਂ ਜੀ ਦੱਸੋ, ਕਹਿੰਦਾ ਇੱਕ ਤਾਂ ਘਰੋਂ ਗਾਇਕੀ ਨਾਲ ਲਿਖਣ ਦੋ, ਅਤੇ ਇੱਕ ਅੱਜ ਤੋਂ ਤੂੰ ਦਾੜੀ ਕੇਸ ਨਹੀਂ ਕਟਾਉਣੇ। ਪਹਿਲਾਂ ਤੁਸੀਂ ਕਟਾਏ ਹੋਏ? ਪਹਿਲਾਂ ਮੇਰੇ ਬੋਧ ਗਾਉਂਦੇ ਆ ਜੀ, ਪਹਿਲਾਂ ਮੈਂ ਦੂਜਾ ਗਾਉਂਦਾ ਸੀਗਾ ਜੀ, ਉਹ ਗਾਈ ਜਾਂਦਾ ਜੀ, ਉਹਨਾਂ ਨੇ ਹਟਾਤਾ, ਕਹਿੰਦਾ ਵੀ ਇੱਕ ਮਿਆਨ 'ਚ ਆਪਾਂ ਦੋ ਤਲਵਾਰਾਂ ਨਾ ਪਾਈਏ, ਮੈਂ ਢਾਡੀ ਗਾਉਣਾ ਦੂਜਾ ਗਾਉਣਾ, ਲੋਕ ਮੈਨੂੰ ਕਹਿਣਗੇ ਅਲਵੇਲਾ ਸਾਹਿਬ ਤੂੰ ਲੋਕਾਂ ਨੂੰ ਸਿੱਧੇ ਰਾਹੇ ਪਾਉਣਾ, ਤੁਹਾਡਾ ਭਾਈ ਪੁੱਠੇ ਰਾਹੇ ਪਿਆ। ਉਹ ਚਲੋ ਗਾਇਕੀ ਦੇ ਵਿੱਚ ਉਹ ਹਟ ਗਏ, ਅਤੇ ਉਹਦੇ ਮੈਨੂੰ ਕਹਿੰਦਾ ਵੀ ਅੱਜ ਤੋਂ ਨਾ ਤੂੰ ਕੇਸ ਕਟਾਉਣਾ ਨਾ ਦਾੜੀ, ਅਤੇ ਹਾਂ ਜੀ ਉਸ ਚੀਜ਼ ਨੂੰ ਪਹਿਰਾ ਦਿੱਤਾ। ਉਦੋਂ ਬਾਅਦ ਆਪਾਂ ਨਾ ਕੋਈ ਚੀਜ਼ ਨਹੀਂ ਕੀਤੀ, ਨਾ ਦਾੜੀ ਕਟਾਈ ਨਾ ਕੇਸ, ਅਤੇ 10 ਮਿੰਟ ਰਹਿ ਗਏ ਸੀਗੇ 11 ਵਜੇ ਜਦੋਂ ਸਾਡੀ ਗੱਲ ਹੁੰਦੀ ਹੈ, ਸਹੀ 11 ਵਜੇ ਉਹਨਾਂ ਨੇ ਆਖਰੀ ਸਾਹ ਦਵਾਨਾ ਸਾਹਿਬ ਤੁਹਾਡੇ ਮਨ 'ਚ ਕੋਈ ਉਸ ਦਿਨ ਦੀ ਕੋਈ ਗੱਲ ਜਿਹੜੀ ਖੜੀ ਹੋਵੇ ਹਲੇ ਤੱਕ? ਬਸ ਜੀ ਸਿੱਖ ਰਾਜ ਦਾ ਉਹ ਥੰਮ ਸੀ ਸੂਰਜ ਜੀ ਸਾਡੇ ਸਿੱਖ ਕੌਮ ਦਾ, ਖੁਦ ਉਹ ਗੱਲ ਕਰਦੇ ਸੀ ਕਦੋਂ ਚੜ੍ਹੇਗਾ ਪੰਜਾਬ ਦਾ ਸੂਰਜ ਦੁਨੀਆ 'ਤੇ, ਫਿਰ ਮੁੜ ਕੇ ਉਹ ਤਾਂ ਅੱਜ ਯਾਦ ਆਉਂਦੀ ਗੱਲ ਉਹਨਾਂ ਦੀ ਲਿਖੀ ਹੋਈ, ਕਦੋਂ ਚੜ੍ਹੇਗਾ ਪੰਜਾਬ ਦਾ ਸੂਰਜ ਦੁਨੀਆ 'ਤੇ ਫਿਰ ਮੁੜ ਕੇ। ਅਤੇ ਇੱਕ ਬਲਵੀਰ ਸਿੰਘ ਕੌਨਸ MLA ਉਹਨਾਂ ਨੇ ਗੀਤ ਲਿਖਿਆ ਸੀਗਾ ਅਲਬੇਲਾ ਜੀ ਦਾ ਜੀ ਜੀ, ਅਤੇ ਉਹ ਗੀਤ ਮੈਨੂੰ ਕਹਿੰਦੇ ਗਾ, ਲੇਕਿਨ ਮੇਰੇ ਤੋਂ ਬੋਲੇ ਨਹੀਂ ਗਏ, ਮੇਰੇ ਅੱਖਾਂ 'ਚ ਪਾਣੀ ਆ ਗਿਆ। ਅੱਜ ਵੀ ਇੱਕ ਦਿਨ ਦੁਸਹਿਰਾ ਜਦੋਂ ਹੁੰਦਾ ਇਹਨਾਂ ਦੇ ਇੱਕ ਮੇਲਾ ਲੱਗਦਾ ਸੰਤ ਬਾਬਾ ਬਲਵੀਰ ਸਿੰਘ ਕੌਨਸ MLA, ਉੱਥੇ ਮੈਨੂੰ ਉਹਨਾਂ ਨੇ ਮੌਕਾ ਦਿੱਤਾ ਵੀ ਗੀਤ ਗਾ ਜੀ ਜੀ ਅਲਬੇਲਾ ਜੀ ਜੀ। ਸਪੈਸ਼ਲ ਸ਼੍ਰੋਮਣੀ ਕਮੇਟੀ ਆਈ, ਉਹਨਾਂ ਦੇ ਪ੍ਰਧਾਨ ਜੀ ਆਏ, ਸਾਰੇ ਆਏ ਸੀ, ਲੀਡਰ ਬੈਠੇ ਸੀ, ਲੇਕਿਨ ਮੈਥੋਂ ਗਾ ਨਹੀਂ ਹੋਇਆ ਜੀ, ਮੈਥੋਂ ਉਹਨਾਂ ਪ੍ਰਤੀ ਸ਼ਬਦ ਵੀ ਨਹੀਂ ਬੋਲ ਹੁੰਦਾ, ਕਿਉਂਕਿ ਅਲਬੇਲਾ ਜੀ ਨਾਲ ਪਿਆਰ ਹੀ ਇੰਨਾ ਸੀ, ਮਤਲਬ ਮੈਂ ਹੁਣ ਵੀ ਮਹਿਸੂਸ ਕਰਦਾ ਬਈ ਰਾਗ 'ਚ ਆਉਣ ਵਾਲੀ ਗੱਲ ਮਤਲਬ ਬਣ ਜਾਂਦੀ ਜੀ ਜੀ ਜੀ, ਕਿਉਂਕਿ ਉਹਨਾਂ ਨੇ ਜਿਹੜਾ ਸੇਵਾ ਕੀਤੀ ਹੈ ਕੌਮ ਦੀ, ਆਪਾਂ ਕਹਿੰਦੇ ਸਮਾਜ ਸੇਵੀ ਜੀ ਜੀ, ਸੇਵਾ ਹਰ ਪੱਖ ਦੀ ਹੈ, ਬਿਲਕੁਲ ਸੇਵਾ ਇਹ ਨਹੀਂ ਹੈ ਵੀ ਸੇਵਾ ਕਿਸੇ ਨੂੰ ਪੈਸੇ ਦੇ ਤੇ ਕਿਸੇ ਰੋਟੀ ਖਵਾਤੀ, ਸੇਵਾ ਉਹਨਾਂ ਨੇ ਹਰ ਪੱਖ ਦੀ ਕਰੀ ਹੈ ਜੀ, ਧਰਮ ਦੀ ਕੌਮ ਦੀ ਹੈ ਜੀ ਇਨਸਾਨ ਦੀ, ਬਿਲਕੁਲ ਹਰ ਪੱਖ ਤੋਂ ਉਹ ਬਹੁਤ ਚੰਗੇ ਇਨਸਾਨ ਹੋਣ ਦੇ ਨਾਤੇ ਅੱਜ ਉਹਨੂੰ ਸਜਦਾ ਮੇਰਾ। ਦੋਸਤੋ ਕਰਤਾਰ ਰਮਲਾ ਜੀ ਪੰਜਾਬੀ ਗਾਇਕੀ ਦਾ ਥੰਮ, ਬੇਸ਼ੱਕ ਉਹ ਦੁਨੀਆ ਦੇ ਵਿੱਚ ਨਹੀਂ ਰਹੇ ਅਲਵੇਲਾ ਸਾਹਿਬ ਦੇ ਵਾਂਗੂ, ਪਰ ਅਲਵੇਲਾ ਸਾਹਿਬ ਦੇ ਕੋਲ ਉਹ ਬੜਾ ਆਉਣਾ ਜਾਣਾ ਸੀ, ਉਹਨਾਂ ਦਾ ਬੜਾ ਰਹਿੰਦੇ ਸੀ। ਦਵਾਨਾ ਸਾਹਿਬ ਕਿਵੇਂ ਆਉਂਦੇ ਹੁੰਦੇ ਸੀ ਉਹ, ਕਿ ਉਹਨਾਂ ਦਾ ਵਿਚਰਨਾ ਮੈਨੂੰ ਪਤਾ ਲੱਗਿਆ ਕਾਫੀ ਜ਼ਿਆਦਾ ਸੀ ਅਲਵੇਲਾ ਸਾਹਿਬ ਦੇ ਨਾਲ, ਇਸ ਪਰਿਵਾਰ ਦੇ ਨਾਲ? ਸੁਰਾਂ ਦਾ ਬੇਤਾਜ ਬਾਦਸ਼ਾਹ ਜੀ, ਸੁਰੀਲਾ ਗਾਇਕ, ਸੁਰ ਦਾ ਧਨੀ ਜੀ ਜੀ, ਮਰਹੂਮ ਕਰਤਾਰ ਰਮਲਾ ਜੀ ਜੀ ਜੀ, ਅਲਬੇਲਾ ਜੀ ਦੇ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਪਿਆਰ ਸੀ ਜੀ ਜੀ, ਅਸੀਂ ਕਈ ਵਾਰੀ ਲੁਧਿਆਣੇ ਉਹਨਾਂ ਕੋਲ ਜਾਣਾ ਮਿਲ ਕੇ ਆਉਣਾ, ਫਿਰ ਉਹਨਾਂ ਨੇ ਜਦੋਂ ਕਰਤਾਰ ਰਮਲਾ ਜੀ ਨੇ ਅਲਬੇਲਾ ਜੀ ਕੋਲ ਆਉਣਾ ਜੀ, ਫਿਰ ਇੱਥੋਂ ਜਾਂਦੇ ਨਹੀਂ ਸੀ, ਅੱਛਾ 10-10 ਦਿਨ ਮਹੀਨਾ ਇੱਥੇ ਰਹਿਣਾ ਜੀ, ਅਲਬੇਲਾ ਜੀ ਨੂੰ ਉਹਨੇ ਕਹਿਣਾ ਮੇਰਾ ਵੱਡਾ ਭਰਾ ਹੈ, ਅੱਛਾ ਉਹਨੇ ਕਹਿਣਾ ਨਹੀਂ ਵੱਡਾ ਤਾਂ ਰਮਲਾ ਜੀ ਰਹਿਣਗੇ, ਕਰਤਾਰ ਰਮਲਾ ਜੀ ਵੱਡੇ ਸੀ ਵੱਡੇ ਸੀ, ਉਹ ਉਹਨਾਂ ਨੂੰ ਕਹਿਣਾ ਵੱਡੇ, ਉਹ ਉਹਨਾਂ ਨੂੰ ਕਹਿਣਾ, ਲੇਕਿਨ ਦੋਨੇ ਹੀ ਏਡੀ ਤਕੜੀ ਸ਼ਖਸੀਅਤ ਸੀਗੇ ਜੀ, ਉਹ ਇੱਕ ਬਹੁਤ ਵੱਡੇ ਢਾਡੀ ਜੀ, ਇੱਕ ਉਹ ਬਹੁਤ ਵੱਡਾ ਦੁਗਾਣਾ ਜੋੜੀ ਦੇ ਵਿੱਚ, ਸਭ ਤੋਂ ਵੱਡਾ ਇੰਨੇ ਮਾਰਕਾ ਮਾਰਨ ਵਾਲਾ, ਬਿਲਕੁਲ ਇੰਨੀ ਦਮਦਾਰ ਆਵਾਜ਼ ਵਾਲਾ ਉਹ ਗਾਇਕ ਸੀ, ਬਿਲਕੁਲ, ਲੇਕਿਨ ਦੋਨਾਂ ਦਾ ਪਿਆਰ ਇੰਨਾ ਸੀ ਹੱਦੋਂ ਵੱਧ, ਮਹੀਨਾ ਮਹੀਨਾ ਰਹਿਣਾ ਜੀ ਮਹੀਨਾ ਮਹੀਨਾ, ਇੰਨਾ ਪਿਆਰ, ਅਤੇ ਉਹਦੀ ਕਦਰ ਕਰਦੇ ਸੀ ਅਲਬੇਲਾ ਜੀ ਦੀ ਕਦਰ ਕਰਦੇ ਸੀ ਰਮਲਾ ਜੀ ਜੀ, ਅਤੇ ਅਲਬੇਲਾ ਜੀ ਰਮਲਾ ਜੀ ਦੀ ਕਦਰ ਕਰਦੇ ਸੀ ਵੀ ਹਾਂ ਇਹ ਸੁਰੀਲਾ ਗਾਇਕ ਹੈ, ਸੁਰ ਵਾਲਾ, ਸੁਰ ਦਾ ਬਾਦਸ਼ਾਹ, ਅਤੇ ਮਖੌਲੀਏ ਇੰਨੇ ਹੀ ਦੋਨੇ ਜਣੇ, ਇੱਕ ਦੂਜੇ ਨੂੰ ਮਖੌਲ ਟਿਚਰਾਂ ਇੰਨੀਆਂ ਕਰਨੀਆਂ, ਅਤੇ ਮਤਲਬ ਇੱਦਾਂ ਲੱਗਦਾ ਸੀ ਵੀ ਅੱਜ ਅਸੀਂ ਇੱਕ ਮੇਲਾ ਲੱਗ ਗਿਆ, ਫਿਰ ਦੱਸ ਕੇ ਸੁਰ ਬਾਰੇ ਕਰਨੀ, ਅਲਬੇਲਾ ਜੀ ਨੂੰ ਸੁਰਾਂ ਦਾ ਇੰਨਾ ਪਤਾ ਸੀ, ਰਾਗਾਂ ਦਾ ਬੜਾ ਭੇਦ ਸੀ ਉਹਨਾਂ ਨੂੰ, ਜਿੰਨੇ ਸਾਡੇ ਥਾਟ ਆ ਜਾਂ ਜਿੰਨੇ ਵੀ ਆ ਸਾਡੀਆਂ ਰਾਗਣੀਆਂ ਦੇ ਵਿੱਚ ਆ ਜਾਂਦੇ ਨੇ ਜੀ ਜੀ, ਤਕਰੀਬਨ ਉਹਨਾਂ ਨੂੰ ਪੂਰੇ ਬਹਿਰ ਦਾ ਪਤਾ ਸੀ ਬਹਿਰ ਕੀ ਆਊਗਾ, ਇੰਨਾ, ਅਤੇ ਉਹ ਦੋਨੇ ਜਣੇ ਉਹ ਸੁਰ ਦੀ ਡਿਸਕਸ ਕਰਦੇ ਸੀ, ਲੇਕਿਨ ਸਾਨੂੰ ਬੈਠਿਆਂ ਨੂੰ ਸਾਰਿਆਂ ਨੂੰ ਜਿੰਨੇ ਸਾਡੇ ਆ ਆਪਣੇ ਛੋਟੇ ਮੇਰੇ ਵੀਰ ਬੈਠੇ ਨੇ ਸਾਡੇ ਗਾਇਕ ਆ ਜੀ, ਸਾਰਿਆਂ 'ਚੋਂ ਇਹ ਪਤਾ ਲੱਗਦਾ ਸੀ ਵੀ ਸਾਨੂੰ ਵੀ ਯਾਰ ਸੁਰ ਦਾ ਤਾਂ ਪਤਾ ਲੱਗਦਾ ਘੱਟੋ ਘੱਟ, ਜਿਹੜੇ ਸਿਖਿਆਰਥੀ ਸਟੂਡੈਂਟ ਬੱਚੇ ਸੀਗੇ ਜਿੰਨੇ ਵੀ, ਉਹਨਾਂ ਨੂੰ ਮਿਲਦਾ ਸੀ ਅਤੇ ਸਾਨੂੰ ਸਾਰਿਆਂ ਨੂੰ ਕੁਛ ਮਿਲਦਾ ਸੀ ਦੋਨਾਂ ਤੋਂ, ਲੇਕਿਨ ਉਹਨਾਂ ਕੋਲ ਬੈਠਣਾ ਸਾਨੂੰ ਇਹ ਲੱਗਦਾ ਸੀ ਵੀ ਜਿਹੜੀ ਚੰਗੀ ਸੰਗਤ ਆ, ਬਿਲਕੁਲ ਅਸੀਂ ਅੱਜ ਮਾਣ ਰਹੇ ਹਾਂ, ਰਮਲਾ ਜੀ ਕਰਤਾਰ ਰਮਲਾ ਜੀ ਕੋਲੋਂ ਅਤੇ ਗਿਆਨੀ ਗੁਰਬਖਸ਼ ਸਿੰਘ ਜੀ ਅਲਬੇਲਾ ਜੀ, ਬਿਲਕੁਲ ਜੀ।
एक आखिरी सवाल जिहड़ा इस प्रोग्राम दे विच मैं तुहानू दवाना साहब तुहानू ही करांगा, जिस तरह तुसी अलवेला साहब दे नाल गाउंदे रहे हो जहान तो चले गए ने, बलदेव सिंह जी बिल्लू तुसी दस्या कि बाहर जाके अपनी लाइफ सैट कर ली इस वक्त भी, पर तुसी अपना जिहड़ा वो जारी रख्या होया संगत दे रूबरू होंदे रहिंदे हो, हाँ जी उन्हां नाल तां तुहाडा बड़ा डूंघा टच सी, जिवें कहिंदे भी अख दे इशारे वाली गल सी समझण वाली, ते ਅੱਜ ਕਿਵੇਂ ਮਹਿਸੂਸ ਕਰਦੇ ਹੋ, ਕਿੰਨੀ ਕੁ ਘਾਟ ਰੜਕਦੀ ਹੈ ਜਦੋਂ ਕਿਤੇ ਸੰਗਤ ਦੇ ਸਾਹਮਣੇ? ਅਲਵੇਲਾ ਜੀ ਤਾਂ ਸਦਾ ਘਾਟ ਰੱਖਦੀ ਹੈ, ਸਦਾ ਹੀ ਰੜਕਦੀ ਰਹੂਗੀ ਜੀ, ਲੇਕਿਨ ਅਲਵੇਲਾ ਜੀ ਦਾ ਜਿਹੜਾ ਨਾਂ ਆ, ਆਵਾਜ਼ ਆ, ਉਹ ਰਹਿੰਦੀ ਦੁਨੀਆ ਤੱਕ ਰਹੇਗੀ ਜੀ। ਅਸੀਂ ਇਕੱਠੇ ਵਿਚਰੇ ਕਰਕੇ, ਇਕੱਠੇ ਰਹੇ, ਇਕੱਠੇ ਖਾਧਾ ਪੀਤਾ, ਇੱਕ ਥਾਲੀ 'ਚ ਬਹਿ ਕੇ ਖਾਧਾ ਜੀ, ਇਹ ਕਦੇ ਭੁੱਲੂਗਾ ਨਹੀਂ। ਮੈਂ ਇੱਕ ਗਰੀਬ ਘਰ 'ਚ ਪੈਦਾ ਹੋਇਆ, ਉਹਨਾਂ ਨੇ ਮੈਨੂੰ ਚੱਕ ਕੇ ਦੁਨੀਆ ਦਾ ਸਟਾਰ ਬਣਾਤਾ ਬਿਲਕੁਲ, ਅਤੇ ਅੱਜ ਰੱਬ ਨੇ ਐਡੀ ਰਹਿਮਤ ਕੀਤੀ ਹੈ, ਮੇਰੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ ਜੀ, ਬੜੀ ਰਹਿਮਤ ਕੀਤੀ। ਮੇਰੇ ਬੱਚੇ ਵਧੀਆ ਐਡਜਸਟ ਆ, ਪੜ੍ਹਦੇ ਆ, ਸੈੱਟ ਆ, ਮੈਂ ਆਪ ਖੁਦ ਸੈੱਟ ਹਾਂ, ਲੇਕਿਨ ਜਦੋਂ ਅੱਜ ਦੇਖਦੇ ਆ ਵੀ ਇੰਨੀ ਸੇਵਾ ਉਹਨਾਂ ਨੇ ਕਰਕੇ, ਮੈਨੂੰ ਨਾਲ ਲਾ ਕੇ, ਇੱਕ ਅਣਜਾਣ ਢਾਡੀ ਨੂੰ ਨਾਲ ਲਾ ਕੇ ਜੀ, ਮੇਰੀ ਮਿਹਨਤ ਇੰਨੀ ਕਰਵਾਈ ਅਲਵੇਲਾ ਜੀ ਨੇ ਅਤੇ ਬਿੱਲੂ ਸਾਹਿਬ ਨੇ ਜੀ, ਮੇਰੀ ਝੋਲੀ ਮਤਲਬ ਰਹਿਮਤ ਦਾ ਗੱਫਾ ਪਾਇਆ ਉਹਨਾਂ ਜੀ, ਮੈਂ ਕਦੇ ਜ਼ਿੰਦਗੀ 'ਚ ਭੁੱਲ ਨਹੀਂ ਸਕੂੰਗਾ। ਮੈਂ ਤਾਂ ਕੀ ਮੇਰੇ ਬੱਚੇ ਨਹੀਂ ਭੁੱਲਣਗੇ ਬਿਲਕੁਲ, ਕਿਉਂਕਿ ਮੈਂ ਕਦੇ ਸਾਈਕਲ ਨੂੰ ਤਰਸਦਾ ਸੀ ਅਤੇ ਮੈਨੂੰ ਦੁਨੀਆ ਦੇ ਪਤਾ ਨਹੀਂ ਕਿੰਨੇ ਜਹਾਜ਼ਾਂ 'ਤੇ ਝੂਟੇ ਦਵਾਤੇ ਉਹਨਾਂ ਨੇ ਅਲਵੇਲਾ ਜੀ ਨੇ ਬਿਲਕੁਲ। ਅੰਤਮ ਸਮੇਂ 'ਤੇ ਜਦੋਂ ਮੈਨੂੰ ਕਹਿੰਦੇ ਵੀ ਮੈਂ ਹੈਗਾ ਬਿਮਾਰ ਜੀ, ਮੈਂ ਫੋਰਨ ਨਹੀਂ ਜਾਣਾ, ਮੈਂ ਕਿਸੇ ਕੰਟਰੀ 'ਚ ਬਾਹਰ ਨਹੀਂ ਜਾਣਾ, ਅਤੇ ਤੂੰ ਪੁੱਤਰ ਹਜੇ ਤੇਰੇ ਬੱਚੇ ਨਿਆਣੇ ਆ, ਤੂੰ ਐਡਜਸਟ ਹੋ, ਚੱਲ ਨਹੀਂ ਮੈਂ ਤੈਨੂੰ ਕੈਨੇਡਾ ਛੱਡਿਆ ਉਹਨੇ, ਕਿਸੇ ਹੋਰ ਕੰਟਰੀ ਛੱਡਣੇ, ਜਿੱਥੇ ਰਹਿਣਾ ਚਾਹੁੰਦਾ ਚੱਲ, ਅੱਛਾ ਜਾਂ ਕਿਸੇ ਜਥੇ ਨਾਲ ਐਡਜਸਟ ਕਰ। ਲੇਕਿਨ ਫਿਰ ਉਹਨਾਂ ਨੇ ਬੜੇ ਪਿਆਰ ਨਾਲ, ਬਹੁਤ ਹੀ ਪੰਥ ਦੇ ਮਹਾਨ ਢਾਡੀ, ਮਹਾਨ ਵਿਦਵਾਨ, ਸਿੱਖ ਕੌਮ ਦਾ ਮਹਾਨ ਢਾਡੀ ਜਥਾ ਗਿਆਨੀ ਤਰਲੋਚਨ ਸਿੰਘ ਜੀ ਭਮੱਦੀ, ਮੈਨੂੰ ਉਹਨਾਂ ਨਾਲ ਉਹਨਾਂ ਨੇ ਐਡਜਸਟ ਕਰ ਜੋੜਤਾ ਜੋੜ ਦਿੱਤਾ ਜੀ ਜੀ, ਕਿਉਂਕਿ ਆਹ ਫਿਰ ਪ੍ਰੋਗਰਾਮ ਲੋਕਲ ਪ੍ਰੋਗਰਾਮ ਲਾਉਣ ਲੱਗ ਗਏ ਦੂਰ ਨੇੜੇ ਨਹੀਂ ਸੀ ਜਾਂਦੇ ਜੀ ਜੀ ਜੀ, ਅਤੇ ਅੰਤ ਜਦੋਂ ਆਇਆ ਫਿਰ ਮੈਂ ਆਪਣਾ ਜਥਾ ਬਣਾ ਲਿਆ ਜੀ, ਫਿਰ ਅਲਵੇਲਾ ਜੀ ਦਾ ਢਾਡੀ ਜਥਾ ਮਤਲਬ ਮਸ਼ਹੂਰ ਆ ਗਿਆ ਵੀ ਹਾਂ। ਤੁਸੀਂ ਜਿਹੜਾ ਮੈਨੂੰ ਸਵਾਲ ਕਿਹਾ ਸੀ, ਮੈਂ ਉਹਦਾ ਸਵਾਲ ਦਾ ਹੁਣ ਜਵਾਬ ਦੇ ਜੀ ਜੀ ਜੀ, ਕਿਉਂਕਿ ਥੋੜ੍ਹਾ ਜਿਹਾ ਲੰਬਾ ਹੋ ਗਿਆ, ਉਹਦਾ ਕਾਰਨ ਇਹ ਸੀ ਕਿਉਂਕਿ ਇੱਕ ਥਿਊਰੀ ਬਣਦੀ ਹੈ, ਇਹਦਾ ਮੈਥਡ ਇਹੀ ਹੈ ਵੀ ਮੈਂ ਉਸ ਸਵਾਲ ਦਾ ਜਵਾਬ ਦੇਵਾਂ ਤਾਂ ਚੰਗਾ ਲੱਗਦਾ ਜੀ ਜੀ। ਅਲਵੇਲਾ ਜੀ ਨੂੰ ਜਦੋਂ ਉਹਨਾਂ ਦੇ ਨਾਂ 'ਤੇ, ਹੁਣ ਜਦੋਂ ਸਾਡਾ ਕੋਈ ਗੀਤ ਚੱਲਦਾ ਜਾਂ ਮੈਂ ਕੋਈ ਸ਼ੇਅਰ ਲਾ ਦਿਆਂ ਅਲਵੇਲਾ ਜੀ ਦਾ, ਜਾਂ ਅਲਵੇਲਾ ਜੀ ਦਾ ਲਿਖਿਆ ਗੀਤ ਗਾਉਂਦੇ ਹਾਂ ਅਸੀਂ, ਮੇਰਾ ਵਾਲਿਆ ਲਾਜ ਰੱਖ ਲੈ ਗਰੀਬ ਦੀ, ਜਾਂ ਉਹਨਾਂ ਦਾ ਗੀਤ ਸੀ ਮੈਂ ਪਾਪੀ ਤੂੰ ਬਖਸ਼ਣਹਾਰ, ਜਾਂ ਉਹਨਾਂ ਨੇ ਬਹੁਤ ਸਾਰੇ ਗੀਤ ਇਹੋ ਜਿਹੇ ਗਾਏ, ਮੈਂ ਜ਼ੋਰ ਲਗਾ ਥੱਕਿਆ ਨਹੀਂ ਤੂੰ ਨਾ ਬਦਲੀ ਤਕਦੀਰੇ, ਜਾਂ ਲਿਖਿਆ ਉਹਨਾਂ ਨੇ ਬਹੁਤ ਸਾਰੇ ਗੀਤ ਸੀ ਉਹਨਾਂ ਦੇ, ਜਿਹਦੇ ਉੱਤੇ ਬੀਤ ਜਾਵੇ ਹੋਣਗੀਆਂ ਛੱਡਦੀ ਨਾ ਪੱਲੇ ਵਿੱਚ ਕੱਖ ਨਹੀਂ। ਜੇ ਇਸ ਤਰ੍ਹਾਂ ਦੇ ਗੀਤ ਵੀ ਲਿਖੇ ਆ ਤਾਂ ਉਹਨਾਂ ਨੇ ਨਵੇਂ ਨਵੇਂ ਲੋਕਾਂ ਨੂੰ ਸੇਧ ਦੇ ਕੇ ਜੀ, ਬੜਾ ਲਾਜਵਾਬ ਉੱਤਰ ਦੇ ਕੇ ਉਹਨਾਂ ਨੇ ਧੰਨ ਧੰਨ ਕਰਵਾ ਦਿੱਤੀ। ਜਿਹੜੀ ਉਹਨਾਂ ਦੀ ਘਾਟ ਆ ਜੀ, ਮੈਨੂੰ ਤਾਂ ਕੀ ਸਿੱਖ ਕੌਮ ਨੂੰ ਉਹਦੀ ਘਾਟ ਬਹੁਤ ਰੜਕਦੀ ਰਹੂ, ਬਿਲਕੁਲ ਰੜਕਦੀ ਰਹੂ ਜੀ। ਇਹੋ ਜਿਹੜੇ ਹੀਰੇ ਆ ਨਾ, ਕੋਹੇ ਨੂਰ ਹੀਰੇ ਜੀ ਜੀ, ਇਹਨਾਂ ਦੀ ਦਮਕ ਚਮਕ, ਇਹਨਾਂ ਦੀ ਜਿਹੜੀ ਉਹ ਕਾਇਨਾਤ ਦੀਆਂ ਵਿੱਚ ਚੱਲਦੀ ਸ੍ਰਿਸ਼ਟੀ ਦੇ ਵਿੱਚੋਂ ਆ, ਕਾਇਨਾਤ ਵਿੱਚੋਂ ਚੱਲਦੀਆਂ ਤਰੰਗਾਂ ਨੇ ਜੀ, ਉਹ ਜਦੋਂ ਉਹਨਾਂ ਨੂੰ ਟੱਚ ਕਰਨਗੀਆਂ ਛੂਣਗੀਆਂ, ਲੇਕਿਨ ਅਲਵੇਲਾ ਜੀ ਦੀ ਯਾਦ ਆਵੇ ਬਿਲਕੁਲ। ਦੋਸਤੋ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰ ਰਹੇ ਸੀ ਸਰਦਾਰ ਗੁਰਬਖਸ਼ ਸਿੰਘ ਜੀ ਅਲਵੇਲਾ ਸਾਹਿਬ ਦੇ ਜੀਵਨ ਦੇ ਬਾਰੇ, ਉਹਨਾਂ ਦੇ ਭਰਾਵਾਂ ਦੇ ਨਾਲ, ਉਹਨਾਂ ਦੇ ਸੰਗੀ ਸਾਥੀ ਰਹੇ ਜਸਵੰਤ ਸਿੰਘ ਜੀ ਦਵਾਨਾ ਸਾਹਿਬ ਦੇ ਨਾਲ। ਬਹੁਤ ਸਾਰੀਆਂ ਯਾਦਾਂ ਨੇ ਜਿਹੜੀਆਂ ਤੁਹਾਨੂੰ ਅੱਜ ਨਵੀਆਂ ਜਿਹੜੀਆਂ ਉਹਨਾਂ ਦੇ ਗੱਲਬਾਤ ਕਰਨ ਦੀਆਂ, ਉਹਨਾਂ ਦੀ ਜ਼ਿੰਦਗੀ ਦੀਆਂ ਦੁਬਾਰੇ ਚੇਤੇ ਹੋਈਆਂ ਹੋਣਗੀਆਂ, ਬਹੁਤ ਸਾਰੀਆਂ ਨਵੀਆਂ ਗੱਲਾਂ ਉਹਨਾਂ ਦੀ ਜ਼ਿੰਦਗੀ ਬਾਰੇ ਪਤਾ ਲੱਗੀਆਂ ਹੋਣਗੀਆਂ। ਬੇਸ਼ੱਕ ਇੰਨਾ ਕੁ ਸਮਾਂ ਉਹਨਾਂ ਦੀ ਜ਼ਿੰਦਗੀ 'ਤੇ ਝਾਤ ਪਾਉਣ ਲਈ ਬਹੁਤਾ ਨਹੀਂ ਹੈ, ਫਿਰ ਕਦੇ ਸਮਾਂ ਮਿਲਿਆ ਤਾਂ ਆਪਾਂ ਇਸ ਪਰਿਵਾਰ ਨੂੰ ਤੁਹਾਡੇ ਫਿਰ ਰੂਬਰੂ ਕਰਾਂਗੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਹਾਨੂੰ ਪਿਆਰ ਭਰੀ ਫਤਿਹ ਹੈ। ਸਭ ਤੋਂ ਪਹਿਲਾਂ ਫਿਰ ਮੈਂ ਦੁਬਾਰੇ ਆਖਰ ਵਿੱਚ ਤੁਹਾਡੀ ਸਮੁੱਚੀ ਟੀਮ ਦਾ ਜੀ ਜੀ, ਅਤੇ ਸ਼ਬਦਾਂ ਦਾ ਜਾਦੂਗਰ ਮੇਰਾ ਛੋਟਾ ਵੀਰ ਬਿੱਟੂ ਚੱਕ ਵਾਲਾ, ਮਿਹਰਬਾਨੀ, ਅਤੇ ਉਹਨਾਂ ਦੀ ਸਮੁੱਚੀ ਟੀਮ, ਡੇਲੀ ਆਵਾਜ਼, ਲੋਕਾਂ ਦੀ ਆਵਾਜ਼ ਜੀ, ਲੋਕਾਂ ਨੂੰ ਵਧੀਆ ਵਧੀਆ ਕਲਾਕਾਰਾਂ ਨੂੰ, ਵਧੀਆ ਰਾਗੀਆਂ ਢਾਡੀਆਂ ਕਮਿਸ਼ਨਰਾਂ ਨੂੰ ਜੀ, ਅਤੇ ਹਰ ਇੱਕ ਕਲਾਕਾਰ ਨੂੰ ਕੈਮਰੇ 'ਚ ਕੈਦ ਕਰਕੇ ਉਹਨਾਂ ਦੀ ਇੰਟਰਵਿਊ, ਉਹਨਾਂ ਦੇ ਜੀਵਨ 'ਤੇ ਝਾਤ ਲੋਕਾਂ 'ਚ ਪਹੁੰਚਾਉਣ ਵਾਲੀ ਇਹ ਸਮੁੱਚੀ ਟੀਮ ਦਾ ਸਾਡੇ ਪਿੰਡ ਬੁਰਜ ਰਾਜਗੜ੍ਹ ਅਲਵੇਲਾ ਪਰਿਵਾਰ 'ਚ ਪਹੁੰਚਣ 'ਤੇ ਮਿਹਰਬਾਨੀ, ਇਕੱਲਾ ਦਿਲ ਦੀਆਂ ਗਹਿਰਾਈਆਂ 'ਚੋਂ ਨਹੀਂ, ਉਹ ਤੋਂ ਦਿਲ ਦੀਆਂ ਗਹਿਰਾਈਆਂ 'ਚੋਂ ਅਗਲੀ ਤਹਿ ਦੇ ਵਿੱਚੋਂ ਮਿਹਰਬਾਨੀ ਹੱਥ ਜੋੜ ਕੇ ਪਿਆਰ ਨਾਲ ਤੁਹਾਨੂੰ ਜੀਓ ਆਇਆ ਕਹਿੰਦਾ ਹੋਇਆ, ਜੀਓ ਆਇਆ ਕਹਿੰਦਾ ਹੋਇਆ ਸਾਡਾ ਅਲਵੇਲਾ ਪਰਿਵਾਰ, ਸਮੁੱਚੀ ਸੰਗਤ ਨੂੰ, ਦੇਖਣ ਵਾਲੇ ਦਰਸ਼ਕਾਂ ਨੂੰ ਜੀ, ਅਤੇ ਤੁਹਾਡੀ ਸਮੁੱਚੀ ਟੀਮ ਨੂੰ ਬਾਈ ਬਿੱਟੂ ਜੀ ਜੀ ਚੱਕ ਵਾਲਾ,
ਵੱਡਾ ਨਾਂ ਹੈ ਇਹਨਾਂ ਨੂੰ ਜੀਓ ਆਇਆ ਕਹਿੰਦੇ ਫਤਿਹ ਅਰਜ਼ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਲਵੇਲਾ ਸਾਹਿਬ ਦੇ ਉਹਨਾਂ ਸ਼ਬਦਾਂ ਦੇ ਨਾਲ ਕਿ ਮੈਂ ਜ਼ੋਰ ਲਗਾ ਸਕਿਆ ਪਰ ਤੂੰ ਨਾ ਬਦਲੀ ਤਕਦੀਰੇ ਤਕਦੀਰ ਦਾ ਜ਼ਿੰਦਗੀ 'ਚ ਬੜਾ ਵੱਡਾ ਰੋਲ ਹੈ ਜੋ ਦੁਨੀਆ 'ਤੇ ਆਇਆ ਉਹਨੇ ਤੁਰ ਜਾਣਾ ਪਰ ਤੁਰ ਜਾਣ ਵਾਲੇ ਦੀਆਂ ਜ਼ਿੰਦਗੀ ਦੇ ਵਿੱਚ ਕੀਤੇ ਹੋਏ ਕਰਮ ਕੀਤੀਆਂ ਹੋਈਆਂ ਗੱਲਾਂ ਕੀਤੇ ਹੋਏ ਇਤਿਹਾਸ ਦੀਆਂ ਪੈੜਾਂ 'ਤੇ ਪਾਏ ਹੋਏ ਆਪਣੀਆਂ ਪੈੜਾਂ ਜਿਹੜੀਆਂ ਉਹ ਕਿੰਨਾ ਕੁ ਸਦੀਵੀ ਰਹਿੰਦੀਆਂ ਨੇ ਉਹਨਾਂ ਦੇ ਕੰਮਾਂ ਦੇ ਕਰਕੇ ਹੁੰਦੀਆਂ ਨੇ ਅਲਵੇਲਾ ਸਾਹਿਬ ਨੂੰ ਪੰਥ ਸਦਾ ਯਾਦ ਰੱਖੇਗਾ ਸਾਡੀ ਅੱਜ ਦੀ ਕੋਸ਼ਿਸ਼ ਨੂੰ ਪ੍ਰਵਾਨ ਕਰਨਾ ਅਗਲੀ ਵਾਰੀ ਬਿੱਟੂ ਚੱਕ ਵਾਲਾ ਫਿਰ ਹੋਵੇਗਾ ਹਾਜ਼ਰ ਤਾਂ ਤੱਕ ਲਈ ਸਾਨੂੰ ਸਾਰਿਆਂ ਨੂੰ ਦਿਓ ਇਜਾਜ਼ਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਦੋਂ ਚੜੇਗਾ ਪੰਜਾਬ ਦੇ ਸੂਰਜਾਂ ਸਦਾ ਗਾਇਆ ਹੈ ਕਿਸਾਨੀ ਦਾ ਹੈ।